ਚੜਨ ਵਾਲੇ ਓ ਹੱਕਾਂ ਦੀ ਪੇਟੀ ਉੱਤੇ ਤੁਹਾਨੂੰ ਸ਼ਰਧਾ ਦੇ ਫੁੱਲ ਚੜਾਉਣ ਲੱਗਿਆ, ਤੁਹਾਡੀ ਯਾਦ ਵਿੱਚ ਬੈਠ ਕੇ ਦੋ ਘੜੀਆਂ ਇੱਕ ਦੋ ਪਿਆਰ ਦੇ ਹੰਝੂ ਬਹਾਣ ਲੱਗਿਆ। ਤੁਹਾਨੂੰ ਮਿਲੂ ਹੁੰਗਾਰਾ ਸੰਸਾਰ ਵਿੱਚੋਂ ਮੁੱਢ ਬੰਨਿਆ ਤੁਸੀਂ ਕਹਾਣੀਆਂ ਦਾ, ਸਹੁੰ ਖਾਂਦੇ ਹਾਂ ਅਸੀਂ ਜਵਾਨੀਆਂ ਦੀ, ਮੁੱਲ ਤਾਰਾਂਗੇ ਅਸੀਂ ਕੁਰਬਾਨੀਆਂ ਦਾ। ਜਿੱਥੇ ਗਏ ਹੋ ਅਸੀਂ ਵੀ ਆਏ ਜਾਣੋ, ਤੇ ਬਲਦੀ ਚਿਖਾ ਹੁਣ ਠੰਡੀ ਨਾ ਹੋਣ ਦੇਣੀ, ਗਰਮ ਰੱਖਾਂਗੇ ਦੌਰ ਕੁਰਬਾਨੀਆਂ ਦਾ, ਲਹਿਰ ਹੱਕਾਂ ਦੀ ਰੰਡੀ ਨਾ ਹੋਣ ਦੇਣੀ। ਖੇਡਣ ਜਾਣ ਦੇ ਹੜਾਂ ਦੀ ਹਿੱਕ ਅੰਦਰ ਤੇ ਸਿਰੀ ਜ਼ੁਲਮ ਦੀ ਝੰਡੀ ਨਾ ਹੋਣ ਦੇਣੀ, ਸਾਮਰਾਜ ਦੀ ਮੰਡੀ ਜੇ ਹਿੰਦ ਬਣਿਆ ਤਾਂ ਇਹ ਲੋਕਾਂ ਦੀ ਮੰਡੀ ਨਾ ਹੋਣ ਦੇਣੀ। ਐਵੇਂ ਭਰਮ ਹੈ ਸਾਡਿਆਂ ਕਾਤਲਾਂ ਨੂੰ ਕਿ ਅਸੀਂ ਹੋਵਾਂਗੇ ਦੋ ਜਾਂ ਚਾਰ ਲੋਕੋ, ਬਦਲੇ ਲਏ ਤੋਂ ਵੀ ਜਿਹੜੀ ਟੁੱਟਣੀ ਨਾ ਐਡੀ ਲੰਮੀ ਏ ਸਾਡੀ ਕਤਾਰ ਲੋਕੋ। ਐਵੇਂ ਭਰਮ ਹੈ ਸਾਡਿਆਂ ਕਾਤਲਾਂ ਨੂੰ ਕਿ ਅਸੀਂ ਹੋਵਾਂਗੇ ਦੋ ਜਾਂ ਚਾਰ ਲੋਕੋ, ਬਦਲੇ ਲਏ ਤੋਂ ਵੀ ਜਿਹੜੀ ਟੁੱਟਣੀ ਨਾ ਐਡੀ ਲੰਮੀ ਏ ਸਾਡੀ ਕਤਾਰ ਲੋਕੋ। तमाम श्रोतियां का स्वागत है प्रोग्राम रेडियो इनकलाब विच। दोस्तों अज दिन सोमवार 4 मार्च 2019 वाले दिन एक बार फिर मैं और भारती जी स्टूडियो च आ गए हैं तुहाडे लई एक नवा प्रोग्राम लैके। तुसी हर सोमवार साडा साथ दिंदे हो शाम 5 बजे तो 6:30 बजे तक प्लैनेट 104.6 FM ਦੇ ਮਾਧਿਅਮ ਤੋਂ ਤੁਸੀਂ ਸਾਡੇ ਨਾਲ ਹੋ ਜਾਂਦੇ ਹੋ ਆਕਲੈਂਡ ਵਿੱਚ, ਔਰ ਜਿਹੜੇ ਆਕਲੈਂਡ ਤੋਂ ਬਾਹਰ ਜਾਂ ਨਿਊਜ਼ੀਲੈਂਡ ਤੋਂ ਬਾਹਰ ਸਾਨੂੰ ਸਰੋਤੇ ਸੁਣਦੇ ਨੇ ਆਨਲਾਈਨ ਸੁਣ ਸਕਦੇ ਹੋ ਤੁਸੀਂ www.planetaudio.org.nz/radio ਇਨਕਲਾਬ ਸਾਡਾ ਪਤਾ ਹੈ। ਉਸ ਤੋਂ ਇਲਾਵਾ YouTube ਤੇ ਰੇਡੀਓ ਇਨਕਲਾਬ ਨਾਮ ਦਾ ਚੈਨਲ ਹੈ ਔਰ Facebook ਤੇ ਇਸੇ ਨਾਮ ਤੋਂ ਪੇਜ ਹੈ ਜਿਹਦੇ ਤੇ ਅਸੀਂ ਬੀਤੇ ਪ੍ਰੋਗਰਾਮ ਜਿਹੜੇ ਨੇ ਉੱਥੇ ਮੌਜੂਦ ਨੇ, ਅਪਲੋਡਡ ਨੇ, ਤਾਂ ਕਿਸੇ ਵੀ ਵਕਤ ਤੁਸੀਂ ਸਾਡੇ ਪੁਰਾਣੇ ਪ੍ਰੋਗਰਾਮ ਵੀ ਸੁਣ ਸਕਦੇ ਹੋ। ਤੋ ਭਾਰਤੀ ਜੀ ਅੱਜ ਦੇ ਪ੍ਰੋਗਰਾਮ ਦਾ ਜਿਹੜਾ ਵੇਰਵਾ ਹੈ ਉਹ ਆਪਣੇ ਸਰੋਤਿਆਂ ਨਾਲ ਸਾਂਝਾ ਕਰਦੇ ਚੱਲੀਏ। ਅਸੀਂ ਜਲਦ ਹੀ ਸਟੂਡੀਓ 'ਚ ਸਾਡੇ ਨਾਲ ਇੱਕ ਮਹਿਮਾਨ ਹੋਣਗੇ ਜਿਹੜਾ ਪਿਛਲੇ ਹਫਤੇ ਅਸੀਂ ਇੱਕ ਟੌਪਿਕ ਤੇ ਬਿਲਕੁਲ ਸੰਖੇਪ ਰੂਪ 'ਚ ਗੱਲ ਕੀਤੀ ਸੀ, ਕੈਪੀਟਲ ਗੇਨਸ ਟੈਕਸ ਔਰ ਜਿਹੜਾ ਇੱਥੇ ਨਿਊਜ਼ੀਲੈਂਡ 'ਚ ਲਾਗੂ ਕਰਨਾ ਚਾਹੁੰਦੀ ਹੈ ਸਰਕਾਰ। ਫਿਲਹਾਲ ਇੱਕ ਪ੍ਰਪੋਜ਼ਲ ਜਿਹੜਾ ਉਹ ਪੇਸ਼ ਕੀਤਾ ਗਿਆ ਔਰ ਉਹਦੇ ਤੇ ਇਸ ਵਕਤ ਪਬਲਿਕ ਕੰਸਲਟੇਸ਼ਨ ਚੱਲ ਰਹੀ ਹੈ, ਜਿਹਦੇ ਤਹਿਤ ਕੋਈ ਵੀ ਵਿਅਕਤੀ ਨਿਊਜ਼ੀਲੈਂਡ 'ਚ ਆਪਣੀ ਸਬਮਿਸ਼ਨ ਦੇ ਸਕਦਾ ਉਹਦੇ ਪੱਖ ਵਿੱਚ ਜਾਂ ਉਹਦੇ ਅਗੇਂਸਟ। ਤੋਂ ਜਿਹੜੀਆਂ ਇੱਕ ਤਾਂ ਫੈਮਿਲੀ ਹੋਮ, ਇੱਕ ਘਰ ਜਿਹਦੇ 'ਚ ਅਸੀਂ ਰਹਿੰਦੇ ਹਾਂ, ਉਸ ਤੋਂ ਇਲਾਵਾ ਜਿਹੜੇ ਕਿਸੇ ਕੋਲ ਘਰ ਨੇ, ਘਰ ਨਹੀਂ ਕਹਿਣਾ ਚਾਹੀਦਾ, ਮਕਾਨ ਨੇ, ਪ੍ਰੋਪਰਟੀਜ਼ ਨੇ ਜਾਂ ਐਸੈਟਸ ਨੇ, ਉਹਨਾਂ ਦੇ ਉੱਪਰ ਜਦੋਂ ਤੁਸੀਂ ਉਹਨਾਂ ਨੂੰ ਵੇਚਦੇ ਹੋ ਤਾਂ ਤੁਹਾਨੂੰ ਅਗਰ ਮੁਨਾਫਾ ਹੁੰਦਾ ਹੈ ਉਸ ਮੁਨਾਫੇ ਦੇ ਉੱਪਰ ਜਿਹੜਾ ਟੈਕਸ ਲਾਉਣ ਵਾਸਤੇ ਸਰਕਾਰ ਨੇ ਇੱਕ ਪ੍ਰਪੋਜ਼ਲ ਪੇਸ਼ ਕੀਤਾ ਹੋਇਆ। ਔਰ ਦੂਸਰਾ ਟੌਪਿਕ ਜਿਹੜਾ ਪਿਛਲੇ ਹਫਤੇ ਅਸੀਂ ਗੱਲਬਾਤ ਕੀਤੀ ਸੀ ਕਿ ਜਿਹੜੇ ਕਿਰਾਏ ਦੇ ਘਰ ਨੇ ਇੱਥੇ, ਰੈਂਟਲ ਪ੍ਰੋਪਰਟੀਜ਼ ਨੇ, ਉਹ ਮਕਾਨ ਮਾਲਕਾਂ ਨੂੰ ਹਦਾਇਤ ਕੀਤੀ ਗਈ ਹੈ ਕਿ ਉਹਨਾਂ ਦੇ ਵਿੱਚ ਇਨਸੂਲੇਸ਼ਨ ਸਹੀ ਤਰੀਕੇ ਨਾਲ ਹੋਵੇ ਔਰ ਜਿਹੜਾ ਇੱਕ ਮੇਨ ਲਿਵਿੰਗ ਕਮਰਾ ਹੈ ਉਹਦੇ ਵਿੱਚ ਹੀਟਰ ਦਾ ਇੰਤਜ਼ਾਮ ਹੋਵੇ ਤਾਂ ਕਿ ਜਿਹੜੇ ਕਿਰਾਏਦਾਰ ਨੇ ਉਹ
ਇੱਥੇ ਸਿਲ ਸਲਾਬ ਬਹੁਤ ਹੁੰਦੀ ਹੈ ਸਰਦੀਆਂ 'ਚ, ਨਮੀ ਬਹੁਤ ਹੁੰਦੀ ਹੈ ਵੈਸੇ ਵੀ, ਤਾਂ ਕਿ ਉਹ ਇੱਕ ਡਰਾਈ ਔਰ ਨਿੱਘ ਵਾਲਾ ਮਾਹੌਲ এনवायरमेंट ਵਾਤਾਵਰਣ ਜਿਹੜਾ ਉਸ ਘਰ ਵਿੱਚ ਰਹੇ। ਤਾਂ ਇਸ ਟੌਪਿਕ ਨੂੰ ਖਾਸ ਤੌਰ 'ਤੇ ਲੈ ਕੇ ਜਲਦੀ ਸਟੂਡੀਓ 'ਚ ਸਾਡੇ ਨਾਲ ਹੋ ਜਾਣਗੇ ਆਕਲੈਂਡ ਐਕਸ਼ਨ ਅਗੇਂਸਟ ਪਾਵਰਟੀ ਤੋਂ ਰਿਕਾਰਡੋ ਮੈਂਡੇਜ਼ ਮਾਰਚ। ਉਹਨਾਂ ਦੀ ਸੰਸਥਾ ਜਿਹੜੇ ਬਿਲਕੁਲ ਹਾਸ਼ੀਏ 'ਤੇ ਧੱਕੇ ਹੋਏ ਲੋਕ ਨੇ ਇੱਥੇ ਨਿਊਜ਼ੀਲੈਂਡ ਵਿੱਚ, ਉਹਨਾਂ ਦੀ ਮਦਦ ਕਰਦੀ ਹੈ ਔਰ ਵੋਲੰਟੀਅਰ ਬੇਸਿਸ 'ਤੇ ਇਹ ਸੰਸਥਾ ਕੰਮ ਕਰਦੀ ਹੈ। ਤਾਂ ਰਿਕਾਰਡੋ ਕੋਲੋਂ ਅਸੀਂ ਜਾਣਕਾਰੀ ਲਵਾਂਗੇ ਕਿ ਉਹ ਔਰ ਉਹਨਾਂ ਦੀ ਸੰਸਥਾ ਇਹ ਜਿਹੜੀਆਂ ਦੋ ਵੱਡੀਆਂ, ਇੱਕ ਤਾਂ ਚੇਂਜ ਜਿਹੜੀ ਹੈ ਉਹਨਾਂ ਨੇ ਕਰ ਦਿੱਤੀ ਹੈ, ਦੂਸਰੀ ਕਰਨਾ ਚਾਹੁੰਦੀ ਹੈ ਸਰਕਾਰ, ਉਹ ਇਹਨੂੰ ਕਿਸ ਤਰ੍ਹਾਂ ਦੇਖਦੇ ਨੇ, ਔਰ ਜਿਹੜੇ ਬਿਲਕੁਲ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਹਾਸ਼ੀਏ 'ਤੇ ਧੱਕੇ ਹੋਏ ਲੋਕ ਨੇ ਉਹਨਾਂ 'ਤੇ ਕਿਸ ਤਰ੍ਹਾਂ ਦਾ ਅਸਰ ਪਏਗਾ ਇਹ ਸਾਰੀ ਗੱਲਬਾਤ ਦਾ। ਔਰ ਕਿਉਂਕਿ ਰਿਕਾਰਡੋ ਸਾਊਥ ਅਮਰੀਕਾ ਤੋਂ ਨੇ, ਮੈਕਸੀਕੋ ਤੋਂ ਨੇ, ਅਗਰ ਸਮਾਂ ਸਾਡੇ ਕੋਲ ਰਿਹਾ ਤਾਂ ਵੈਨਜ਼ੂਏਲਾ ਦੀ ਵੀ ਜਿਹੜੀ ਪਿੱਛੇ ਅਸੀਂ ਗੱਲ ਕੀਤੀ ਹੈ ਕਿ ਇਸ ਵਕਤ ਉੱਥੋਂ ਦੀ ਸਰਕਾਰ ਦਾ ਤਖਤਾ ਪਲਟਣ ਦੀ ਕੋਸ਼ਿਸ਼ ਕਰ ਰਿਹਾ ਹੈ ਅਮਰੀਕਾ। ਤਾਂ ਅਸੀਂ ਵੈਨਜ਼ੂਏਲਾ 'ਤੇ ਵੀ ਜ਼ਰੂਰ ਰਿਕਾਰਡੋ ਨਾਲ ਚਰਚਾ ਕਰਾਂਗੇ ਸਮੇਂ ਦੇ ਮੁਤਾਬਿਕ, ਅਗਰ ਸਾਡੇ ਕੋਲ ਇਨਫ ਟਾਈਮ ਬਚਿਆ। ਉਸ ਤੋਂ ਇਲਾਵਾ ਜਿਹੜੇ ਸਾਡੀਆਂ ਗੱਲਾਂ ਬਾਤਾਂ ਨੇ, ਕੁਝ ਸਥਾਨਕ ਮਸਲੇ ਨੇ, ਕੁਝ ਵੈਸੇ ਫਿਲੋਸੋਫੀਕਲ ਗੱਲਬਾਤ ਵੀ ਹੈ ਸਾਡੀ। ਮਾਈਗਰੈਂਟ ਵਰਕਰ ਐਸੋਸੀਏਸ਼ਨ ਜਿਹੜੀ ਪ੍ਰਵਾਸੀ ਕਾਮਿਆਂ ਦੀ ਸੰਸਥਾ ਜਿਹਦੇ ਵਿੱਚ ਅਸੀਂ ਕੰਮ ਕਰਦੇ ਹਾਂ, ਉਹਦੇ ਬਾਰੇ ਥੋੜ੍ਹੀ ਇੱਕ ਜਾਣਕਾਰੀ ਜਿਹੜੀ ਜਨਰਲ ਜਾਣਕਾਰੀ ਦੇਵਾਂਗੇ। ਪਲੱਸ ਬੀਤੇ 1-2 ਦਿਨਾਂ 'ਚ ਮੀਡੀਆ ਵਿੱਚ ਇੱਕ ਜਿਹੜਾ ਕੇਸ ਆਇਆ ਉਹਦੀ ਗੱਲਬਾਤ ਕਰਾਂਗੇ, ਔਰ ਕਿਸ ਤਰ੍ਹਾਂ ਜਿਹੜੇ ਸਾਡੇ ਕੱਚੇ ਕਾਮੇ ਨੇ, ਇੱਥੇ ਕੱਚੇ ਨਹੀਂ ਵੈਸੇ ਕਹਿਣਾ ਚਾਹੀਦਾ, ਪ੍ਰਵਾਸੀ ਕਾਮੇ ਨੇ ਜਿਹੜੇ ਟੈਂਪਰਰੀ ਵੀਜ਼ਾਸ 'ਤੇ ਨੇ, ਕੱਚੇ ਤੇ ਨਹੀਂ ਨੇ, ਉਹਨਾਂ ਕੋਲ ਲੈਜਿਟੀਮੇਟ ਵੀਜ਼ਾਸ ਨੇ, ਉਹਨਾਂ ਨੂੰ ਸ਼ੋਸ਼ਣ ਤੋਂ ਬਚਣ ਲਈ ਕਿਸ ਤਰ੍ਹਾਂ ਦੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਇਸ ਤਰ੍ਹਾਂ ਦੀ ਵਿਚਾਰ ਚਰਚਾ ਹੋਏਗੀ। ਔਰ ਇਸੇ ਹਫਤੇ ਦੇ ਵਿੱਚ 2 ਬਹੁਤ ਅਹਿਮ ਇਵੈਂਟ ਵੀ ਨੇ ਜਿਹੜੇ, ਉਹਨਾਂ ਦੀ ਵੀ ਜਾਣਕਾਰੀ ਜ਼ਰੂਰ ਅਸੀਂ ਆਪਣੇ ਸਰੋਤਿਆਂ ਨੂੰ ਦਿੰਦੇ ਚੱਲਾਂਗੇ, ਤਾਂ ਕਿ ਇਹੋ ਜਿਹੜਾ ਸ਼ੋਸ਼ਤ ਜਿਹੜੇ ਸਾਡੇ ਕਾਮੇ ਨੇ ਉਹਨਾਂ ਦਾ ਸਮਰਥਨ ਹੋ ਸਕੇ। ਔਰ ਪਿਛਲੇ ਹਫਤੇ ਸੀ ਮੇਰੇ ਖਿਆਲ ਅਸੀਂ ਸਾਥੀ ਨਰਿੰਦਰ ਕੁਮਾਰ ਜੀਤ ਹੋਰਾਂ ਨਾਲ ਕਸ਼ਮੀਰ ਦੇ ਮਸਲੇ 'ਤੇ ਵੀ ਗੱਲ ਕੀਤੀ ਸੀ, ਜਿਹੜਾ ਭਾਰਤ ਔਰ ਪਾਕਿਸਤਾਨ ਦੀ ਜਿਹੜੇ ਜੰਗ ਲੱਗਣ ਦੇ ਅਸਾਰ ਨਜ਼ਰ ਬਹੁਤ ਆ ਰਹੇ ਸਨ। ਹਾਲੇ ਵੀ ਬੇਸ਼ੱਕ ਉਹਨਾਂ ਨੇ ਜਿਹੜਾ ਭਾਰਤ ਦਾ ਇੱਕ ਏਅਰਫੋਰਸ ਦਾ, ਇੰਡੀਅਨ ਏਅਰਫੋਰਸ ਦਾ ਪਾਇਲਟ ਜਿਹੜਾ ਪਾਕਿਸਤਾਨ ਦੇ ਕਬਜ਼ੇ 'ਚ ਸੀ, ਉਹਨਾਂ ਨੇ ਰਿਹਾ ਕਰ ਦਿੱਤਾ ਉਹਨੂੰ। ਔਰ ਹਾਂਜੀ, ਔਰ ਜਿਹੜੇ ਉਹ ਇੱਕ ਦੂਸਰੇ 'ਤੇ ਹਮਲੇ ਹੋ ਰਹੇ ਸੀਗੇ ਫਾਈਟਰ ਜੈਟਸ ਤੋਂ, ਉਹ ਵੀ ਸ਼ਾਇਦ ਫਿਲਹਾਲ ਰੋਕ ਦਿੱਤੇ ਗਏ ਨੇ। ਪਰ ਜਿਹੜੇ ਜ਼ਮੀਨੀ ਹਕੀਕਤ ਹੈ ਉਹ ਕੁਝ ਹੋਰ ਹੈ। ਲੋਕ ਜਿਹੜੇ ਕਸ਼ਮੀਰ ਦੇ ਨੇ, ਚਾਹੇ ਉਹ ਪਾਕਿਸਤਾਨ ਵਾਲਾ ਕਸ਼ਮੀਰ ਹੈ ਚਾਹੇ ਭਾਰਤ ਵਾਲਾ ਹੈ, ਦੋਨੋਂ ਪਾਸੇ ਉਹ ਸਹਿਮ ਵਾਲੀ ਜਿਹੜੀ ਸਥਿਤੀ ਹੈ ਉਹ ਖੈਰ ਹਮੇਸ਼ਾ ਹੀ ਉਹ ਇਸ ਤਰ੍ਹਾਂ ਹੀ ਜਿਉਂਦੇ ਨੇ, ਡਰ 'ਚ ਔਰ ਸਹਿਮ 'ਚ। ਇਸ ਵਕਤ ਵੀ ਸਥਿਤੀ ਜਿਹੜੀ ਹੈ ਉਹ ਕੋਈ ਬਹੁਤੀ ਸੁਖਾਵੀਂ ਨਹੀਂ ਹੈ ਉਹਨਾਂ ਲੋਕਾਂ ਦੀ। ਹਾਂਜੀ, ਵੇਖੋ ਅਨੂ ਜੀ, ਜਿਹੜੀ ਇਹ ਸਾਰਾ ਪੁਲਵਾਮਾ ਵਾਲਾ ਇੰਸੀਡੈਂਟ ਜਿਹੜਾ ਹੋਇਆ, ਉਹਦੇ ਵਿੱਚ ਜਿਹੜਾ ਪੋਜ਼ੀਟਿਵ ਰੋਲ ਇਮਰਾਨ ਖਾਨ ਨੇ ਨਿਭਾਇਆ, ਜਿਹੜੀ ਸਟੇਟਮੈਂਟ ਉਹਨਾਂ ਵੱਲੋਂ ਦਿੱਤੀ ਗਈ ਹੈ, ਔਰ ਮੈਨੂੰ ਲੱਗਦਾ ਨਹੀਂ ਵੀ ਸਾਡੇ ਉਹਦੇ ਵਿੱਚ ਗੱਲ ਕਰਨੀ ਵਾਸਤੇ ਕੋਈ ਰਹਿ ਗਿਆ ਹੋਵੇ, ਕਿਉਂਕਿ ਜਿਵੇਂ ਰਵੀਸ਼ ਕੁਮਾਰ ਵਰਗੇ ਵਧੀਆ ਜਰਨਲਿਸਟ ਸਾਡੇ ਤੋਂ ਬੈਠੇ ਹੋਏ ਨੇ, ਹੋਰ ਵੀ ਜਿਹੜਾ ਚੰਗਾ ਮੀਡੀਆ ਉੱਥੇ ਗੱਲ ਜਿਹੜੀ ਕਰ ਰਿਹਾ ਹੈ ਕਿ ਸਿਰਫ ਤੇ ਸਿਰਫ ਇਹ ਮੋਦੀ ਨੂੰ ਇੱਕ ਇਲੈਕਸ਼ਨ ਦਾ ਮੁੱਦਾ ਬਣਾਉਣਾ ਚਾਹੁੰਦਾ ਹੈ। ਇਹ ਸਾਰਾ ਜਿੰਨਾ ਵੀ ਡਰਾਮਾ ਕੀਤਾ ਗਿਆ, ਪਰ ਇਹਨਾਂ ਨੇ ਇਮਰਾਨ ਖਾਨ ਨੇ ਜਿਹੜਾ ਬਹੁਤ ਵਧੀਆ ਸਟੈਪ ਲਿਆ, ਜਿਹੜਾ ਪਾਇਲਟ ਕੈਪਚਰ ਕੀਤਾ ਹੋਇਆ ਸੀ ਉਹਨੂੰ ਵਾਪਸ ਹਿੰਦੁਸਤਾਨ ਭੇਜਤਾ। ਤੇ ਵੈਸੇ ਵੀ ਇੱਕ ਦੁਨੀਆ ਦੇ ਸਾਹਮਣੇ ਇਹ ਮਿਸਾਲ ਕੰਮ ਕਰਦੀ ਹੈ ਕਿ ਉਹ ਜਿਹੜੇ ਨੇ ਉਹ ਅਮਨ ਚਾਹੁੰਦੇ ਨੇ, ਜੰਗ ਨਹੀਂ ਚਾਹੁੰਦੇ। ਸੋ ਅੱਗੇ ਉਹ ਗੱਲਬਾਤ ਕਰਕੇ ਮਸਲਾ ਸੁਲਝਾਉਣਾ ਚਾਹੁੰਦੇ ਨੇ। ਹਾਂ, ਕਿਉਂਕਿ ਖਾਸ ਜਿਹੜੀ ਗੱਲ ਮੈਨੂੰ ਬੜੀ ਉੱਚ ਵਧੀਆ ਲੱਗੀ ਕਿ ਜਿਹੜਾ ਮੁਲਕ ਖੁਦ ਜਦੋਂ ਤੋਂ ਅਫਗਾਨਿਸਤਾਨ ਦਾ ਮਸਲਾ ਤੇ 80s ਦਾ ਸ਼ੁਰੂ ਹੋਇਆ, 1980 ਦੇ ਦਹਾਕੇ ਦਾ, ਉਹ ਕਿਉਂਕਿ ਪਾਕਿਸਤਾਨ ਉਹਦਾ ਬਾਰਡਰ ਦਾ ਏਰੀਆ, ਸਾਰੀ ਜਿੰਨੀ ਜੰਗ ਅਮਰੀਕਾ ਨੇ ਲੜੀ ਹੈ ਅਫਗਾਨਿਸਤਾਨ ਦੇ ਨਾਲ, ਜਾਂ ਹੁਣ ਵੀ ਜਿਹੜੇ ਡਰੋਨ ਅਟੈਕ ਹੋ ਰਹੇ ਨੇ, ਉਹ
ਪਾਕਿਸਤਾਨ ਤੋਂ ਹੀ ਕੀਤੇ ਗਏ ਆ। ਸੋ ਉਹਨਾਂ ਦਾ ਆਪਣਾ ਇਸ ਮਸਲੇ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਆ, ਔਰ ਉਹ ਨੁਕਸਾਨ ਜਿਹੜਾ ਹੋਰ ਉਹ ਨਹੀਂ ਕਰਾਉਣਾ ਚਾਹੁੰਦਾ। ਉਹ ਕਹਿ ਰਿਹਾ ਕਿ ਮੈਂ ਆਪਣੀ ਕੌਮ ਨੂੰ ਬਚਾਉਣਾ ਚਾਹੁੰਦਾ ਆ, ਤੇ ਇਧਰਲੇ ਪਾਸੇ ਆਪਣੇ ਮੋਦੀ ਹੁਣੀ ਆਪਣੀ ਕੌਮ ਨੂੰ ਮਰਵਾਉਣਾ ਚਾਹੁੰਦੇ ਨੇ, ਤੇ ਉਹਦੇ ਵਿੱਚੋਂ ਆਪਣਾ ਜਿਹੜਾ ਮਫਾਦ ਆ ਉਹ ਕੱਢਣਾ ਚਾਹੁੰਦੇ ਨੇ। ਸੋ ਬਹੁਤ ਵੱਖਰੇ ਵੱਖਰੇ ਲੋਕਾਂ ਦਾ ਸੋਹਣਾ ਐਨਾਲਿਸਿਸ ਇਸ ਗੱਲਬਾਤ ਤੇ ਹੋਇਆ ਆ। ਹਾਂਜੀ, ਔਰ ਜਿਹੜਾ ਸ਼ੁਰੂ 'ਚ ਭਾਰਤ ਸਰਕਾਰ ਨੇ ਕਲੇਮ ਕੀਤਾ ਕਿ ਜਿਹੜਾ ਪਹਿਲਾ ਫਾਈਟਰ ਜੈਟ ਇਹਨਾਂ ਨੇ ਭੇਜਿਆ ਪਾਕਿਸਤਾਨ ਵਿੱਚ, ਕਿ ਉਹ ਇੱਕ ਜਿਹੜਾ ਟੈਰਰਿਸਟ ਕੈਂਪ ਸੀਗਾ ਉਹਨੂੰ ਅਸੀਂ ਬਿਲਕੁਲ ਤਬਾਹ ਕਰ ਦਿੱਤਾ, ਪਤਾ ਨਹੀਂ 300 ਕਿੰਨੇ ਵਿਅਕਤੀ ਮਾਰੇ ਗਏ। ਉਹਦੀ ਵੀ ਜਿਹੜਾ ਖੁਲਾਸਾ ਉਹਦਾ ਵੀ ਹੋ ਗਿਆ। ਰॉयटर्स ਜਿਹੜੀ ਇੱਕ ਇੰਟਰਨੈਸ਼ਨਲ ਨਿਊਜ਼ ਏਜੰਸੀ ਹੈ, ਉਹਨਾਂ ਨੇ ਆਪਣਾ ਇੱਕ ਸਟਾਫ ਕਰਿੰਦਾ ਆਪਣਾ ਉੱਥੇ ਭੇਜਿਆ ਬਕਾਇਦਾ, ਔਰ ਉਹਨੇ ਜਾ ਕੇ ਸਾਰਾ ਮੁਆਇਨਾ ਕੀਤਾ। ਤਾਂ ਉਹਨਾਂ ਦੀ ਖਬਰ ਮੁਤਾਬਕ ਉੱਥੇ ਦਰਖਤ ਜਿਹੜੇ ਬੰਬਾਰੀ ਹੈ, ਜੋ ਵੀ ਮਿਸਾਈਲ ਹੋਏਗਾ, ਉਹ ਦਰਖਤ ਵਗੈਰਾ ਜਿਹੜੇ ਆ ਉਹਦਾ ਵੈਜੀਟੇਸ਼ਨ ਦਾ ਨੁਕਸਾਨ ਹੋਇਆ। ਹੋਰ ਕੋਈ ਉੱਥੇ ਕੁਝ ਨਹੀਂ ਹੈ। ਕਿਸੇ ਦੇ ਸ਼ਾਇਦ ਇੱਕ ਵਿਅਕਤੀ ਜਿਹੜਾ ਉਹ ਜ਼ਖਮੀ ਹੋਇਆ, ਉਸ ਤੋਂ ਇਲਾਵਾ ਕੋਈ ਨੁਕਸਾਨ ਨਹੀਂ। ਅਸੀਂ ਚੰਗੀ ਗੱਲ ਹੈ ਕਿ ਕਿਸੇ ਦਾ ਵੀ ਜਾਨੀ ਨੁਕਸਾਨ ਨਹੀਂ ਹੋਇਆ, ਪਰ ਕਲੇਮ ਕਰਨਾ ਹੈ, ਅਸੀਂ ਮੂੰਹ ਤੋੜਮਾ ਜਵਾਬ ਦਿੱਤਾ ਹੈ, ਇਹ ਦਾਵਾ ਕਰਨਾ ਕਿ ਜਿਹੜੇ ਉਹ ਜੰਗੀ ਜਹਾਜ਼ ਵੀ MiG-20 ਕਿਹੜੇ ਆਦਮ ਦੇ ਜ਼ਮਾਨੇ ਦੇ ਜਿਹੜੇ ਜਹਾਜ਼ ਉੱਥੇ ਭੇਜੇ ਗਏ ਆ, ਕਿ ਓਬਵੀਅਸਲੀ ਉਹਨਾਂ ਦੇ ਕੋਲੇ ਜ਼ਿਆਦਾ ਸੋਫਿਸਟੀਕੇਟਡ ਮਸ਼ੀਨ ਸੀਗੀਆਂ ਤੇ ਉਹਨਾਂ ਨੇ ਉਹ ਇੰਟਰਸੈਪਟ ਕਰ ਲਿਆ। ਸੋ ਬਹੁਤ ਵਧੀਆ ਜੀ, ਅਸੀਂ ਐਪਰੀਸ਼ੀਏਟ ਕਰਦੇ ਹਾਂ ਜਿਹੜਾ, ਕਿਉਂਕਿ ਤੁਸੀਂ ਅਨੂ ਜੀ ਕਿਵੇਂ ਬਿਨਾਂ ਕਿਸੇ ਸਬੂਤਾਂ ਤੋਂ ਕਿ ਕਿਸੇ ਮੁਲਕ ਦਾ ਹੱਥ ਹੈ ਆ ਵਿਦਨ, ਜਿਵੇਂ ਅਮਰੀਕਾ ਨੇ ਅਫਗਾਨਿਸਤਾਨ ਤੇ ਇਰਾਕ ਤੇ ਅਟੈਕ ਕੀਤਾ 11 ਸਤੰਬਰ ਤੋਂ ਬਾਅਦ ਬਿਨਾਂ ਕੋਈ ਸਬੂਤਾਂ ਤੋਂ, ਜਦ ਕਿ ਜਿਹੜੇ ਜ਼ਿਆਦਾ ਜਿਹੜੇ ਅਟੈਕਰ ਸੀਗੇ ਉਹ ਤੇ ਆਏ ਸਾਊਦੀ ਅਰੇਬੀਆ ਤੋਂ, ਜਿਹੜਾ ਇਹਨਾਂ ਦਾ ਦੋਸਤ ਹੈ। ਸੋ ਬਿਨਾਂ ਕਿਸੇ ਸਬੂਤਾਂ ਦੇ ਤੁਸੀਂ ਕਿਵੇਂ ਦੂਸਰੇ ਮੁਲਕ ਦੇ ਉੱਪਰ ਹਮਲਾ ਕਰ ਸਕਦੇ ਹੋ, ਔਰ ਕਿਵੇਂ ਤੁਸੀਂ ਜਦ ਪਤਾ ਹੋਵੇ ਕਿ ਦੋਨਾਂ ਮੁਲਕਾਂ ਦੇ ਕੋਲ ਨਿਊਕਲੀਅਰ ਹਥਿਆਰ ਨੇ। ਉਹਦੇ 'ਚ ਸਿਰਫ ਉਹ ਦੋ ਮੁਲਕਾਂ ਦੀ ਤਬਾਹੀ ਨਹੀਂ ਹੋਏਗੀ, ਬਾਕੀ ਦੁਨੀਆ ਤੇ ਸਾਰਾ ਇੰਡੀਅਨ ਕੰਟੀਨੈਂਟ ਅਸਰਅੰਦਾਜ਼ ਹੁੰਦੀ ਹੈ। ਤੋ ਇਹ ਜਿਹੜਾ ਕਸ਼ਮੀਰ ਦਾ ਇਤਿਹਾਸ ਹੈ ਬਹੁਤ ਲੰਬਾ ਹੈ, ਕਿਉਂਕਿ 47 ਵੇਲੇ ਜਦੋਂ ਵੰਡ ਕੀਤੀ ਗਈ ਹੈ, ਉਹਨੂੰ ਅਸੀਂ ਕਦੀ ਵੀ ਆਜ਼ਾਦੀ ਨਹੀਂ ਮੰਨਦੇ, ਉਹਨੂੰ ਵੰਡ ਹੀ ਕਹਿੰਦੇ ਆ। ਸੋ ਉਹ ਵੰਡ ਜਦੋਂ ਕੀਤੀ ਗਈ ਹੈ, ਉਦੋਂ ਕਸ਼ਮੀਰ ਜਿਹੜਾ ਉਹਨੂੰ ਇਸ ਤਰ੍ਹਾਂ ਰੱਖ ਲਿਆ ਗਿਆ, ਕਿਉਂਕਿ ਕਸ਼ਮੀਰ ਦਾ ਜਿਹੜਾ ਰਾਜਾ ਸੀ ਉਹ ਨਹੀਂ ਸੀ ਛੱਡਦਾ ਆਪਣੀ ਉਹ ਟੈਰੀਟਰੀ। ਤੋ ਉਦੋਂ ਵੀ ਜੰਗ ਲੱਗੀ, ਤੋ ਉਸ ਤੋਂ ਬਾਅਦ ਯੂਨਾਈਟਿਡ ਨੇਸ਼ਨਸ ਨੇ ਇਹ ਇੰਸਟਰਕਸ਼ਨ ਦਿੱਤੀ ਸੀ ਕਿ ਜਿਹੜੇ ਲੋਕ ਨੇ, ਕਿਉਂਕਿ ਕਸ਼ਮੀਰ ਦੇ ਲੋਕ ਉਸ ਵਕਤ ਅਨਡਿਸਾਈਡਡ ਸੀਗੇ ਕਿ ਅਸੀਂ ਪਾਕਿਸਤਾਨ 'ਚ ਜਾਈਏ, ਭਾਰਤ 'ਚ ਜਾਈਏ। ਸੋ ਉਹਨਾਂ ਦੀ ਕੋਈ ਇੱਕ ਜਿਹੜੀ ਸਹਿਮਤੀ ਨਹੀਂ ਸੀਗੀ ਲੋਕਾਂ ਦੀ। ਤੋ ਯੂਨਾਈਟਿਡ ਨੇਸ਼ਨਸ ਨੇ ਇਹ ਉਦੋਂ ਆਦੇਸ਼ ਦਿੱਤਾ ਸੀਗਾ ਕਿ ਲੋਕਾਂ ਦਾ ਜਿਹੜਾ ਰੈਫਰੈਂਡਮ ਹੋਣਾ ਚਾਹੀਦਾ। ਤੋ ਉਹ ਅੱਜ ਤੱਕ ਵੀ 70 ਸਾਲ ਤੋਂ ਉੱਪਰ ਹੋ ਚੱਲੇ ਨੇ, ਉਹ ਹੁਣ ਤੱਕ ਵੀ ਕਸ਼ਮੀਰ ਦੇ ਲੋਕਾਂ ਦਾ ਜਿਹੜਾ ਰੈਫਰੈਂਡਮ ਨਹੀਂ ਕਰਵਾਇਆ ਗਿਆ। ਸੋ ਜਦੋਂ ਅਸੀਂ ਕਹਿੰਦੇ ਆ ਕਿ ਇਹਦੇ 'ਚ ਨਾ ਪਾਕਿਸਤਾਨ ਨਾ ਭਾਰਤ, ਕਸ਼ਮੀਰ ਦੇ ਲੋਕਾਂ ਨੂੰ ਹੱਕ ਹੈ ਸੈਲਫ ਡਿਟਰਮੀਨੇਸ਼ਨ ਦਾ, ਉਹ ਉਸ ਬਿਨਾਂ ਤੋਂ ਅਸੀਂ ਕਹਿ ਰਹੇ ਹੁੰਦੇ ਆ ਕਿ ਉਹਨਾਂ ਨੂੰ ਉਦੋਂ ਜਿਹੜਾ ਵਾਅਦਾ ਕੀਤਾ ਗਿਆ ਸੀ ਉਹ ਪੂਰਾ ਕੀਤਾ ਜਾਣਾ ਚਾਹੀਦਾ। ਔਰ ਇਹ ਇਤਿਹਾਸ ਬਹੁਤ ਲੰਬਾ ਹੈ। ਸੋ ਇੱਥੇ ਅੱਜ ਦੇ ਪ੍ਰੋਗਰਾਮ ਤੇ ਅਸੀਂ ਤਫਸੀਲ ਵੈਸੇ ਵੀ ਅਸੀਂ ਪਹਿਲਾਂ ਕਹਿ ਚੁੱਕੇ ਕਿ ਜੋ ਮੀਡੀਆ ਦੇ ਵਿੱਚ ਸਾਰਾ ਕੁਝ ਬਾਹਰ ਆ ਚੁੱਕਿਆ, ਪਰ ਜਿਹੜੀ ਇਹਦੇ ਤੋਂ ਮੈਂ ਅੱਗੇ ਇੱਕ ਸੂਚਨਾ ਦੇਣਾ ਚਾਹੁੰਦੀ ਹਾਂ, ਉਹ ਆਪਾਂ ਦੱਸਦੀ ਹੈ ਕਿ ਆਉਂਦੇ ਵੀਰਵਾਰ ਸ਼ਾਮ 7 ਵਜੇ ਅਸੀਂ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਹੈ, ਜਿਹਦੇ ਵਿੱਚ ਇਹੋ ਕਸ਼ਮੀਰ ਦੀ ਜਿਹੜਾ ਇਤਿਹਾਸ ਹੈ ਉਹਦੇ ਤੇ ਚਰਚਾ ਹੋਏਗੀ। ਔਰ ਜਿਹੜਾ ਪਿਛਲੇ 30 ਸਾਲਾਂ ਤੋਂ ਕਰੀਬ 30 ਸਾਲਾਂ ਤੋਂ ਉੱਥੇ ਜਿਹੜੀ ਭਾਰਤ ਦੀ ਫੌਜ ਆਰਮੀ ਤਾਇਨਾਤ ਹੈ, ਉਹ ਕੀ ਕੁਝ ਕਰਦੇ ਆ, ਔਰ ਆਮ ਲੋਕਾਂ ਨੂੰ ਕੀ ਕੁਝ ਝੱਲਣਾ ਪੈਂਦਾ ਹੈ ਰੋਜ਼ਮर्रा ਦੀ ਜ਼ਿੰਦਗੀ 'ਚ। ਔਰ ਜਿਹੜਾ ਇਹ ਕਹਿੰਦੇ ਨੇ ਕਿ ਜਿਹੜੇ ਕਸ਼ਮੀਰ 'ਚ ਯੂਥ ਹੈ ਉਹ ਮਿਲੀਟੈਂਟ ਬਣ ਰਿਹਾ, ਟੈਰਰਿਸਟ ਬਣ ਰਿਹਾ, ਰੈਡੀਕਲਾਈਜ਼ ਹੋ ਰਿਹਾ, ਉਹਦੇ ਪਿੱਛੇ ਕੀ ਹੈ। ਸੋ ਇਹ ਸਾਰੀ ਵਿਚਾਰ ਚਰਚਾ ਲਈ ਅਸੀਂ ਸਾਰਿਆਂ ਨੂੰ ਖੁੱਲ੍ਹਾ ਸੱਦਾ ਦਿੰਦੇ ਹਾਂ। ਇੱਕ ਪਬਲਿਕ ਇਵੈਂਟ ਹੈ, ਤੁਸੀਂ ਪਰਿਵਾਰਾਂ ਸਮੇਤ ਆਓ। ਵੀਰਵਾਰ ਆਉਂਦੇ ਵੀਰਵਾਰ ਸ਼ਾਮ 7 ਵਜੇ ਯੂਨਾਈਟ ਯੂਨੀਅਨ ਦੇ ਆਫਿਸ ਦੇ ਵਿੱਚ ਹੈ, ਜਿਹਦਾ ਐਡਰੈਸ ਹੈ 6A ਵੈਸਟਰਨ ਸਪ੍ਰਿੰਗਸ ਰੋਡ, ਕਿੰਗਸਲੈਂਡ, ਵੈਸਟਰਨ ਸਪ੍ਰਿੰਗਸ, ਆਕਲੈਂਡ। ਤੋਂ ਉੱਥੇ ਅਸੀਂ ਸਾਰਿਆਂ ਨੂੰ ਕਹਿੰਦੇ ਹਾਂ ਕਿ ਜ਼ਰੂਰ ਤੁਸੀਂ ਪਹੁੰਚੋ ਔਰ ਇਸ ਡਿਸਕਸ਼ਨ 'ਚ ਸ਼ਿਰਕਤ ਲਓ। ਤੁਸੀਂ ਆਪਣੇ ਵੀ ਵਿਚਾਰ ਜਿਹੜੇ ਨੇ ਉੱਥੇ ਸਾਂਝੇ ਕਰ ਸਕਦੇ ਹੋ। ਅਗਰ ਜ਼ਿਆਦਾ ਕੋਈ ਜਾਣਕਾਰੀ ਚਾਹੁੰਦਾ ਤਾਂ ਮੇਰਾ ਨੰਬਰ ਤੁਸੀਂ ਨੋਟ ਕਰ ਸਕਦੇ ਹੋ 021-206-5640। ਹਾਂਜੀ ਅਨੂ ਜੀ, ਅੱਜ ਅਸੀਂ ਇੱਕ ਹੋਰ ਬੁਲਾਰੇ ਨੂੰ ਆਪਣੇ ਇਸ ਪ੍ਰੋਗਰਾਮ ਦੇ ਵਿੱਚ ਲੈਣਾ ਸੀ, ਪਰ ਕਿਉਂਕਿ ਕੱਲ 3 ਮਾਰਚ ਨੂੰ
ਇਹਨਾਂ ਦੀ ਬਹੁਤ ਵੱਡੀ ਰੈਲੀ ਸੀਗੀ। ਦੋਸਤੋ ਇਹ ਦਿੱਲੀ ਦੇ ਵਿੱਚ ਕੰਮ ਕਰਦੀ ਯੂਨੀਅਨ ਆ ਜਿਹਦਾ ਨਾਂ ਹੈਗਾ ਆ ਦਿੱਲੀ ਘਰੇਲੂ ਕਾਮਗਾਰ ਯੂਨੀਅਨ। ਔਰ ਕਿਹੋ ਜਿਹੀਆਂ ਮੁਸ਼ਕਲਾਤਾਂ ਦੇ ਵਿੱਚ ਜਿਹੜੇ ਪ੍ਰਵਾਸੀ ਕੰਮ ਦਿੱਲੀ ਦੇ ਵਿੱਚ ਆ ਕੇ ਕੰਮ ਕਰਦੇ ਨੇ, ਉਹ ਕਿਹੜੇ ਹਾਲਾਤਾਂ ਦੇ ਵਿੱਚ ਦੀ ਗੁਜ਼ਰਦੇ ਆ, ਉਹਨਾਂ ਦੀਆਂ ਮੁਸ਼ਕਲਾਂ ਬਾਰੇ, ਉਹਨਾਂ ਦੇ ਸੰਘਰਸ਼ਾਂ ਦੇ ਬਾਰੇ ਅਸੀਂ ਜ਼ਰੂਰ ਕਾਮਰੇਡ ਬੇਬੀ ਹੁਣਾਂ ਨਾਲ ਅਗਲੇ ਹਫਤੇ ਗੱਲਬਾਤ ਕਰਾਂਗੇ, ਅਗਲੇ ਸੋਮਵਾਰ ਨੂੰ, ਕਿਉਂਕਿ ਉਹ ਸੰਘਰਸ਼ ਦੇ ਵਿੱਚ ਬਹੁਤ ਜ਼ਿਆਦਾ ਬਿਜ਼ੀ ਸੀਗੇ। ਜੀ ਜ਼ਰੂਰ। ਤੋਂ ਅਸੀਂ ਜਿਹੜੇ ਸਾਡੇ ਬਾਕੀ ਦੇ ਵਿਸ਼ੇ ਨੇ ਉਹ ਵੀ ਮੇਰੇ ਖਿਆਲ ਪ੍ਰੋਗਰਾਮ ਦੇ ਅੰਤ ਵੱਲ ਨੂੰ ਡਿਸਕਸ ਕਰਾਂਗੇ। ਤੋਂ ਹੁਣ ਅਸੀਂ ਜਿਹੜੇ ਸਾਡੇ ਸਟੂਡੀਓ 'ਚ ਬੁਲਾਰੇ ਨੇ ਉਹਨਾਂ ਨਾਲ ਜਲਦ ਗੱਲਬਾਤ ਕਰਾਂਗੇ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਦੋਸਤੋ ਇਸ ਤਰ੍ਹਾਂ ਤੁਸੀਂ ਸਾਡੇ ਨਾਲ ਜੁੜੇ ਰਹਿਣਾ। ਅੱਜ ਆਖਾਂ ਵਾਰਸ ਸ਼ਾਹ ਨੂੰ ਕਿਤੋਂ ਕਬਰਾਂ ਵਿੱਚੋਂ ਬੋਲ, ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਆਖਾਂ ਵਾਰਸ ਸ਼ਾਹ ਨੂੰ ਕਿਤੋਂ ਕਬਰਾਂ ਵਿੱਚੋਂ ਬੋਲ, ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਪੁੱਤਰ ਇਸ ਜ਼ਮੀਨ ਦੇ ਭੁੱਖੇ ਭੋਲੇ ਵਗ, ਜਿੱਧਰ ਲਾਏ ਮਦਾਰੀਆਂ ਜਾਂਦੇ ਉਧਰ ਲੱਗ। ਕਿਸੇ ਮਦਾਰੀ ਹੱਥ ਦਾ ਪਾਣੀ ਜਦ ਉਹ ਪੀਣ, ਕਦੇ ਸਿਰਾਂ ਨੂੰ ਪਾਲਦੇ ਪਾਲਣ, ਕਦੇ ਜ਼ਮੀਨ, ਕਦੇ ਰੱਬ ਦੇ ਨਾਮ ਤੇ ਦੇਂਦੇ ਜਿੱਬ ਚੜਾ, ਕਦੇ ਮਜ਼ਹਬ ਦੇ ਨਾਮ ਤੇ ਲੈਂਦੇ ਸਿਰਾਂ ਨੂੰ ਲਾ। ਕੋਈ ਲਾਲ ਨਾ ਜੰਮਿਆ ਮਾਂ ਨੇ ਜਿਹੜਾ ਮੋੜੇ ਦੇਸ ਦੀ ਵਾਗ, ਕੋਈ ਨਾ ਜੰਮਿਆ ਮਾਂਦਰੀ ਜਿਹੜਾ ਕੀਲੇ ਕਾਲੇ ਨਾਗ। ਅੱਜ ਆਖਾਂ ਵਾਰਸ ਸ਼ਾਹ ਨੂੰ ਕਿਤੋਂ ਖਬਰਾਂ ਵਿੱਚੋਂ ਬੋਲ, ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਪੰਜ ਦਰਿਆਵਾਂ ਦੇ ਬਣ ਗਏ ਤੱਤੇ ਤੇਲ, ਬਲਦੀ ਉੱਤੇ ਬਾਲਦੇ ਤੱਕ ਹੋਣੀ ਦੇ ਖੇਲ। ਜ਼ੋਰ ਜ਼ਬਰ ਦੀ ਹੱਦ ਵੇ ਅੱਤਾਂ ਦੀ ਪਰਮਾਰ, ਵਿਕਿਆ ਧਰਮ ਈਮਾਨ ਵੇ ਇੱਥੇ ਵਿਕੀ ਦੇਸ ਦੀ ਨਾਰ। 100 ਚਾਲਾਂ ਚੱਲ ਗਈ ਸਾਮਰਾਜ ਦੀ ਚਾਲ, ਬਾਲ ਧਰਤੀ ਏ ਬਾਲਨੀ ਅੱਜ ਆਸ ਦੇ ਦੀਵੇ ਬਾਲ। ਕੌਣ ਸੁਣੇ ਅੱਜ ਆਣ ਕੇ ਦਰਦ ਮੰਦਾਂ ਦੀ ਆ, ਜੋ ਜੋ ਉੱਠੇ ਅੰਦਰੋਂ ਹੁਣ ਕਿਸ ਨੂੰ ਦੱਸਾਂ ਜਾ। ਅੱਜ ਆਖਾਂ ਵਾਰਸ ਸ਼ਾਹ ਨੂੰ ਕਿਤੋਂ ਕਬਰਾਂ ਵਿੱਚੋਂ ਬੋਲ, ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਆਖਾਂ ਵਾਰਸ ਸ਼ਾਹ ਨੂੰ ਕਿਤੋਂ ਕਬਰਾਂ ਵਿੱਚੋਂ ਬੋਲ, ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਆਖਾਂ ਵਾਰਸ ਸ਼ਾਹ ਨੂੰ ਕਿਤੋਂ ਕਬਰਾਂ ਵਿੱਚੋਂ ਬੋਲ, ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਸਾਰਿਆਂ ਦਾ ਇੱਕ ਤੋਂ ਵਾਰ ਫੇਰ ਸਵਾਗਤ ਹੈ ਪ੍ਰੋਗਰਾਮ ਰੇਡੀਓ ਇਨਕਲਾਬ ਵਿੱਚ। ਤੋ ਦੋਸਤੋ ਇਸ ਵਕਤ ਸਟੂਡੀਓ 'ਚ ਸਾਡੇ ਨਾਲ ਸਾਡੇ ਮਹਿਮਾਨ ਹੋ ਗਏ ਨੇ। ਜਿਸ ਤਰ੍ਹਾਂ ਮੈਂ ਸ਼ੁਰੂ 'ਚ ਦੱਸਿਆ ਸੀ ਕਿ ਰਿਕਾਰਡੋ ਜਿਹੜੇ ਕਿ AAAP ਯਾਨੀ ਕਿ ਆਕਲੈਂਡ ਐਕਸ਼ਨ ਅਗੇਂਸਟ ਪਾਵਰਟੀ ਤੋਂ ਦੇ ਕੋਆਰਡੀਨੇਟਰ ਨੇ, ਉਹ ਇਸ ਵਕਤ ਸਾਡੇ ਨਾਲ ਨੇ। ਤੋ ਉਹਨਾਂ ਨਾਲ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ। ਇੱਕ ਤਾਂ ਜਿਹੜਾ ਰੈਂਟਲ ਪ੍ਰੋਪਰਟੀਜ਼ 'ਚ ਸਰਕਾਰ ਚਾਹੁੰਦੀ ਹੈ ਕਿ ਘਰਾਂ ਦੇ ਵਿੱਚ ਕੰਧਾਂ 'ਚ ਔਰ ਫਰਸ਼ ਦੇ ਵਿੱਚ ਇਨਸੂਲੇਸ਼ਨ ਹੋਵੇ ਔਰ ਹੀਟਿੰਗ ਦਾ ਇੰਤਜ਼ਾਮ ਹੋਵੇ, ਤਾਂ ਕਿ ਜਿਹੜੇ ਕਿਰਾਏਦਾਰ ਜਿਹੜੇ ਲੋਕ ਉੱਥੇ ਰਹਿੰਦੇ ਨੇ ਉਹਨਾਂ ਨੂੰ ਇੱਕ
ਚੰਗਾ ਸੁਖਾਵਾਂ ਵਾਤਾਵਰਣ ਮਿਲ ਸਕੇ ਕਿਉਂਕਿ ਜਦੋਂ ਅਸੀਂ ਠੰਡ 'ਚ ਜਾਂ ਸਿਲ ਸਲਾਬ 'ਚ ਰਹਿੰਦੇ ਹਾਂ ਉਹਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਐਸਥਮਾ ਐਗਜ਼ੀਮਾ ਇਸ ਕਿਸਮ ਦੀਆਂ ਬਿਮਾਰੀਆਂ ਹੁੰਦੀਆਂ ਨੇ ਸੋ ਇੱਕ ਬੜਾ ਵਧੀਆ ਸ਼ਲਾਘਾਯੋਗ ਕਦਮ ਅਸੀਂ ਕਹਿ ਸਕਦੇ ਹਾਂ ਸਰਕਾਰ ਦਾ ਔਰ ਦੂਸਰਾ ਜਿਹੜਾ ਸਾਡਾ ਵਿਸ਼ਾ ਰਹੇਗਾ ਗੱਲਬਾਤ ਦਾ ਜਿਹੜਾ ਕੈਪੀਟਲ ਗੇਨਸ ਟੈਕਸ ਇੰਟਰੋਡਿਊਸ ਕਰਨਾ ਚਾਹੁੰਦੀ ਹੈ ਸਰਕਾਰ ਹਾਲੇ ਨੀਤੀ ਬਣੀ ਨਹੀਂ ਹੈ ਜਸਟ ਇੱਕ ਪ੍ਰਪੋਜ਼ਲ ਹੈ ਜਿਹਦੇ ਵਿੱਚ ਉਹ ਪਬਲਿਕ ਕੰਸਲਟੇਸ਼ਨ ਹੋਏਗੀ ਉਸ ਤੋਂ ਬਾਅਦ ਦੇਖ ਕੇ ਕਿ ਕਿਸ ਰੁਖ ਉਹ ਸਬਮਿਸ਼ਨਸ ਹੁੰਦੀਆਂ ਨੇ ਫਿਰ ਉਹ ਪਾਲਿਸੀ ਔਰ ਕਾਨੂੰਨ ਬਣੇਗਾ ਤੋ ਅਸੀਂ ਗੱਲਬਾਤ ਸ਼ੁਰੂ ਕਰਦੇ ਹਾਂ ਸੋ Ricardo, welcome to our radio show. Thank you very much for taking time out. As I've already explained to my listeners, the welcome move, I guess, of the rental properties must have insulation and the living space must have a source of heating. That's what we'll be discussing. But before we go on to do that, if you could briefly explain what AAAP is about and what kind of work your organisation does. Kia ora, Anu. Thank you. So Auckland Action Against Poverty was formed in 2010. It is a volunteer-led organisation which its main focus is to organise at a political level to educate the community and to advocate for low-income communities so that they have access to the rights at the work and income offices. Yep. So we primarily work with benefit recipients, which ranges from sole parents, people with disabilities, and people who have been laid off work for whatever reason. And we have been campaigning to increase benefit levels and sanctions, call for more state housing, and generally most things that revolve and affect people in poverty. That's very good, and I am aware of all your campaigns and have tried to take part wherever we can. So we appreciate your support. It's very good work, and obviously with it being sort of volunteer run, that can sometimes be tricky. So the more people we have doing this sort of work, the greater the impact, I suppose. Absolutely, and I mean we work with such a wide range of people that we're always needing more volunteers who understand the context and the situations of their own communities, because when you work with people who are having to deal with work and income, who are experiencing poverty, you got to come from a place of actually understanding or having walked in the shoes of those people. Absolutely. So the introduction of insulation and a heating source in rental properties, obviously we see it as a welcome step taken by the government. So how does your organisation view that, and how will it affect the people that you help? Well, look, I think it's a move in the right direction. I think New Zealand is one of those countries that many people who come from, I guess what you would call like first world countries or developed countries, are always really surprised about the low standards of housing here. And for too long, landlords have been able to rent out places that are completely unsuitable, and you pay a lot of money for places that are not okay. So for the government to come out and say that landlords will have to provide proper heating and insulation is a good thing. But it's not good and done for the government to just demand landlords to do it, because as we heard in the news, many landlords have threatened to put rents up as a retaliatory measure, because it is going to cost landlords money to put this insulation, and landlords want to make a profit. They want to make money from renting these places. So it is no surprise that many landlords have come out with this. And the question is, well, what is the government going to do to ensure that landlords are not able to put up the rents just because they're required to provide standards that many other countries in the world already force landlords to provide? Isn't there some sort of campaign going on, like by the landlords, to get some sort of help, financial help from the government? I think you were mentioning that. The government is suggesting helping landlord to install insulation, which I find it a crazy idea. So the people who are already making profit, crazy idea that they're going to get help, not that they're going to install insulation. just clarifying. Yes. I just wish to ask,
So what sort of cases, the people who come to you for help, especially in the such a bad condition of the houses, and what sort of health effect you see, and the mental and the health and everything else? I mean, housing conditions, like you say, it's a health issue. It's not just an income issue. And so, the people that we work with, and I myself have lived in those flats, people come from places that have like mold. And I actually think that, especially if you come from somewhere, I think of my own example, I come from a place that is pretty dry. So mold for me was a new experience. And they come, exactly. And so it often it is people that are not aware of the fact that in New Zealand there are no regulations, and when they start realizing that their kids are starting to get sick in winter because of the mold in the house, when they're realizing they got a power bill of $300 because they had to use those little heaters that spend a lot of power, that's when a lot of our people start realizing that there is something wrong. And for what we do in our organization is we end up having to go to work and income to fight to ensure that these people's power don't get disconnected because they're living in houses that have poor insulation, and or having to fight getting assistance for them to get warm clothes for the kids in winter. So, you end up with kids that have 2 layers of socks, like thermals and jackets inside the house. You dress like you're going to the snow inside your house. And a lot of them have a lot of difficulties getting the landlords to fix the issue. And it's not just the private landlords. I mean, even Housing New Zealand, to be honest, has a really bad track record. And we deal with a lot of the Housing New Zealand tenants who, unfortunately, the government is not looking after. So I think the government needs to lead by ensuring their own properties are well kept and looked after too. Yes. Sometimes it's you got to look in your own house. So it is people having to have kids going to the hospitals for diseases that we shouldn't be having in this country, in a country that is supposed to be developed and full of resources. Kids dying in the hospital for respiratory diseases is really not okay. We shouldn't settle for that. Well, it's absolutely nothing new topic. I was reading from last few days on the Marxist analysis on the rentier class. Another Marxist, Veblen, I'll just quote it to you because we need to find out why the rents are so high. So Veblen described the larger section of economy where quick fortune were made as being all about organizing rent, seeking opportunities to obtain income without real cause. So that is going back 150 years ago, and it still is the case for working class. You see, so the main motive is to buy the property for investment and rent it. And loot as much as they can, and then sell it off. Oh, New Zealand's a perfect example of that. I mean, if you look at the statistics and the figures, like New Zealand's one of the countries where, in proportion to other sectors, and property is one of the sectors that people invest the most. And like you say, even capitalists will tell you it's a very unproductive way of investing, because like you say, it doesn't actually produce anything. It's not like you're investing in an industry. It's not like you're investing in. So even within the ways of thinking of the government, of capitalists, it's not even a particularly good productive sector to invest your money in. But it is an easy way to make money, and New Zealand doesn't have the laws to stop landlords from making such huge amounts of money. I mean, compared to most countries in the world, New Zealand's one of the most unregulated when it comes to property investors being able to make a quick buck, often at the expense of people like us, ordinary citizens. So I guess that they could, to help people who are renting, there should really be rent control, which don't have. That as a minimum. So I mean, as look, even some of the people who oppose the rent controls, which I definitely support, have said that there should at least be a limit by how much you can increase the rents by. So in New Zealand at the moment, if your landlord wants to put up the rent, they can put up the rent up to twice a year at the moment. But there is no real limit of how much the rent
can be put up by. Okay. So people do have a right to go to a tenancy tribunal if their rents get put up by a really large amount. But I mean, if you're a new migrant to New Zealand, or if you're just anybody, like Yeah. a normal person who's never gone to a tribunal, it's really difficult. Yeah, Like, yeah, I it's mean, scary. I work in the field and I find it really overwhelming to Yeah, go yeah, through yeah, that. yeah. So, it's all well said and done for the government to say, well, you can go to the tribunal to dispute it, but that takes time and effort. And so there's really no proper limits. So, there should be some way of indexing rent increases to wages, to Yeah, something. absolutely. Yeah. But I agree that rents, and even, I'm not saying, I don't vouch for the United Nations to be the ultimate No. body, but even the United Nations says that you shouldn't be spending more than 30% of your income in rent. On rent. And in New Zealand, low-income workers and people on the benefit are spending up to 70% of their income in rent. When I was in the minimum wage, that's what I was spending, and Yeah. people who I work with on the benefit are spending more than 70% sometimes. So Yeah. it leaves you with very little to pay for your power. And if you live in an uninsulated home, that's going to be what most of your wages are Yeah. going to go into. Yeah, absolutely. And especially this part of the world, Auckland, in winter tends to be so damp. And even, it's so much more difficult to heat a damp space than it is to heat up a dry space. So, power bills are really huge, which is... Yeah, the people are already struggling with the rent. Yeah. And on top of that, because your house is not properly insulated, And then you pay extra bill for the electricity. we pay And the- fuel tax, we pay, everything is just too expensive. So a lot of work that the government, while this is a good move, but the government has a lot more to do in this area. And the government also, one of the things that hasn't really been brought up a lot is the fact that the government is giving Housing New Zealand a few extra years to get their properties insulated compared to private properties. And this Okay. is quite problematic because ultimately some of our most vulnerable families I live in didn't housing. realize that. Yeah, I so, didn't know that so either, the yeah. private property owner can go for longer than... No, Housing No, New the Zealand other can one. go for longer. Yeah. Oh, okay. But this is the public housing that we should, if we had public housing that was properly insulated, more people would probably support it. It's the fact that the government has made public housing such a negligent option that a lot of people don't like it. We should be leading by making public housing some of the best housing in the country rather than making it the worst. Yeah, Because then exactly. people would be supporting building more state homes rather than demolishing them. Yeah, and then the rents go into the treasury or the public funds or whatever, and then that money gets used again for the public needs Absolutely. rather than going into a private. And the hospitals pocket. end up not having to be so overcrowded and under-resourced because so many kids are having to go for respiratory infections they should have never gotten in the first place. So not you in end the up first saving world money in the long run Yeah, exactly. by insulating homes. Yeah. So absolutely, a lot. So in the very near future, is there any campaigns planned by AAAP towards this? What we've been focusing on at the moment is getting people's incomes up, so increasing benefit levels and ending benefit sanctions. We know that this has a direct effect in people's abilities to meet the costs of rent, to meet the costs of power. But we've always been very clear when we've spoken in media about the housing crisis that rent controls is one of the bare minimum things we think need to happen. And we also have talked about the fact that we do need more state housing because state housing is sort of what we call income-related rent. So it means you pay a proportion of your income in rent. And that's technically what should be happening, and that protects low-income people, but also make sure that if you do have a better paid job, that you're paying your fair share into your rent. And so income, contribute according to your ability and receive according to your needs. Yes. So that's one of the things that would help address the issue. But it's not just about building more public housing or rent controls, it's also ensuring that the houses are of good quality. So step in the right direction with this announcement, but more work is needed. Absolutely. All right. So on to next
thing that's happening with the government, the proposal that they've put out for introducing capital gains tax, which we talked about it in a fair amount of detail last week. You know, what it means and what the government wants to do, and whether it goes far enough or not. I mean, personally, I think that really one person, one family should only have one home. house. You know, how many houses can you live in at the same time? That's my logic. So really, people shouldn't, maybe under exceptional circumstances, but generally people shouldn't be allowed to have more than one home. There's no need. So that's kind of where I'm coming from. But anyway, so there's also been a lot of talk about, you know, should this capital gains tax be introduced? People who rent out properties, private properties, so they will be putting rents up ultimately. So again, it's the ordinary working class people who suffer. So, you know, how do you see that? Well, I mean, it's another example of in New Zealand how landlords can push the costs to ordinary working class people, and this is why we don't just need a capital gains tax, but actually rent controls and other measures to stop landlords from doing that. Yeah. And like you say, Anu, it's about whether we see homes as places to live in, as a fundamental human right, or as something to make a profit out of. And, you know, I think homes are places to live in, not investments. And the moment you start seeing them as investments is where you start having those conversations about how much money can you make of selling a home, buying a home, and you stop forgetting that there's people out there in the streets that just simply don't have access to them. And look, the capital gains taxes, we've been talking about this in New Zealand for almost 10 years. I mean, finally we had an independent body that told the government that they should do it. I think the government should stop pussyfooting around and actually just do it. I can't believe we've been discussing this, and like there's been 3 elections now that we've talked about it. So I think it's about time it happens. And it's not going to affect most people. It's only going to affect the people that have multiple properties. That's not most of including us. our politicians. Including our politicians. Look, I don't think I'll ever be able to save up for a home. I think most people at the moment are struggling to even save up for like one home. So the people who are going to be affected by this are going to be a tiny proportion, and they're already well off. So it's not going to. It's not going to affect them that much, and you know they don't pay anything until and unless they sell that property and actually make a profit out of it. That's right. So it's a very small piece of the puzzle, and we're talking about MPs. I think one of our Indian MPs might have the most properties out of all the MPs. There was a table that was going around social media about a year, 2 years ago, and I think National Party was the worst, Labour second, and then it was New Zealand first, and I think Greens might have been at that stage. I think people like Marama Davidson didn't still have... She's one of the few non-homeowners. But it does tell you that, you know, the fact that people in the National and Labour Party are mostly multiple homeowners, and these are the people in power making those decisions. So, it kind of tells you what is driving them to maybe not want to introduce a capital gains tax. I mean, it's an analogy that I draw is like, you know, a lot of the times you hear about the large corporates, giants, like, you know, this year they had this much increase in their profit. I'm kind of thinking, but they still got a profit. It's not as if they made a loss. So it's the same sort of thing, like, you know, that they might have less money in their pocket, but they will still they'll be above zero. That's what I'm saying. You know, they won't be with a negative figure. Well, that's what John Perkins say, corporacy, because you come from the banker or a big corporation in the politics, and you leave politics and go back to the banks, like John Keyes. He came from the bank to the politics, back to and the bank. then from politics back to banks, and the banks are running the property show. Running the show, That's how they. Oh, and you know, I mean, we work on welfare, and politicians and former ministers or prime ministers are some of the people that receive the most welfare assistance after retiring from politics. You know, they get access to free international travel, well, free domestic travel actually, and get access to all these perks. Meanwhile, you know, people in poverty are getting declined $100 food assistance that would make the difference between them being able to eat or not. So I agree. I think our political class is coming
and it shouldn't be coming, but it is coming from a very privileged and rich sector. Yes. And that's when you get that, you actually end up with the policies that reflect their backgrounds, which is policies that benefit landlords, policies that benefit the rich, not policies that benefit most people. Disconnected. That's what they are. Yeah. So I guess the message there should be we need more working class people in politics and in parliament so they can actually take care of their fellow working class people. Yeah, and to imagining put it very broadly. At the very Oversimplified. least, and imagining that things can be different. I think you know Parliament has only been around for a little bit over 100 years in New Zealand, and we used to think back in the days that monarchies were going to be there forever, and then one day they weren't. So we should always be open to different political systems and ways of organizing. What Anu said was basically the dictatorship of proletariat. So. To put it in another way, yes. through parliament, okay. All right. Will working class dictate the decision, you know, for the country rather than the rich elite. So I guess we've still got some time. So we thought, with yourself being from Mexico and the situation in Venezuela at the moment, we'd talk about that. But before we go on to that, is there anything you want to add to the topics we've been discussing in case we've missed something important? Yeah, I think on tax, what I find important is that we need to have a conversation about, I mean, tax in general, but, you know, we have a government, not just the Labour government, but even previous national governments that have introduced a lot of taxes. You know, there's the fuel tax, tax on tobacco, tax on alcohol, and all of these taxes, who they affect is actually ordinary people. The proper term for those taxes is flat tax, which means everybody pays the same proportion for something. We're not really talking about the taxes that would affect the rich and then not affect the rest of us. And I know that capital gains tax is one of them, but actually there's a lot of other taxes that even some other countries started introducing. So people that have shares in big companies, when they buy those shares and sell those shares, they don't pay taxes. We could be talking about those things. So, you know, it's not all taxes made the same. I don't believe in the phrase tax is love, because there's a lot of taxes that affect people, working class people, quite badly, like the fuel tax. So again, I think we can be supportive of the capital gains tax, but also have conversations about some of the other taxes and why they're not good. Well, the thing which discussed me the most was some of those share and bonds. It's not even invested in some sort of company who's making something. These are the financial product. It's a money, right? And you exchange the money and you make more money. This is the system we live in. You're making money out of the money and not even paying even that exchange any taxes. Oh, totally. And, you know, people in the work that I do in welfare, you know, people accuse people who are taking assistance of work and income of, you know, being lazy and on the dole and getting an income for doing nothing. Common narrative. Very common narrative. Most of these people actually are doing work. They're just doing unpaid work. Many of these people are mothers or caregivers. They volunteer in their communities. That is work. It's just work that is not often recognized, but it is hard work. Many of the people you just talked about, the ones who have shares, the landlords, many of them are not really doing paid work either. They just sit and receive profits out of the shares. Many of these people inherited that shares. They didn't even create it themselves. So, you know, when we talk about the people in poverty as though they're lazy, we've got to remember that many of the rich people are the ones that are pretty lazy. There's no doubt. What you said, just relating to that, is so the rich, as you said, they think they're smart. There's a book we're going to discuss in the next few weeks. We're going to make a start on this book soon. So because they have a money, they can hire expensive accountants, and that accountant will tell you every single loophole, because we live in a capitalist society, and there are loopholes where they can extort money and not paying hardly any taxes to the government. But for the poor man, the tax is fixed on the salary, right? So nothing you could do on a fuel tax, nothing you could do on a GST. But these guys can claim
every single cent from the government hardly pay any taxes. So you're absolutely right. They actually they are not actually doing any sort of There's intelligent no work. creative. Yeah. Yeah, there's no creation. You're just like making money out of money, like I was saying earlier. Yeah. Okay, no, yeah, that's very good. Some very good points for the work that needs to happen in the future. And the government, we should all start holding the government accountable. A lot of us already do, I guess, but through our shows we try to make our listeners aware so that they can have the know-how and hopefully one day be in a position where they can challenge their local MPs, for example, the councillors and what have you. I think So, probably sum it up what you said, Ricardo, is the capital gain tax is all good, but that the government should have a cap on the rent. Yeah, it needs to be under control. And also what you said was really important, that rent cap should relate it to the income. Right? The rent increases should Rent be related increase, to yes. And the rents in general. Yeah, rent in general. Yes. And the rents in general. Yeah. And then we should be discussing other taxes as well, not just capital gains tax, because the working class end up paying much more in taxes than the rich do. Like a proportion of their income. Like the Facebook and the Apple and the Google, who have their offices in those tax havens. And pay the Apple don't even have an office in New Zealand, and they make millions of dollars from this country. There's a lot of we should push for capital gains tax, but we shouldn't make that the end or as they say, the silver bullet or the ultimate solution to our problems. That might be a diversion as well. Possibly. So just finally, very briefly about Venezuela. In the last 2-3 shows, we've been continuously talking about Venezuela and the situation there with our listeners. Just being from that part of the world, I think I'm interested to know how you view the situation, because we, on the odd occasion, we get accused of being very romantic about, it's nearly a socialist government, slightly different since we lost Hugo Chavez, but still much better than the many other governments. But I guess I want to hear from a Latin American, how do you see? Yeah, I think so. Our region, Latin America, has a long history of revolutions, of struggle against interventions by foreign powers. And just also to be honest, as many parts of the world, just very complicated politics, and lots of conflict and violence, etc. But I think what's happening in Venezuela at the moment should be for the Venezuelan people to resolve. And I think that's, no matter where you come from, I think that's what you're, if you respect people's ability to exert sovereignty upon themselves, you would be opposing the interference of the Americans and Venezuela. And I think, so, and like you say, Anu, I think we can be, the Venezuelan government has done a lot of really good things. They have provided a lot of social goods and social services, but they're not perfect, and we can be, I think as the left, we can be critical of some of those things while respecting the Venezuelan people's sovereignty to decide what the best future looks for them. And we always have to look with an eye of caution when we start hearing things about aid, humanitarian aid, humanitarian aid, because and what has happened not just in Venezuela but in Latin America throughout history is that the U.S. and some of all the global powers put sanctions on these countries, right? What this means is that these sanctions have, the people affected by the sanctions are often not the governments. It's actually ordinary people. And so the U.S., through the use of sanctions, has driven the prices of food and other ordinary goods to a really, really high point, which of course has made it difficult for the Venezuelan government to maintain peace, to maintain order. And then, after making life really difficult for ordinary Venezuelans, they offer them humanitarian aid. So you gotta wonder
what is this purpose, right? And of course the US wants to exert influence in the region. That should be a humanitarian aid. Yeah, and aid is one. You know, if you starve somebody and then you offer them food, of course they're going to take it. But you got to remember who was contributing to starving you in the first place. Yeah, just lift the sanctions instead. Hands off Venezuela, that's what hands off Venezuela, exactly. And hands off, and I mean, think, you know, I look at what's happening in many parts of the world at the moment where there is conflict, and you look at the influence behind it, and often it is countries like the US and even other countries like Russia, you know, as much as Russia has supported the Venezuelan, you know, they have a stake in those things. So because of the oil. Because of the oil. So when we say hands off, we do mean hands off to everybody. Not just the US. It's like, let the Venezuelan people decide what their future looks like. And it's the same thing for us in Mexico. We've had coups, military coups, and our neighbors in Guatemala and other countries throughout the history. And so, you know, until we're left to decide our own fate, we're going to continue having these sort of problems. But the US should definitely get out. Absolutely. Hands off Venezuela. That reminds me that here in Auckland on 16th of March, Saturday, we have a march taking place at 2 p.m. starting from Outria Square, going to the US Consulate on Customs Street. So that's an invitation to all our listeners. I think, we all need to participate in that so that we can show our solidarity with the people of Venezuela. And the solutions to what's happening in Venezuela, it's the same solutions to what's happening in many other parts of the world. I think it's so important for our different communities to come together, because at the end of the day, you know, my fight is your fight. And and the US has many fingers in many countries. We should work to get them out of there. Absolutely. So once again, thanks very much, Ricardo. It's been a great pleasure to have you on our show. So I have the difficult task of now translating everything you've said. I made copious notes, but I'll attempt to do justice in the translation, I hope. So thank you very much. Thank you both for having me. Thank you. Thank you, Ricardo. Cheers. तो दोस्तों ये सन रिकार्डो AAAP तो ऑकलैंड एक्शन अगेंस्ट पॉवर्टी तो ਜਿਹੜੇ ਸਾਡੇ ਨਾਲ ਗੱਲਬਾਤ ਕਰ ਰਹੇ ਸੀ तो ਅਸੀਂ ਇੱਕ ਛੋਟਾ ਜਿਹਾ ਬ੍ਰੇਕ ਲੈ ਕੇ ਦੁਬਾਰਾ ਫਿਰ ਤੁਹਾਡੇ ਨਾਲ ਹੋ ਜਾਵਾਂਗੇ तो ਇਸ ਤਰ੍ਹਾਂ ਹੀ ਤੁਸੀਂ ਸਾਡੇ ਨਾਲ ਬਣੇ ਰਹਿਣਾ ਪ੍ਰੋਗਰਾਮ ਰੇਡੀਓ ਇਨਕਲਾਬ ਵਿੱਚ लाहौर कराची लंदन में दिल्ली मुंबई बर्लिन में टोक्यो वॉशिंगटन में नीलम झेलम चिल्तन में जो शोशा जो कशका और जो ये फेम है सब पैसे की गेम है सब पैसे की गेम है सोते टैंक ते सब मरीना सड़क पार्क दे ठेके उतो मुफ्त जमीना सॉवरेंटी सिक्योरिटी और सेफ्टी के नाम पे सब पैसे की गेम है सब पैसे की गेम है वादे और तरक्की के भारी पाट है चक्की के तेरे दौरे मदनी मक्की के और यूएस का जो प्रेम है सब पैसे की गेम है सब पैसे की गेम है सब पैसे की गेम है IMF दी मदद वर्ल्ड बैंक दे कर्जे ADB दे TA UN दे मंसूबे
करप्शन गद्दारी ना अहली के ब्लेम में सब पैसे की गेम है सब पैसे की गेम है एक बार फिर सबका स्वागत है प्रोग्राम रेडियो इनकलाब विच तो दोस्तों ਤੁਸੀਂ ਗੱਲਬਾਤ ਸੁਣ ਰਹੇ ਸੀ ਰਿਕਾਰਡੋ ਦੀ ਜਿਹੜੇ ਕਿ ਆਕਲੈਂਡ ਐਕਸ਼ਨ ਅਗੇਂਸਟ ਪਾਵਰਟੀ ਤੋਂ ਨੇ तो ਉਹਨਾਂ ਦੀ ਗੱਲ ਦਾ ਬਿਲਕੁਲ ਸੰਖੇਪ ਰੂਪ ਵਿੱਚ ਮੈਂ ਅਨੁਵਾਦ ਕਰਾਂਗੀ ਉਸ ਤੋਂ ਬਾਅਦ ਸਾਡੇ ਜਿਹੜੇ ਬਾਕੀ ਵਿਸ਼ੇ ਨੇ ਉਹਨਾਂ ਤੇ ਗੱਲਬਾਤ ਕਰਾਂਗੇ तो ਉਹਨਾਂ ਨੇ ਆਪਣੀ ਸੰਸਥਾ ਬਾਰੇ ਦੱਸਿਆ ਕਿ 2010 ਵਿੱਚ AAAP ਫਾਰਮ ਹੋਈ ਔਰ ਇਹ ਵੋਲੰਟੀਅਰ ਸਾਰੇ ਇੱਥੇ ਕੰਮ ਕਰਦੇ ਨੇ ਇੱਕ ਮੇਰੇ ਖਿਆਲ ਕੋਆਰਡੀਨੇਟਰ ਜਿਹੜੇ ਨੇ ਉਹ ਸਟਾਫ ਨੇ ਬਾਕੀ ਸਾਰੇ ਵੋਲੰਟੀਅਰ ਨੇ ਉੱਥੇ ਜਿਹੜੇ ਕੰਮ ਕਰਦੇ ਨੇ ਤੋਂ ਇਹਨਾਂ ਦਾ ਜਿਹੜਾ ਮੇਨ ਕੰਮ ਹੈ ਉਹਦੇ ਵਿੱਚ ਕਿ ਜਿਹੜੇ ਸਾਡਾ ਬਿਲਕੁਲ ਦੱਬਿਆ ਕੁਚਲਿਆ ਵਰਗ ਨੇ ਜਿਹੜੇ ਲੋਕ ਗਰੀਬੀ ਵਿੱਚ ਰਹਿੰਦੇ ਨੇ ਕੰਮ ਕਰਨ ਦੇ ਬਾਵਜੂਦ ਗਰੀਬੀ 'ਚ ਰਹਿੰਦੇ ਨੇ ਉਹਨਾਂ ਨੂੰ ਬੈਨੀਫਿਟਸ ਦਾ ਜਿਹੜੀ ਸਰਕਾਰ ਇੱਥੇ ਭੱਤੇ ਦਿੰਦੀ ਹੈ ਉਹਨਾਂ ਦਾ ਸਹਾਰਾ ਲੈਣਾ ਪੈਂਦਾ ਹੈ ਸੋ ਉਹਨਾਂ ਦੀ ਮਦਦ ਕਰਦੇ ਨੇ ਪਲੱਸ ਲੋਕਾਂ 'ਚ ਇੱਕ ਜਾਗਰਤੀ ਪੈਦਾ ਕਰਨ ਦੀ ਕੋਸ਼ਿਸ਼ ਕਰਦੇ ਨੇ ਕਿ ਉਹਨਾਂ ਦੇ ਕੀ ਰਾਈਟਸ ਨੇ ਕੀ ਹੱਕ ਨੇ ਉਹਨਾਂ ਦੇ ਜਿਹੜਾ ਹਾਂ ਡੈਮੋਕ੍ਰੇਸੀ 'ਚ ਜਿਹੜੀ ਸਰਕਾਰ ਸਾਨੂੰ ਵੈਲਫੇਅਰ ਪ੍ਰੋਵਾਈਡ ਕਰਦੀ ਹੈ ਜਦੋਂ ਜ਼ਰੂਰਤ ਪੈਂਦੀ ਹੈ तो ਉਹ ਸਾਰੀ ਜਦੋਜਹਿਦ ਕਰਦੇ ਨੇ ਉਸ ਤੋਂ ਇਲਾਵਾ ਜਿਹੜੇ ਇਹਨਾਂ ਦੀਆਂ ਉਹ ਤੇ ਕੇਸ ਵਰਕ ਹੈ ਇਹਨਾਂ ਦਾ ਪਰ ਔਨਗੋਇੰਗ ਬੇਸਿਸ ਤੇ ਜਿਹੜੀਆਂ ਪੋਲੀਟੀਕਲ ਕੈਂਪੇਨਸ ਇਹਨਾਂ ਦੀਆਂ ਚੱਲਦੀਆਂ ਰਹਿੰਦੀਆਂ ਨੇ ਉਹਦੇ ਵਿੱਚ ਕਿ ਜਿਹੜੇ ਸਰਕਾਰੀ ਭੱਤੇ ਮਿਲਦੇ ਨੇ ਉਹ ਵੱਧ ਹੋਣੇ ਚਾਹੀਦੇ ਨੇ ਉਹਨਾਂ ਦੀ ਜਿਹੜੀ ਦਰ ਹੈ ਉਹ ਵਧਣੀ ਚਾਹੀਦੀ ਹੈ ਔਰ ਜਿਹੜਾ ਉਹ ਭੱਤੇ ਦੇਣ ਲੱਗੀਆਂ ਜਿਹੜੀਆਂ ਉੱਪਰ ਕੰਡੀਸ਼ਨਸ ਲਗਾਈਆਂ ਜਾਂਦੀਆਂ ਸੈਂਕਸ਼ਨਸ ਕਾਫੀ ਲਗਾਈਆਂ ਜਾਂਦੀਆਂ ਨੇ ਖਾਸ ਕਰਕੇ ਜਿਹੜੀਆਂ ਸਿੰਗਲ ਮਦਰਸ ਨੇ ਉਹਨਾਂ ਨੂੰ ਕਾਫੀ ਤੰਗ ਕੀਤਾ ਜਾਂਦਾ ਸੋ ਉਹ ਲਿਫਟ ਹੋਣੀਆਂ ਚਾਹੀਦੀਆਂ ਨੇ ਔਰ ਦੂਸਰੀ ਇਹਨਾਂ ਨੇ ਵੀ ਗੱਲ ਕਹੀ ਕਿ ਕਿਉਂਕਿ ਇਹ ਵੋਲੰਟੀਅਰਸ ਤੇ ਇਹਨਾਂ ਦੀ ਸੰਸਥਾ ਚੱਲਦੀ ਹੈ ਇਹਨਾਂ ਨੂੰ ਹਰ ਵਕਤ ਵੋਲੰਟੀਅਰਸ ਦੀ ਜ਼ਰੂਰਤ ਰਹਿੰਦੀ ਹੈ ਉਹ ਵੀ ਇੱਕ ਬੜਾ ਵੱਡਾ ਐਸਪੈਕਟ ਹੈ ਇਹਨਾਂ ਦੇ ਕੰਮ ਦਾ ਤੋ ਜਿਹੜੇ ਤਿੰਨ ਵਿਸ਼ੇ ਇਹਨਾਂ ਨਾਲ ਅਸੀਂ ਡਿਸਕਸ ਕੀਤੇ ਇੱਕ ਤਾਂ ਸੀ ਕਿ ਜਿਹੜਾ ਕਿਰਾਏ ਦੇ ਘਰਾਂ 'ਚ ਇਨਸੂਲੇਸ਼ਨ ਦੀਵਾਰਾਂ 'ਚ ਔਰ ਫਰਸ਼ 'ਚ ਔਰ ਹੀਟਿੰਗ ਦਾ ਸੋਰਸ ਜਿਹੜਾ ਹੋਣਾ ਚਾਹੀਦਾ ਉਹ ਇਹਨਾਂ ਨੇ ਕਿਹਾ ਕਿ ਇੱਕ ਬੜਾ ਸ਼ਲਾਘਾਯੋਗ ਕਦਮ ਹੈ ਸਰਕਾਰ ਦਾ ਪਰ ਉਹਦੇ 'ਚੋਂ ਇਹ ਹੈ ਕਿ ਜਿਹੜੇ ਮਕਾਨ ਮਾਲਿਕ ਨੇ ਉਹਨਾਂ ਨੇ ਕਿਉਂਕਿ ਉਹਨਾਂ ਦਾ ਖਰਚਾ ਆਉਣਾ ਹੈ ਸਾਰਾ ਕੁਝ ਘਰਾਂ ਨੂੰ ਠੀਕ ਕਰਨ ਲਈ ਤਾਂ ਉਹਨਾਂ ਨੇ ਕਿਰਾਏ ਵਧਾ ਦੇਣੇ ਆ ਸੋ ਉਹਦੇ 'ਚ ਚਾਹੁੰਦੇ ਨੇ ਕਿ ਸਰਕਾਰ ਇਸ ਤੋਂ ਅੱਗੇ ਹੋਰ ਕਦਮ ਚੁੱਕੇ ਕਿ ਉਹਦੇ ਤੇ ਇੱਕ ਕੈਪ ਇੱਕ ਲਿਮਿਟ ਲੱਗੇ ਕਿ ਕਿਰਾਏ ਕਿੰਨੇ ਵਧਣੇ ਚਾਹੀਦੇ ਨੇ ਕਿਉਂਕਿ ਇਸ ਵਕਤ ਜਿਹੜਾ ਕੋਈ ਲਿਮਿਟ ਨਹੀਂ ਹੈ ਸਿਰਫ ਇਹ ਹੈ ਕਿ ਸਾਲ 'ਚ ਦੋ ਤੋਂ ਵੱਧ ਵਾਰੀ ਕਿਰਾਇਆ ਨਹੀਂ ਵਧਾਇਆ ਜਾ ਸਕਦਾ ਪਰ ਉਹ ਕਿੰਨਾ ਵੱਧਦਾ ਹੈ ਉਹਦਾ ਕੋਈ ਕਾਨੂੰਨ ਨਹੀਂ ਹੈ ਸੋ ਇਹ ਚਾਹੁੰਦੇ ਨੇ ਕਿ ਉਹ ਜਿਹੜੀ ਵਰਕਰਸ ਦੀ ਤਨਖਾਹ ਹੈ ਉਹਦੇ ਨਾਲ ਲਿੰਕਡ ਹੋਣਾ ਚਾਹੀਦਾ ਕਿ ਜਿਸ ਪਰਸੈਂਟੇਜ ਨਾਲ ਤਨਖਾਹ ਵੱਧਦੀ ਹੈ ਉਸ ਪਰਸੈਂਟੇਜ ਤੋਂ ਜ਼ਿਆਦਾ ਜਿਹੜਾ ਵ੍ਰਿੱਧੀ ਹੈ ਉਹ ਨਹੀਂ ਹੋਣੀ ਚਾਹੀਦੀ ਕਿਰਾਇਆਂ ਦੇ ਵਿੱਚ ਤੋ ਯੂਨਾਈਟਿਡ ਨੇਸ਼ਨ ਦਾ ਉਹਨਾਂ ਨੇ ਇੱਕ ਅੰਕੜਾ ਦਿੱਤਾ ਕਿ ਜਿੰਨਾ ਵੀ ਅਸੀਂ ਕਮਾਉਂਦੇ ਆ ਉਹਦਾ 30% ਤੋਂ ਜ਼ਿਆਦਾ ਸਾਨੂੰ ਕਿਰਾਏ 'ਚ ਉਹ ਨਹੀਂ ਜਾਣਾ ਚਾਹੀਦਾ ਤੋ ਇੱਥੇ ਨਿਊਜ਼ੀਲੈਂਡ ਦੇ ਇਸ ਵਕਤ ਇਹ ਹਾਲਾਤ ਨੇ ਕਿ ਕਾਫੀ ਸਾਰੇ ਲੋਕ ਆਪਣੀ ਜਿਹੜੀ ਉਹਨਾਂ ਦੀ ਆਮਦਨ ਹੈ ਉਹਦਾ 70% ਜਿਹੜਾ ਉਹ ਕਿਰਾਇਆਂ ਵਿੱਚ ਦੇ ਰਹੇ ਨੇ ਔਰ ਉਸ ਤੋਂ ਉੱਪਰ ਜਿਹੜਾ ਇੱਥੇ ਫਿਊਲ ਟੈਕਸ ਰੀਸੈਂਟਲੀ ਆਕਲੈਂਡ 'ਚ ਲਗਾਇਆ ਗਿਆ ਔਰ ਬਾਕੀ ਜਨਰਲੀ ਜਿਹੜੀ ਮਹਿੰਗਾਈ ਬਹੁਤ ਜ਼ਿਆਦਾ ਹੈ ਉਹ ਜਦੋਂ ਅਸੀਂ ਸਾਰਾ ਕੁਝ ਇਕੱਠਾ ਕਰਦੇ ਹਾਂ ਤਾਂ ਆਮ ਜਿਹੜਾ ਇੱਕ ਕਿਰਤੀ ਹੈ ਉਹ ਕਾਫੀ ਉਹਦੇ ਹਾਲਾਤ ਜਿਹੜੇ ਖਰਾਬ ਨੇ ਇੱਕ ਅਸੀਂ ਫਸਟ ਵਰਲਡ ਕੰਟਰੀ 'ਚ ਇੱਕ ਵਿਕਸਿਤ ਦੇਸ਼ 'ਚ ਰਹਿ ਰਹੇ ਹਾਂ ਉੱਥੇ ਇਹ ਹਾਲਾਤ ਨੇ ਔਰ ਜਿਹੜੇ ਕਿਰਾਇਆਂ ਦੀ ਘਰਾਂ ਦੀ ਗੱਲ ਜਿਹੜੀ ਇੰਟਰੋਡਿਊਸ ਕੀਤਾ ਗਿਆ ਨਵਾਂ ਉਹ ਇੱਥੇ ਸਰਕਾਰੀ ਜਿਹੜੇ ਕਿਰਾਏ ਦੇ ਘਰ ਨੇ ਉਹ ਹਾਊਸਿੰਗ ਨਿਊਜ਼ੀਲੈਂਡ ਸੰਸਥਾ ਹੈ ਸਰਕਾਰ ਦੀ ਜਿਹੜੀ ਉਹਨਾਂ ਦੇ ਥਰੂ ਕਿਰਾਏ ਤੇ ਘਰ ਦਿੱਤੇ ਜਾਂਦੇ ਨੇ ਲੋੜਵੰਦ ਲੋਕਾਂ ਨੂੰ ਸੋ ਉਹ ਜਿਹੜਾ ਨਵਾਂ ਪਾਸ ਕੀਤਾ ਗਿਆ ਉਹ ਹਾਊਸਿੰਗ ਨਿਊਜ਼ੀਲੈਂਡ ਨੂੰ ਜ਼ਿਆਦਾ ਟਾਈਮ ਦਿੱਤਾ ਹੈ ਸਰਕਾਰ ਨੇ ਆਪਣੀ ਏਜੰਸੀ ਨੂੰ ਬਹੁਤ ਜ਼ਿਆਦਾ ਗਲਤ ਗੱਲ ਹੈ ਕਿਉਂਕਿ ਕਹਿੰਦੇ ਲੀਡ ਬਾਈ ਐਗਜ਼ਾਮਪਲ ਹਾਂ ਇਹਨਾਂ ਨੂੰ ਆਪਣੀ ਏਜੰਸੀ ਨੂੰ ਪਹਿਲੇ ਕਰਨਾ ਚਾਹੀਦਾ ਸੀਗਾ ਉਹਨਾਂ ਨੂੰ ਜ਼ਿਆਦਾ ਸਮਾਂ ਦਿੱਤਾ ਗਿਆ ਹੈ ਉਹ ਘਰਾਂ ਨੂੰ ਇਨਸੂਲੇਟ ਔਰ ਨਿੱਘੇ ਕਰਨ ਲਈ ਪ੍ਰਾਈਵੇਟ ਜਿਹੜੇ ਨੇ ਮਕਾਨ ਮਾਲਕ ਉਹਨਾਂ ਤੇ ਥੋੜਾ ਟਾਈਮ ਹੈ ਉਹਨਾਂ ਨੂੰ ਦਿੱਤਾ ਇਹਨਾਂ ਨੇ ਔਰ ਜਿਹੜੇ ਠੰਡੇ ਜਾਂ ਸਲਾਬੇ ਹੋਏ ਘਰ ਨੇ ਉਹਨਾਂ 'ਚ ਰਹਿਣ ਦਾ ਜਿਹੜਾ ਨੁਕਸਾਨ ਹੈ ਉਹ ਵੀ ਉਹਨਾਂ ਨੇ ਗੱਲ ਕੀਤੀ ਕਿ ਉਹ ਜਿਹੜੀ ਮੋਲਡ ਜਾਂ ਉੱਲੀ ਟਾਈਪ ਲੱਗ ਜਾਂਦਾ ਉਹਦੇ ਨਾਲ ਸਾਹ ਦੀਆਂ ਬੜੀਆਂ ਪ੍ਰੋਬਲਮਸ ਹੁੰਦੀਆਂ ਨੇ ਅਸਥਮਾ ਔਰ ਹੋਰ ਸਾਹ ਨਾਲ ਰਿਲੇਟਡ ਖਾਸ ਕਰਕੇ ਬੱਚਿਆਂ ਨੂੰ ਔਰ ਬਜ਼ੁਰਗਾਂ ਨੂੰ ਉਹ ਬਹੁਤ ਦਿੱਕਤ ਆਉਂਦੀ ਹੈ ਤੋ ਸਰਦੀਆਂ 'ਚ ਇੱਥੇ ਹਰ ਸਰਦੀਆਂ 'ਚ ਅਸੀਂ ਸਿਆਲ 'ਚ ਦੇਖਦੇ ਹਾਂ ਕਿ ਖਬਰਾਂ ਹੁੰਦੀਆਂ ਨੇ ਕਿ ਹਸਪਤਾਲਾਂ 'ਚ ਜਿਹੜੇ ਲੋਕੀ ਐਡਮਿਟ ਹੋਣੇ ਜ਼ਿਆਦਾ ਹੋ ਜਾਂਦੇ ਨੇ ਉਹਨਾਂ ਦਿਨਾਂ 'ਚ ਤੋ ਜਿਹੜਾ ਉਹ ਬੋਝ ਹੈ
ਪਬਲਿਕ ਸੈਕਟਰ ਤੇ ਵੱਧਦਾ ਹੈ ਕਿਉਂਕਿ ਜਿਹੜਾ ਸਾਡਾ ਹੈਲਥ ਫ੍ਰੀ ਹੈਲਥ ਪਬਲਿਕ ਹੈਲਥ ਸਰਵਿਸ ਹੈ ਜਿਹੜੀ ਉਹਦੇ ਤੇ ਬੋਝ ਵੀ ਜ਼ਿਆਦਾ ਪੈਂਦਾ ਸੋ ਬਿਹਤਰ ਇਹ ਹੋਵੇ ਕਿ ਪਹਿਲਾਂ ਹੀ ਅਗਰ ਸਰਕਾਰ ਜਿਹੜੀ ਹੈ ਖੁਦ ਚੰਗੇ ਘਰ ਹਾਊਸਿੰਗ ਨਿਊਜ਼ੀਲੈਂਡ ਦੇ ਥਰੂ ਬਣਾਏ ਕਿਰਾਏ ਤੇ ਦੇਣ ਵਾਲੇ ਤਾਂ ਕਿ ਬਾਕੀ ਜਿਹੜੇ ਪਬਲਿਕ ਸੈਕਟਰ ਨੇ ਅਦਾਰੇ ਨੇ ਉਹਨਾਂ ਤੇ ਉਹਨਾਂ ਬੋਝ ਨਾ ਪਵੇ ਔਰ ਲੋਕ ਵੀ ਸਿਹਤਮੰਦ ਨਹੀਂ ਉਹਨਾਂ ਨੂੰ ਵੈਸੇ ਵੀ ਉਹਨਾਂ ਨੂੰ ਵੀ ਕੰਪੀਟੀਸ਼ਨ ਚ ਹੋਣਗੇ ਨਾ ਕਿਉਂਕਿ ਕੰਪੀਟੀਸ਼ਨ ਵਿਸ਼ਵਾ ਸਕਦੇ ਨਾ ਇਹ ਹਾਂਜੀ ਹਾਂ ਫਿਰ ਉਹਨਾਂ ਨੂੰ ਵੀ ਘਰ ਆਪਣੇ ਠੀਕ ਕਰਨੇ ਪੈਣਗੇ ਸੋ ਜ਼ਿੰਮੇਵਾਰੀ ਇਹਦੇ ਵਿੱਚ ਇਹਨੂੰ ਜੀ ਐਡ ਹੋਰ ਕਰਨਾ ਚਾਹਾਂਗਾ ਕਿ ਪਹਿਲਾਂ ਹੀ ਉਹ ਜਿਵੇਂ ਦੱਸ ਰਹੇ ਨੇ ਕਿ 60 ਤੋਂ ਲੈ ਕੇ 70% ਜਿਹੜੀ ਇਨਕਮ ਆ ਉਹ ਕਿਰਾਇਆਂ 'ਚ ਚਲ ਜਾਂਦੀ ਹੈ ਤੇ ਉਹਦੇ ਨਾਲ ਫਿਰ ਜਿਹੜਾ ਇਲੈਕਟ੍ਰਿਸਿਟੀ ਦਾ ਖਰਚਾ ਹਾਂ ਉਹ ਵੀ ਵੱਧਦਾ ਹਾਂ ਬਿਲਕੁਲ ਇੱਕ ਹਾਂ ਜਿਹੜਾ ਹੋਰ ਉਹਨਾਂ ਦੇ ਬੋਝ ਹਾਂ ਉਹ ਬੋਝ ਹੈ $300-400 ਪ੍ਰਤੀ ਮਹੀਨਾ ਆਮ ਜੀ ਗੱਲ ਹੈ ਸਰਦੀਆਂ ਦੇ ਮੌਸਮ 'ਚ ਇੱਥੇ ਨਿਊਜ਼ੀਲੈਂਡ 'ਚ ਬਿੱਲ ਆਉਣਾ ਇੱਕ ਪਰਿਵਾਰ ਲਈ ਤੋ ਹਾਂ ਉਹਦੇ ਵਿੱਚ ਇਹ ਵੀ ਕਹਿ ਰਹੇ ਨੇ ਕਿ ਜਿਹੜੀ ਸਮੱਸਿਆ ਹੈ ਉਹ ਜਿਹੜੇ ਲੋਕ ਪ੍ਰਾਈਵੇਟ ਤੌਰ ਤੇ ਜਿਹੜੇ ਇਨਵੈਸਟ ਕਰਦੇ ਨੇ ਪ੍ਰਾਪਰਟੀ 'ਚ ਉਹ ਵੀ ਇੱਕ ਬੜੀ ਵੱਡੀ ਸਮੱਸਿਆ ਹੈ ਕਿ ਉਹ ਇਹਨੂੰ ਇੱਕ ਮੁਨਾਫਾ ਬਣਾਉਣ ਵਾਲੀ ਮਸ਼ੀਨ ਬਣਾਇਆ ਗਿਆ ਇਹ ਸਾਰੇ ਕੰਮ ਨੂੰ ਹਾਲਾਂਕਿ ਜਿਹੜੇ ਮਕਾਨ ਹੈ ਉਹ ਇੱਕ ਘਰ ਦੀ ਤਰ੍ਹਾਂ ਇੱਕ ਪਰਿਵਾਰ ਇੱਕ ਵਿਅਕਤੀ ਕੋਲ ਇੱਕ ਮਕਾਨ ਹੋਣਾ ਚਾਹੀਦਾ ਰਹਿਣ ਲਈ ਸੋ ਵਿਕਸਿਤ ਦੇਸ਼ਾਂ ਵਿੱਚ ਉਹਨਾਂ ਨੇ ਕਿਹਾ ਕਿ ਨਿਊਜ਼ੀਲੈਂਡ ਜਿਹੜਾ ਹੈ ਇਹ ਸਭ ਤੋਂ ਅੱਗੇ ਹੈ ਪ੍ਰਾਪਰਟੀ ਇਨਵੈਸਟਮੈਂਟ 'ਚ ਕਿਉਂਕਿ ਰੈਗੂਲੇਸ਼ਨ ਬਹੁਤ ਘੱਟ ਨੇ ਔਰ ਉਹ ਜਿਹੜੇ ਅਸੀਂ ਪੂੰਜੀਵਾਦੀ ਇੱਕ ਸਿਸਟਮ 'ਚ ਰਹਿੰਦੇ ਆ ਗਲੋਬਲੀ ਉਹ ਬਾਕੀ ਪੂੰਜੀਵਾਦੀ ਦੇਸ਼ਾਂ ਦੇ ਮੁਕਾਬਲੇ ਈਵਨ ਪੂੰਜੀਵਾਦੀ ਖੁਦ ਕਹਿ ਰਹੇ ਨੇ ਕਿ ਇਹ ਸਹੀ ਵਰਤਾਰਾ ਨਹੀਂ ਹੈ ਜਿਹੜਾ ਨਿਊਜ਼ੀਲੈਂਡ 'ਚ ਚੱਲ ਰਿਹਾ ਪ੍ਰਾਪਰਟੀ ਦਾ ਇਹ ਜਿਹੜਾ ਸਪੈਕੂਲੇਸ਼ਨ ਦਾ ਔਰ ਇਨਵੈਸਟਮੈਂਟ ਦਾ 1972 ਦੇ ਵਿੱਚ ਕੈਨੇਡਾ ਨੇ ਲਾਗੂ ਕਰਤਾ ਸੀਗਾ ਜਿਹੜਾ ਟੈਕਸ ਵਾ ਆਪਣਾ ਕੈਪੀਟਲ ਗੇਨ ਟੈਕਸ ਤੇ OECD ਦੇ ਜਿਹੜੇ ਡਿਵੈਲਪ ਮੁਲਕ ਨੇ ਉਹਦੇ ਵਿੱਚ ਕੱਲਾ ਨਿਊਜ਼ੀਲੈਂਡ ਆ ਜਿੱਥੇ ਟੈਕਸ ਦੀ ਇੰਪਲੀਮੈਂਟੇਸ਼ਨ ਨਹੀਂ ਹੋਈ ਔਰ ਜਰਮਨੀ ਨੇ ਬਹੁਤ ਚਿਰਾਂ ਦਾ ਜਿਹੜਾ ਕਿਰਾਇਆਂ ਦੇ ਉੱਪਰ ਜਿਹੜਾ ਕੈਪ ਲਾਇਆ ਹੋਇਆ ਉਹਨਾਂ ਨੇ ਖਾਸ ਕਰਕੇ ਵਰਕਿੰਗ ਕਲਾਸ ਵਾਸਤੇ ਸੋ ਇਹ ਚੀਜ਼ਾਂ ਹੋ ਸਕਦੀਆਂ ਨੇ ਹਾਂਜੀ ਸੋ ਇਹ ਤੁਸੀਂ ਉਹ ਜਿਹੜੇ ਕਿਰਾਏ ਦੇ ਘਰ ਤੋਂ ਇਹਦੇ ਵਿੱਚ ਆਉਣ ਵਾਲੇ ਸਮੇਂ 'ਚ ਕੈਂਪੇਨਸ ਬਾਰੇ ਉਹਨਾਂ ਨੂੰ ਮੈਂ ਪੁੱਛਿਆ ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਜਿਹੜਾ ਔਨਗੋਇੰਗ ਬੇਸਿਸ ਤੇ ਉਹਨਾਂ ਦਾ ਚੱਲ ਰਿਹਾ ਕਿ ਲੋਕਾਂ ਦੀ ਜਿਹੜੇ ਕਿਰਤੀ ਕੰਮ ਕਰਨ ਵਾਲੇ ਲੋਕ ਨੇ ਉਹਨਾਂ ਦੀ ਇਨਕਮ ਜਿਹੜੀ ਹੈ ਆਮਦਨ ਵਧਣੀ ਚਾਹੀਦੀ ਹੈ ਤਾਂ ਕਿ ਉਹ ਇੱਕ ਖੁਸ਼ਹਾਲ ਤਰੀਕੇ ਨਾਲ ਆਪਣੀ ਜ਼ਿੰਦਗੀ ਬਸਰ ਕਰ ਸਕਣ ਔਰ ਜਿਹੜੇ ਬੈਨੀਫਿਸ਼ਰੀ ਨੇ ਜਾਂ ਜਿਨ੍ਹਾਂ ਨੂੰ ਉਹ ਸਰਕਾਰੀ ਭੱਤੇ ਮਿਲਦੇ ਨੇ ਉਹਨਾਂ 'ਚ ਵੀ ਵਾਧਾ ਹੋਣਾ ਚਾਹੀਦਾ ਹੈ ਕਿਉਂਕਿ ਅਗਰ ਬਾਕੀ ਸਾਰੀਆਂ ਚੀਜ਼ਾਂ ਦੀ ਕੀਮਤ ਵੱਧਦੀ ਹੈ ਤਾਂ ਤੁਹਾਡੀ ਆਮਦਨ ਨਹੀਂ ਵੱਧਦੀ ਤਾਂ ਓਬਵੀਅਸਲੀ ਉਹ ਅਮੀਰ ਗਰੀਬ ਦਾ ਜਿਹੜਾ ਪਾੜਾ ਹੈ ਉਹ ਵੱਧਦਾ ਜਾਏਗਾ ਪਲੱਸ ਜਿਹੜੇ ਸਰਕਾਰ ਦੇ ਘਰ ਨੇ ਸਟੇਟ ਹਾਊਸਿੰਗ ਹੈ ਉਹ ਵੀ ਵਧਣੇ ਚਾਹੀਦੇ ਨੇ ਉਹਨਾਂ ਦੀ ਗਿਣਤੀ ਮਾਤਰਾ ਵਧਣੀ ਚਾਹੀਦੀ ਹੈ ਅਸੀਂ ਪਹਿਲੇ ਵੈਨਜ਼ੁਏਲਾ ਦੀ ਗੱਲ ਕਰਦੇ ਹਟੇ ਆ ਉਹ ਗਰੀਬ ਉਹਨਾਂ ਨੂੰ ਗਰੀਬ ਦੇਸ਼ ਹੀ ਦੱਸਦੇ ਨੇ ਬਾਕੀ ਸਾਰੇ ਵੈਨਜ਼ੁਏਲਾ ਨੂੰ ਕਿਉਂਕਿ ਆਲਮੋਸਟ ਸੋਸ਼ਲਿਜ਼ਮ ਵਾਲੀ ਸਰਕਾਰ ਹੈ ਉੱਥੇ ਅਸੀਂ ਜਿਸ ਤਰ੍ਹਾਂ ਗੱਲ ਕਰਦੇ ਹਟੇ ਕਿ ਪਰਫੈਕਟ ਨਹੀਂ ਹੈ ਉਹਨਾਂ ਨੇ ਵੀ ਇੱਕ ਸਾਲ 'ਚ 1 ਮਿਲੀਅਨ ਘਰ ਬਣਾ ਲਿਆ ਸੀ ਉਹਨਾਂ ਦੇ ਹਾਲਾਤ ਜਿਨ੍ਹਾਂ ਦੇ ਇੰਨੇ ਸੁਖਾਵੇਂ ਹਾਲਾਤ ਨਹੀਂ ਦੱਸੇ ਜਾਂਦੇ ਸਰਕਾਰ ਦੇ ਹਾਂ ਸਰਕਾਰੀ ਘਰ ਔਰ ਜਿਨ੍ਹਾਂ ਤੇ ਸੀਮੈਂਟ ਲੋਹੇ ਦੀਆਂ ਸੈਂਕਸ਼ਨ ਲਾਈਆਂ ਗਈਆਂ ਕੋਈ ਮੁਲਕ ਉਹਨਾਂ ਨੇ 1 ਮਿਲੀਅਨ ਉਹਨਾਂ ਨੇ ਐਕਸਪੋਰਟ ਨਹੀਂ ਜੇ ਉਹਨਾਂ ਨੂੰ ਇਹ ਸੈਂਕਸ਼ਨ ਉਹਨਾਂ ਤੇ ਨਾ ਹੋਣ ਅਮਰੀਕਾ ਵਰਗੇ ਮੁਲਕਾਂ ਵੱਲੋਂ ਤੇ ਉਹ ਕੀ ਕਰ ਸਕਦੇ ਨੇ ਬਿਲਕੁਲ ਉਸ ਤੋਂ ਬਾਅਦ ਇਹਨਾਂ ਦਾ ਇਹ ਸੀਗਾ ਕਿ ਇੱਕ ਸ਼ੁਰੂਆਤ ਲਈ ਵਧੀਆ ਸ਼ਲਾਘਾਯੋਗ ਕਦਮ ਹੈ ਇਹ ਜਿਹੜਾ ਰੈਂਟਲ ਘਰਾਂ ਦਾ ਪਲੱਸ ਕੈਪੀਟਲ ਗੇਨਸ ਟੈਕਸ ਦੀ ਇੰਟਰੋਡਕਸ਼ਨ ਦਾ ਵੀ ਪਰ ਸਰਕਾਰ ਨੂੰ ਇਹਦੇ ਤੇ ਹੋਰ ਜ਼ਿਆਦਾ ਕੰਮ ਕਰਨ ਦੀ ਲੋੜ ਹੈ ਕਿ ਇੱਕ ਤਾਂ ਕਿ ਰੈਂਟ ਜਿਹੜਾ ਮੈਕਸਿਮਮ ਉਹਦੇ ਤੇ ਕੈਪ ਲੱਗੇ ਔਰ ਪਲੱਸ ਜਿਹੜੀ ਕੈਪੀਟਲ ਗੇਨਸ ਟੈਕਸ ਦੀ ਸਾਡੀ ਡਿਸਕਸ਼ਨ ਹੋਈ ਉਹਦੇ 'ਚ ਵੀ ਇਹ ਸੀਗਾ ਕਿ ਜਿਨ੍ਹਾਂ ਜਿਹੜੇ ਪਹਿਲਾਂ ਹੀ ਅਮੀਰ ਨੇ ਕਿਉਂਕਿ ਕੈਪੀਟਲ ਗੇਨ ਟੈਕਸ ਜਿਹਦੇ ਕੋਲ ਸਿਰਫ ਇੱਕ ਪ੍ਰਾਪਰਟੀ ਹੈ ਜਿਹਦੇ 'ਚ ਖੁਦ ਰਹਿੰਦੇ ਨੇ ਉਹਨਾਂ ਨੂੰ ਤਾਂ ਕੈਪੀਟਲ ਗੇਨ ਟੈਕਸ ਨਹੀਂ ਲੱਗ ਸਕਦਾ ਜਿਨ੍ਹਾਂ ਕੋਲ ਇੱਕ ਤੋਂ ਵੱਧ ਪ੍ਰਾਪਰਟੀ ਜਾਂ ਸਰਟਨ ਹੋਰ ਤਰੀਕਿਆਂ ਦੇ ਐਸੈਟਸ ਨੇ ਜਦੋਂ ਉਹ ਉਹਨਾਂ ਨੂੰ ਵੇਚਣਗੇ ਔਰ ਮੁਨਾਫਾ ਉਹਦੇ 'ਚ ਹੋਣਗੇ ਉਹਦੇ 'ਚ ਟੈਕਸ ਲੱਗੇਗਾ ਸੋ ਜਿਹਦੇ ਕੋਲ ਪਹਿਲਾਂ ਹੀ ਇੰਨਾ ਸਰਪਲਸ ਸਰਮਾਇਆ ਹੈ ਕਿ ਉਹ 2 4 8 10 ਉਸ ਤੋਂ ਵੀ ਜ਼ਿਆਦਾ ਘਰ ਮਕਾਨ ਕੋਈ ਖਰੀਦ ਸਕਦਾ ਤਾਂ ਉਹਨੂੰ ਉਹ ਟੈਕਸ ਲੱਗਣ ਨਾਲ ਕੋਈ ਜ਼ਿਆਦਾ ਫਰਕ ਨਹੀਂ ਪੈਣਾ ਬਿਲਕੁਲ ਅਨੂ ਜੀ ਮੇਰੇ ਖਿਆਲ ਆਪਾਂ ਇਹਦੇ ਤੇ ਕਮੈਂਟਰੀ ਨਾ ਸ਼ੁਰੂ ਕਰ ਲਈਏ ਪਹਿਲਾਂ ਤੁਸੀਂ ਟ੍ਰਾਂਸਲੇਸ਼ਨ ਸੌਰੀ ਇਹਦੀ ਇੰਟਰਪ੍ਰੀਟੇਸ਼ਨ ਕਰ ਦਿਓ
ਹਾਂਜੀ ਅਸੀਂ ਨਾਲ ਹੀ ਸ਼ੁਰੂ ਕਰ ਲੈਂਦੇ ਹਾਂ ਗੱਲ ਹਾਂਜੀ ਹਾਂ ਵੈਨਜ਼ੂਏਲਾ ਦੀ ਗੱਲ ਤਾਂ ਉਹਨਾਂ ਦੀ ਬਿਲਕੁਲ ਸੰਖੇਪ ਸੀ ਕਿਉਂਕਿ ਉਹ ਖੁਦ ਮੈਕਸੀਕੋ ਤੋਂ ਨੇ ਤਾਂ ਇਸ ਲਈ ਸਾਨੂੰ ਲੱਗਿਆ ਕਿ ਉਹ ਲੈਟਨ ਅਮਰੀਕਨ ਹੋਣ ਦੇ ਨਾਤੇ ਉਹਨਾਂ ਦੇ ਕੀ ਖਿਆਲਾਤ ਨੇ ਵੈਨਜ਼ੂਏਲਾ ਬਾਰੇ ਸਾਨੂੰ ਉਹਦੇ 'ਚ ਦਿਲਚਸਪੀ ਸੀ ਤਾਂ ਉਹ ਪਹਿਲਾਂ ਜਿਸ ਤਰ੍ਹਾਂ ਅਸੀਂ ਸਾਥੀ ਮਾਈਕ ਟਰੀਨ ਨਾਲ ਗੱਲਬਾਤ ਕੀਤੀ ਜੋ ਸਾਡਾ ਮੰਨਣਾ ਉਹਨਾਂ ਦਾ ਵੀ ਕਰੀਬ ਉਹ ਹੀ ਸੀ ਕਿ ਉਹਨਾਂ ਦਾ ਮੰਨਣਾ ਸੀਗਾ ਕਿ ਲੈਟਨ ਅਮਰੀਕਾ ਦਾ ਜਿਹੜਾ ਖਿੱਤਾ ਹੈ ਉਹਦਾ ਬਹੁਤ ਹੀ ਅਮੀਰ ਇਤਿਹਾਸ ਹੈ ਇਨਕਲਾਬਾਂ ਦਾ ਔਰ ਜਿਹੜੇ ਵਿਦੇਸ਼ੀ ਲੋਕ ਉੱਥੇ ਘੁਸਪੈਠ ਕਰਦੇ ਨੇ ਉਹਨਾਂ ਦੇ ਖਿਲਾਫ ਇੱਕ ਲੜਾਈ ਦੇਣ ਦਾ ਇੱਕ ਬਹੁਤ ਵਧੀਆ ਇਤਿਹਾਸ ਹੈ ਉਹਨਾਂ ਦੇਸ਼ਾਂ ਦਾ ਤੋ ਇਸ ਵਕਤ ਉਹਨਾਂ ਦਾ ਇਹ ਮੰਨਣਾ ਹੈ ਕਿ ਅਮਰੀਕਾ ਨੂੰ ਕੋਈ ਹੱਕ ਨਹੀਂ ਹੈ ਵੈਨਜ਼ੂਏਲਾ ਦੇ ਉੱਪਰ ਇਸ ਤਰ੍ਹਾਂ ਆਪਣੀ ਤਾਕਤ ਜਮਾਉਣ ਦਾ ਔਰ ਸਾਨੂੰ ਸਾਰਿਆਂ ਨੂੰ ਜਿਹੜੇ ਵੈਨਜ਼ੂਏਲਾ ਦੇ ਆਮ ਜਨ ਸਧਾਰਨ ਹੈ ਉਹਨਾਂ ਦੀ ਰਿਸਪੈਕਟ ਕਰਦਿਆਂ ਹੋਇਆਂ ਉਹਨਾਂ ਨੂੰ ਹੱਕ ਦੇਣਾ ਚਾਹੀਦਾ ਹੈ ਕਿ ਉਹ ਇਸ ਗੱਲ ਦੀ ਸਿਲੈਕਸ਼ਨ ਕਰਨ ਕਿ ਉਹ ਕੀ ਚਾਹੁੰਦੇ ਨੇ ਆਪਣੇ ਦੇਸ਼ ਵਿੱਚ ਤੋ ਸਾਨੂੰ ਉਹਨਾਂ ਲੋਕਾਂ ਦਾ ਸਮਰਥਨ ਕਰਨਾ ਚਾਹੀਦਾ ਔਰ ਜਿਹੜੀਆਂ ਅਮਰੀਕਾ ਨੇ ਸੈਂਕਸ਼ਨ ਲਾਈਆਂ ਨੇ ਜਿਹਦੇ ਕਰਕੇ ਆਮ ਲੋਕਾਂ ਦੀ ਜ਼ਿੰਦਗੀ ਵੱਧ ਤੋਂ ਬਦਤਰ ਹੋਈ ਹੈ ਕਿ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਸੀ ਕਿ ਉਹਨਾਂ ਨੂੰ ਕੰਸਟਰਕਸ਼ਨ ਮਟੀਰੀਅਲ ਨਹੀਂ ਖਾਣਾ ਪੀਣਾ ਉਹਨਾਂ ਦਾ ਦਵਾਈਆਂ ਖਾਸ ਕਰਕੇ ਉਹਨਾਂ ਤੇ ਇੰਨੀ ਰੋਕਥਾਮ ਲੱਗੀ ਹੋਈ ਹੈ ਤੋ ਉਹ ਸੈਂਕਸ਼ਨ ਹਟਾ ਲੈਣ ਤੋ ਹਿਊਮੈਨਿਟੇਰੀਅਨ ਏਡ ਦੇ ਨਾਂ ਤੇ ਜਿਹੜਾ ਉੱਥੇ ਉਹ ਗਲਤ ਸਮਾਨ ਭੇਜਣਾ ਚਾਹੁੰਦੇ ਨੇ ਉਹ ਕਿਸੇ ਕਿਸਮ ਦੀ ਏਡ ਦੇਣ ਦੀ ਜ਼ਰੂਰਤ ਨਹੀਂ ਪਏਗੀ USA ਨੂੰ ਜਸਟ ਸੈਂਕਸ਼ਨਸ ਲਿਫਟ ਕਰ ਦੋ ਤੋ ਉਹਦੇ ਤੋਂ ਅਸੀਂ ਹੈਂਡਸ ਆਫ ਉਹਦੇ ਤੋਂ ਬਾਅਦ ਫਿਰ ਇੱਕ ਜਿਹੜਾ ਇਵੈਂਟ ਹੋਣ ਵਾਲਾ ਹੈ 16 ਮਾਰਚ ਨੂੰ ਉਹ ਖੈਰ ਅਗਲੇ ਹਫਤੇ ਅਸੀਂ ਦੁਬਾਰਾ ਗੱਲ ਕਰ ਲਵਾਂਗੇ ਹਲੇ ਸਮਾਂ ਬਾਕੀ ਉਹਦੇ ਵਿੱਚ ਤੋ ਇਹ ਤਾਂ ਅਸੀਂ ਕਰੀਬ ਅਨੁਵਾਦ ਉਹਨਾਂ ਦੀ ਗੱਲ ਦਾ ਤੋ ਕੈਪੀਟਲ ਗੇਨਸ ਟੈਕਸ ਤੇ ਆਪਾਂ ਆਪਣੀ ਗੱਲ ਅੱਗੇ ਜਾਰੀ ਰੱਖਾਂਗੇ ਅਸਲ ਦੇ ਵਿੱਚ ਸਾਨੂੰ ਲੱਗਦਾ ਕਿ ਇਹ ਜਿਹੜੇ ਮਸਲੇ ਨੇ ਸ਼ਾਇਦ ਨਵੇਂ ਨੇ ਪਰ ਜਦੋਂ ਦਾ ਇਹ ਇੰਡਸਟਰੀ ਰੈਵੋਲੂਸ਼ਨ ਜੋ ਵੀ ਇਹ ਤਰੱਕੀ ਜਿਹਨੂੰ ਕਹਿੰਦੇ ਇਹ ਯੂਰਪ ਦੇ ਵਿੱਚੋਂ ਸ਼ੁਰੂ ਹੋਈ ਔਰ ਹੌਲੀ ਇਹ ਬਾਕੀ ਮੁਲਕਾਂ ਦੇ ਵਿੱਚ ਉਹੋ ਜਿਹਾ ਸਿਸਟਮ ਜਿਹੜਾ ਲਾਗੂ ਹੁੰਦਾ ਗਿਆ ਜਾਂ ਹੋ ਰਿਹਾ ਜੀ ਉਹਦੇ ਵਿੱਚ ਮੈਂ ਉਹਨੂੰ ਪੜ੍ਹ ਰਿਹਾ ਸੀਗਾ ਇਹ ਥਰੋਸਟੀਅਨ ਵੈਬਲਿਨ ਕਰਕੇ ਨੇ ਇਹ ਇਹਨਾਂ ਦਾ ਜਨਮ 1857 ਵਿੱਚ ਹੋਇਆ ਤੇ 1929 ਦੇ ਵਿੱਚ ਇਹ ਫੌਤ ਹੋਏ ਨੇ ਬਹੁਤ ਇਨਕਲਾਬੀ ਇਕੋਨੋਮਿਸਟ ਜਿਵੇਂ ਮਾਰਕਸ ਨੇ ਇਕੋਨੋਮਿਸਟ ਉਵੇਂ ਇਹ ਸੀਗਾ ਤੇ ਪਰ ਇਹਨਾਂ ਦਾ ਮੈਂ ਇਹਨਾਂ ਦੀ ਸਟੇਟਮੈਂਟ ਪੜ੍ਹਨੀ ਚਾਹੁੰਦਾ ਮੇਰੇ ਖਿਆਲ ਇਹ ਬਹੁਤ ਆਪਣੇ ਵਾਸਤੇ ਸਹਾਈ ਹੋਊਗੀ ਆਪਣੀ ਗੱਲਬਾਤ ਕਰਨ ਨੂੰ ਸੋ ਉਹਦੇ ਵਿੱਚ ਲਿਖਦੇ ਕਿ ਵਾਈਲ ਮਾਰਕਸ ਸੋ ਦਾ ਪ੍ਰੋਲੇਟਾਰੀਏਟ ਰਾਈਜ਼ਿੰਗ ਅਪ ਅਗੇਂਸਟ ਦ ਰੂਲਿੰਗ ਕਲਾਸ ਵੈਬਲਿਨ ਬਿਲੀਵਡ ਦੈਟ ਦ proletariat would instead emulate with the ruling class so ਕਹਿਣ ਦਾ ਭਾਵ ਇਹ ਹੈ ਕਿ ਜਿਹੜੀ ਮਾਰਕਸ ਦੀ ਥਿਊਰੀ ਹੈ ਕਾਰਲ ਮਾਰਕਸ ਦੀ ਥਿਊਰੀ ਹੈ ਕਿ ਜਿਹੜਾ ਪ੍ਰੋਲੇਟਾਰੀਏਟ ਮਤਲਬ ਜਿਹੜਾ ਵਰਕਿੰਗ ਕਲਾਸ ਜਿਹੜਾ ਕੰਮ ਆਇਆ ਉਹ ਜਿਹੜੀ ਉੱਤੇ ਰੂਲਿੰਗ ਕਲਾਸ ਆ ਜਿਹੜੀ ਉੱਤੇ ਰਾਜ ਕਰ ਰਹੀ ਹੈ ਉਹਦੇ ਤੋਂ ਤੰਗ ਆ ਕੇ ਤੇ ਉਹ ਇਨਕਲਾਬ ਉਹਦੇ ਵਿਰੋਧ ਇੱਕ ਵੱਡਾ ਸੰਘਰਸ਼ ਰਾਈਜ਼ ਅਪ ਹੋਊ ਪਰ ਇਹ ਮਤਲਬ ਵੈਬਲਿਨ ਦਾ ਤੇ ਮਾਰਕਸ ਦਾ ਇਹ ਦੋਲਾਂ ਗੱਲਾਂ 'ਚ ਅੰਤਰ ਹੈ ਦੋ ਕਿੱਦਾਂ ਵੇਖਦੇ ਨੇ ਉਹ ਇੱਕ ਜਿਹੜੀ ਕਾਮਾ ਕਲਾਸ ਆ ਉਹਨੂੰ ਦੇਖ ਰਹੀ ਆ ਵੀ ਉਹ ਰਾਈਜ਼ ਅਪ ਹੋਊਗੀ ਰੈਵੋਲੂਸ਼ਨ ਲੈ ਕੇ ਆਊਗੀ ਦੂਸਰੀ ਜਿਹੜੀ ਵੈਬਲਿਨ ਕਹਿੰਦੇ ਪਏ ਨੇ ਉਹ ਕਹਿੰਦੇ ਨੇ ਵੀ ਨਹੀਂ ਜਿਹੜੀ ਇਹ ਜਿਹੜੀ ਕਲਾਸ ਹੈ ਉਹ ਜਿਹੜੀ ਬੁਰਜਵਾਜ਼ੀ ਹੈ ਜਿਹੜੀ ਅਮੀਰ ਨੇ ਜਿਹੜੀ ਰਿਚ ਐਲੀਟ ਵਾ ਉਹਨਾਂ ਵਰਗੀ ਬਣਨਾ ਚਾਹੂਗੀ ਸੋ ਇਹ ਗੱਲ ਮੇਰੇ ਖਿਆਲ ਬਹੁਤ ਇੰਪੋਰਟੈਂਟ ਆ ਕਿਉਂਕਿ ਅਸੀਂ ਇਹ ਦੇਖ ਰਹੇ ਹਾਂ ਜੀ ਮੇਰੇ ਖਿਆਲ ਜਿਹੜਾ ਠੀਕ ਆ ਆਪਣੇ ਇਤਿਹਾਸ ਦੇ ਵਿੱਚ ਦੁਨੀਆ ਦੇ ਵਿੱਚ ਰੈਵੋਲੂਸ਼ਨ ਹੋਏ ਨੇ ਰਸ਼ੀਆ ਦੇ ਵਿੱਚ ਹੋਇਆ ਆਪਣੇ ਹਿੰਦੁਸਤਾਨ 'ਚ ਵੀ ਵੱਖਰੇ ਤਰੀਕੇ ਨਾਲ ਛੋਟੇ ਰੈਵੋਲੂਸ਼ਨ ਹੁੰਦੇ ਰਹੇ ਆ ਪਰ ਜਿਹੜਾ ਆਲੇ ਦੁਆਲੇ ਇਸ ਟਾਈਮ ਉਹਨੂੰ ਜਿਹੜਾ ਮਾਹੌਲ ਬਣਿਆ ਨਾ ਉਹ ਜਿਹਨੂੰ ਕਹਿੰਦੇ ਨਾ ਵਾਂਟ ਟੂ ਬੀ ਕਿ ਉਹ ਜਿਹੜੀ ਇਸ ਟਾਈਮ ਹਰ ਇੱਕ ਦਾ ਜਿਹੜਾ ਨਜ਼ਰੀਆ ਵਾ ਉਹ ਇਹ ਆ ਵੀ ਮੈਂ ਉਹਨਾਂ ਵਰਗਾ ਰਿਚ ਬਣ ਜਾ ਸੋ ਮੈਨੂੰ ਲੱਗਦਾ ਕਿ ਇਹ ਇਸ ਮਾਮਲੇ ਦੇ ਵਿੱਚ ਜਿਹੜੇ ਵੈਬਲਿਨ ਨੇ ਹਜੇ ਤੱਕ ਉਹ ਜ਼ਿਆਦਾ ਸਹੀ ਨੇ ਪਰ ਉਹ ਟਾਈਮ ਤੇ ਅਨੂ ਜੀ ਬਿਲਕੁਲ ਆਉਣਾ ਹੀ ਆਉਣਾ ਆ ਕਿਉਂਕਿ ਇਹ ਸਿਸਟਮ ਤੇ ਅਨੂ ਜੀ ਕੋਲੈਪਸ ਹੋ ਕੇ ਹੀ ਰਹਿਣਾ ਆ ਇਹਦੇ ਵਿੱਚ ਕੋਈ ਸ਼ੱਕ ਨਹੀਂ ਜੇ ਆਪਾਂ ਹੁਣ ਪ੍ਰਾਪਰਟੀ ਮਾਰਕੀਟ ਦੀ ਗੱਲ ਕਰੀਏ ਕਿ ਜਿਹੜਾ 2000 ਖਾਸ ਕਰਕੇ 2007 2008 ਦਾ ਜਿਹੜਾ ਅਮਰੀਕਾ ਦੇ ਵਿੱਚ ਆਇਆ ਉਸ ਤੋਂ ਪਹਿਲਾਂ 94 ਦੇ ਵਿੱਚ ਜਦੋਂ ਮੈਂ ਨਵਾਂ ਇੰਗਲੈਂਡ ਗਿਆ ਤੇ ਲੋਕਾਂ ਦੇ ਘਰ ਉਦੋਂ ਕੁਰਕੀ ਹੋਣ ਡੇ ਸੀ ਪੂਰੇ ਹਾਂਜੀ ਉਹ ਉਦੋਂ 1990 91 ਇੱਥੇ ਜਹਾਂ ਮਤਲਬ ਸ਼ੁਰੂ ਸੀਗਾ ਉਦੋਂ ਪੂਰੇ ਜ਼ੋਰਾਂ ਤੇ ਸੀਗਾ ਸੋ ਅਸੀਂ ਅਨੂ ਜੀ ਖਾਸ ਕਰਕੇ ਅਸੀਂ ਬੜੇ ਬੇਨਤੀ ਕਰਨਾ ਚਾਹੁੰਦੇ ਆ
ਕਿ ਦੋਸਤੋ ਜਿਨ੍ਹਾਂ ਲੋਕਾਂ ਦੇ ਕੋਲੇ 100 ਘਰ ਹੈ, ਜਦੋਂ ਇਹ ਡਾਊਨ ਹਿਲ ਜਾਣਾ, ਸਾਰਾ ਕੰਮ ਇਹ ਜਾਣਾ, ਸਾਨੂੰ ਇਸ ਦਾ ਯਕੀਨ ਵਾ, ਉਹਦੇ ਕੋਲੇ 100 ਤੋਂ 50 ਰਹਿ ਜਾਣਗੇ, ਕੋਈ ਏਡੀ ਵੱਡੀ ਗੱਲ ਨਹੀਂ। ਜਿਹਦੇ ਕੋਲ 50 ਨੇ ਉਹਦੇ ਕੋਲ 25 ਰਹਿ ਜਾਣਗੇ, ਜਿਹਦੇ ਕੋਲ 25 ਨੇ ਉਹਦੇ ਕੋਲੇ 10 ਰਹਿ ਜਾਣਗੇ, ਜਿਹਦੇ ਕੋਲੇ 10 ਨੇ ਉਹਦੇ ਕੋਲ 5 ਰਹਿ ਜਾਣਗੇ। ਪਰ ਇੱਕ ਗੱਲ ਦਾ ਧਿਆਨ ਰੱਖਿਓ, ਜਿਹੜੀਆਂ ਤੁਸੀਂ 2-2 ਨੌਕਰੀਆਂ ਕਰਕੇ ਆਪਣੀ ਜ਼ਿੰਦਗੀ ਨੂੰ ਤੁਸੀਂ ਇੰਨਾ ਮਸਰੂਫ ਕੀਤਾ ਹੋਇਆ ਕਿ ਤੁਹਾਡੇ ਕੋਲੇ ਬੱਚਿਆਂ ਦੇ ਵਾਸਤੇ ਜਾਂ ਆਪਣੀ ਫੈਮਿਲੀ ਵਾਸਤੇ ਕੋਈ ਟਾਈਮ ਨਹੀਂ ਹੈਗਾ, ਉਹ ਜਿਹੜੇ ਖਾਸ ਕਰਕੇ ਜਿਹੜੇ ਉਹਨਾਂ ਵਰਗੇ ਬਣਨਾ ਚਾਹੁੰਦੇ ਨੇ, ਜਿਨ੍ਹਾਂ ਦੇ ਕੋਲ ਇਸ ਟਾਈਮ ਸਿਰਫ 1 ਜਾਂ 2 ਘਰ ਨੇ, ਮਤਲਬ ਇੱਕ ਜਿਹਦੇ ਚ ਰਹਿੰਦੇ ਨੇ, ਉਸ ਤੋਂ ਇਲਾਵਾ 1-2 ਉਹ ਪੌੜੀ ਜਿਹੜੀ ਆ ਉਹ ਚੜਨਾ ਚਾਹੁੰਦੇ ਨੇ। ਇਹ ਹਿਸਟਰੀ ਇਹ ਕਹਿੰਦੀ ਆ ਵੀ ਸਭ ਤੋਂ ਜ਼ਿਆਦਾ ਨੁਕਸਾਨ ਉਹਨਾਂ ਦਾ ਹੋਏਗਾ, ਉਹ ਸੜਕ ਤੇ ਆਉਣਗੇ, ਕਿਉਂਕਿ ਉਹਨਾਂ ਦੇ ਕੋਲੇ ਬੈਕਅਪ ਕਰਨ ਦੇ ਵਾਸਤੇ ਕੁਝ ਵੀ ਨਹੀਂ ਹੈ, ਜ਼ੀਰੋ ਹੈ। ਸੋ ਉਹ ਇਹ ਔਰ ਇੱਕ ਗੱਲ ਪੱਕੀ ਹੈ ਕਿ ਇਹ ਸਾਰੇ ਦਾ ਸਾਰਾ ਜਿਹੜਾ ਕੰਮ ਆ, ਔਰ ਅਨੂ ਜੀ ਮੈਂ ਇੱਕ ਗੱਲ ਮੈਨੂੰ ਬੜੀ ਕਾਫੀ ਤੰਗ ਕਰਦੀ ਹੈ ਕਿ ਜਦੋਂ ਆਪਣੇ ਆਮ ਪੰਜਾਬੀ ਭਾਈਚਾਰੇ 'ਚ ਹਿੰਦੁਸਤਾਨੀ ਮੁਆਸ਼ਰੇ ਦੇ ਵਿੱਚ ਗੱਲਬਾਤ ਕਰੀਦੀ ਹੈ, ਹਰ ਇੱਕ ਬੰਦਾ ਕੰਪਲੇਨ ਕਰਦਾ ਵੀ ਦੇਖੋ ਜੀ ਕਿਆ ਬੁਰੀ ਹਾਲਤ ਹੈ ਆਕਲੈਂਡ ਦੇ ਵਿੱਚ, ਪ੍ਰੋਪਰਟੀ ਇੰਨੀ ਮਹਿੰਗੀ ਹੋ ਗਈ, ਕਿਰਾਏ ਨੇ ਜ਼ਿਆਦਾ ਹੋ ਗਏ, ਤੇ ਮਾੜੀ ਤੁਸੀਂ ਗੱਲ ਹੋਰ ਵਿੱਚ 5-10 ਮਿੰਟ ਗੱਲ ਕਰੋ ਤੇ ਉਹਨਾਂ ਦੀਆਂ ਇਹੀ 5 ਪ੍ਰਾਪਰਟੀਆਂ 10 ਪ੍ਰਾਪਰਟੀਆਂ ਆਪੂ ਬਣਾ ਕੇ ਬੈਠੇ ਨੇ। ਸੋ ਇਹ ਮਤਲਬ ਸੈਂਸ ਨਹੀਂ ਬਣ ਰਹੀ, ਜਦ ਕਿ ਤੁਹਾਨੂੰ ਇਸ ਗੱਲ ਦਾ ਅਹਿਸਾਸ ਵਾ ਕਿ ਇਹ ਜਿਹੜਾ ਪ੍ਰਾਪਰਟੀਆਂ ਦਾ ਜਿਹੜਾ ਬਿਜ਼ਨਸ ਵਾ, ਜਿਹਦੇ ਵਿੱਚ ਬਿਨਾਂ ਕੁਛ ਕੀਤਿਆਂ ਬਹੁਤ ਇਹ ਅਨੂ ਜੀ ਇੰਪੋਰਟੈਂਟ ਸੀ, ਬਾਰ-ਬਾਰ ਇਹ ਗੱਲ ਕਰ ਰਹੇ ਹਾਂ ਕਿ ਕੋਈ ਇੱਕ ਬੰਦਾ, ਇੱਕ ਕੋਈ ਮਜ਼ਦੂਰ ਹੈ ਜਾਂ ਕੋਈ ਕੰਮ ਹੈ, ਉਹ 1 ਸਾਲ ਲਾ ਕੇ ਇੱਕ ਛੋਟੇ ਘਰ ਨੂੰ ਆਪਣੇ ਹੱਥੀਂ ਬਣਾਉਂਦਾ ਹੈ, ਫਿਰ ਉਹ ਘਰ ਉਹਨੂੰ ਵੇਚਦਾ ਹੈ, ਚਲੋ ਕੋਈ ਰੀਜ਼ਨੇਬਲ ਪ੍ਰੋਫਿਟ ਵੀ ਉਹਦੇ ਵਿੱਚ ਆਪਣਾ ਬਣਾ ਲੈਂਦਾ ਹੈ। ਪਰ ਇੱਥੇ ਕੀ ਹੋ ਰਿਹਾ ਹੈ, ਤੁਸੀਂ ਨਾ ਉਸ ਘਰ ਨੂੰ ਖੁਦ ਬਣਾ ਰਹੇ ਹੋ, ਨਾ ਤੁਸੀਂ ਉਹਦੇ ਵਿੱਚ ਖੁਦ ਰਹਿ ਰਹੇ ਹੋ। ਹਾਂ, ਉਹਦੇ ਚ ਉਹ ਪ੍ਰੋਜੈਕਟ ਮੈਨੇਜਮੈਂਟ ਕਰਦੇ ਆ ਨਾ ਸਾਰੀ, ਸੋ ਉਹਨੂੰ ਕੰਮ ਸਮਝ ਆਉਂਦਾ। ਹਰ ਇੱਕ ਉਹ ਕਾਰਪੋਰੇਟ ਕੰਪਨੀ ਚ ਟਾਈਟਲ ਵੀ ਹੁੰਦੇ ਨੇ, ਪ੍ਰੋਜੈਕਟ ਮੈਨੇਜਮੈਂਟ। ਉਹ ਪ੍ਰੋਜੈਕਟ ਮੈਨੇਜਮੈਂਟ ਦੱਸਦੇ ਤੁਹਾਨੂੰ ਕੀ ਕਰਦੇ ਆ। ਉਹ ਜਿਹੜੇ ਕਿਰਾਇਆਂ ਤੇ ਵਿਚਾਰੇ ਘਰ ਰਹਿੰਦੇ ਨੇ, ਉਹ ਬਾਰ-ਬਾਰ ਕਹਿੰਦੇ ਨੇ ਭਰਾਵਾ ਇਹਦੀ ਬਾਥਰੂਮ ਵਾਲੀ ਟੁੱਟ ਗਈ, ਇਹਨੂੰ ਠੀਕ ਕਰਵਾ ਦੇ, ਜਾਂ ਟਾਇਲਟ ਖਰਾਬ ਆ, ਕੋਈ ਧਿਆਨ ਨਹੀਂ ਦਿੱਤਾ ਜਾਂਦਾ, ਕਿਉਂਕਿ ਮਿਨੀਮਲ ਕਾਸਟ ਮੈਕਸਿਮਮ ਜਿਹੜਾ ਪ੍ਰੋਫਿਟ ਮਾਡਲ ਉਹਦੇ ਵਿੱਚੋਂ ਕਿ ਘੱਟ ਤੋਂ ਘੱਟ ਤੁਹਾਡੀ ਉਹ ਚਾਹੁੰਦੇ ਨੇ ਕਿ ਲਾਗਤ ਆਵੇ ਉਹਨਾਂ ਦੀ, ਔਰ ਵੱਧ ਤੋਂ ਵੱਧ ਉਹਦੇ ਚੋਂ ਮੁਨਾਫਾ ਨਿਕਲੇ। ਤਾਂ ਉਹ ਤਾਂ ਹੀ ਹੋ ਸਕਦਾ ਜਦੋਂ ਤੁਸੀਂ ਸ਼ਾਰਟਕਟ ਮਾਰੋਗੇ, ਕਿੰਨਾ ਸਾਰਾ ਵਿੱਚ ਜਿਹੜਾ ਕਰਨ ਵਾਲਾ ਜ਼ਰੂਰੀ ਕੰਮ ਹੈ ਉਹ ਨਹੀਂ ਕਰੋਗੇ, ਤਾਂ ਹੀ ਤੁਹਾਡਾ ਮੁਨਾਫਾ ਵਧੇਗਾ ਔਰ ਲਾਗਤ ਘਟੇਗੀ। ਇਹਦੇ ਵਿੱਚ ਇੱਕ ਹੋਰ ਨੈਰੇਟਿਵ ਆਮ ਬਹੁਤ ਚੱਲਦਾ ਦਿੱਤੀ ਜਾਂਦੀ ਹੈ ਜਿਹੜੀ ਗੱਲਬਾਤ, ਕਿ ਅਗਰ ਜਿਹੜੇ ਲੋਕ ਇਸ ਤਰ੍ਹਾਂ 3-3 4-4 10 ਸੀ ਉਸ ਤੋਂ ਵੱਧ ਪ੍ਰਾਪਰਟੀਆਂ ਖਰੀਦ ਕੇ ਕਿਰਾਏ ਤੇ ਨਹੀਂ ਦੇਣਗੇ, ਤਾਂ ਜਿਹੜੇ ਲੋਕ ਘਰ ਖਰੀਦਣਾ ਅਫੋਰਡ ਨਹੀਂ ਕਰ ਸਕਦੇ, ਕਿਰਾਏ ਤੇ ਹੀ ਰਹਿ ਸਕਦੇ ਆ, ਉਹਨਾਂ ਨੂੰ ਕਿਤੇ ਕਿਰਾਏ ਦੇ ਘਰ ਹੀ ਨਹੀਂ ਮਿਲਣਗੇ। ਫਿਰ ਇਹ ਇੱਕ ਆਮ ਜੀ ਗੱਲ ਕੀਤੀ ਜਾਂਦੀ ਹੈ। ਨਹੀਂ ਜੀ, ਅਸੀਂ ਤੇ ਵੈਸੇ ਅੱਜ ਇਹ ਆਪਾਂ ਪਿਛਲੇ ਹਫ਼ਤੇ ਵੀ ਗੱਲ ਕੀਤੀ ਸੀਗੀ ਕਿ ਮੈਂ ਤੁਹਾਡੀ ਗੱਲ ਤੇ ਵੀ ਆਉਣਾ ਕਿ ਸਪੈਕੂਲੇਸ਼ਨ ਇਹਨੂੰ ਕਹਿੰਦੇ ਆ, ਪ੍ਰੋਪਰਟੀ ਸਪੈਕੂਲੇਸ਼ਨ, ਕਿ ਘਰਾਂ ਦੇ ਉੱਪਰ ਜੂਆ ਖੇਡਿਆ ਜਾ ਰਿਹਾ। ਜਿਹੜੇ ਆਪਣੇ ਭਾਈਚਾਰੇ ਦੇ ਵਿੱਚੋਂ ਮੈਂ ਉਹਨਾਂ ਨੂੰ ਸਵਾਲ ਕਰਨਾ ਚਾਹੁੰਦਾ ਕਿ ਜੇ ਮੈਂ ਤੁਹਾਨੂੰ ਇਹ ਕਹਾਂ ਬਾਈ ਜੀ ਸਕਾਈ ਸਿਟੀ ਜਾਇਆ ਕਰੋ, ਉੱਥੇ ਜਾ ਕੇ ਜੂਆ ਖੇਲਿਆ ਕਰੋ, ਬੜਾ ਵਧੀਆ ਕੰਮ ਹੈ, ਉਹ ਕਹਿਣਗੇ ਨਾ ਇਹ ਕਿੱਥੇ, ਤੇ ਆਪਣੇ ਅਸੂਲਾਂ ਦੇ ਖਿਲਾਫ ਆ, ਆਪਣੇ ਧਰਮ ਦੇ ਖਿਲਾਫ ਆ, ਨਾ ਇਦਾਂ ਨਹੀਂ ਹੋ ਸਕਦੀ, ਨਾ ਉਹ ਜੂਆ ਕੋਈ ਕੰਮ ਹੈ। ਪਰ ਦੋਸਤੋ ਹੋ ਕੀ ਰਿਹਾ ਆ, ਤੁਸੀਂ ਬਿਨਾਂ ਜਾਣਿਆ ਤੁਸੀਂ ਜੂਆ ਹੀ ਖੇਲ ਰਹੇ ਹੋ, ਇਹਦੇ ਵਿੱਚ ਕੋਈ ਸ਼ੱਕ ਨਹੀਂਗਾ, ਕਿਉਂਕਿ ਕਿ ਉਹ ਕਿਹੜਾ ਇਹੋ ਜਿਹਾ ਕੁਦਰਤ ਦਾ ਕਾਨੂੰਨ ਹੈ ਕਿ ਤੁਸੀਂ ਮਤਲਬ ਕੁਛ ਵੀ ਨਹੀਂ ਤਾਂ ਤੁਸੀਂ ਕਈ ਕੁਛ ਬਣਾ ਲਓ, ਮਤਲਬ ਇਹ ਕਿੱਦਾਂ ਹੋ ਸਕਦਾ ਬਿਨਾਂ ਕੰਮ ਕੀਤਿਆਂ, ਬਿਨਾਂ ਕੁਛ ਕੀਤਿਆਂ ਤੁਸੀਂ ਇੱਕ ਪੈਸਾ, ਇਹ ਮਤਲਬ ਕੁਦਰਤੀ ਨਹੀਂ ਹੈਗਾ ਜੀ ਸਿਸਟਮ ਇਹ। ਇਸ ਕਰਕੇ ਇਹਨੂੰ ਹਾਂਜੀ ਤੁਸੀਂ ਗੱਲ। ਜੂਆ ਵੀ ਇਸ ਕਿਸਮ ਦਾ ਮੇਰੇ ਦਿਮਾਗ 'ਚ ਆ ਗਈ ਕਿ ਉਹ ਜਿਹਦਾ ਕਿਸੇ ਦਾ ਘਰ ਹੈ, ਉਹਨੇ ਐਕਸ ਅਮਾਊਂਟ ਆਫ ਡਾਲਰਸ ਦਾ ਉਹ ਖਰੀਦਿਆ, ਕਿਰਾਏ ਚੜਾ ਦਿੱਤਾ, ਸੋ ਉਹਦੇ 'ਚੋਂ ਉਹਨਾਂ ਨੂੰ ਕੋਈ ਪ੍ਰੋਫਿਟ ਹੋ ਰਿਹਾ। ਉਹ ਜਦੋਂ ਉਹਦੀ ਕੀਮਤ ਵੱਧਦੀ ਹੈ, ਉਹਨਾਂ ਨੂੰ ਲੱਗਦਾ ਕਿ ਹੁਣ ਵੇਚ ਕੇ ਜ਼ਿਆਦਾ ਇਹਦੇ ਨਾਲ ਮੁਨਾਫਾ ਹੋ ਜਾਏਗਾ ਰਾਦਰ ਦੈਨ ਕਿ ਕਿਰਾਏ ਤੇ ਚੜਿਆ ਰਵੇ, ਤਾਂ ਉਹ ਫਿਰ ਉਹ ਵੇਚ ਦਿੰਦੇ ਨੇ। ਔਰ ਨਾਲ ਹੀ ਉਹ ਮੈਂ ਕਈ ਵਾਰੀ
ਘਰਾਂ ਦੀਆਂ ਅਗਰ ਤੁਸੀਂ ਲਿਸਟਿੰਗਸ ਜਾਂ ਕੁਝ ਇਦਾਂ ਦੇਖੋ, ਮੈਂ ਦੇਖਦੀ ਨਹੀਂ ਕਿਉਂਕਿ ਸਾਡਾ ਇੱਕ ਘਰ ਹੈ ਜਿਹਦੇ 'ਚ ਅਸੀਂ ਰਹਿੰਦੇ ਆ, ਅਸੀਂ ਉਹਨੂੰ ਹੀ ਪੁਗਾ ਲਈਏ, ਆਪਣੀ ਰਹਿੰਦੀ ਉਮਰ ਬੜੀ ਵੱਡੀ ਗੱਲ ਹੈ, ਸਾਨੂੰ ਹੋਰ ਪੰਗੇ ਲੈਣ ਦੀ ਜ਼ਰੂਰਤ ਨਹੀਂ। ਪਰ ਕਈ ਵਾਰੀ ਉਸ ਤਰ੍ਹਾਂ ਫ੍ਰੀ ਬੀ ਮੈਗਜ਼ੀਨ ਵਗੈਰਾ ਆਉਂਦੇ, ਉਹ ਦੇਖੋ ਤਾਂ ਉਹਦੇ 'ਚ ਲਿਖਿਆ ਹੁੰਦਾ ਕਿ ਆਲਰੇਡੀ ਰੈਂਟਡ, ਮਤਲਬ ਕਿ ਜਦੋਂ ਤੁਸੀਂ ਖਰੀਦੋਗੇ ਸਾਨੂੰ ਕਿਰਾਏਦਾਰ ਵਿੱਚ ਨਾਲ ਰਹਿੰਦੇ ਮਿਲਣਗੇ, ਸੋ ਉਹਨੂੰ ਐਜ਼ ਅ ਸੇਲਸ ਵਿੱਚ ਵਰਤਿਆ ਜਾਂਦਾ ਕਿ ਆਲਰੇਡੀ ਕਿਰਾਏ ਚੜਿਆ ਹੋਇਆ। ਸੋ ਇਹ ਵੀ ਮੈਨੂੰ ਇੱਕ ਬੜਾ ਅਜੀਬ ਜਿਹਾ ਲੱਗਦਾ ਵਰਤਾਰਾ ਕਿ ਉਹ ਜਿਹੜੇ ਲੋਕ ਰਹਿ ਰਹੇ ਨੇ ਕਿਰਾਏ ਤੇ, ਉਹਦੇ 'ਚ ਉਹਨਾਂ ਨੂੰ ਇੱਕ ਕਮੋਡਿਟੀ ਬਣਾ ਕੇ, ਇੱਕ ਵਸਤੂ ਬਣਾ ਕੇ ਪੇਸ਼ ਕਰ ਰਿਹਾ ਸਿਸਟਮ, ਉਹਨਾਂ ਨੂੰ ਵਰਤਿਆ ਜਾਂਦਾ ਤੇ ਫਿਰ ਉਹਨਾਂ ਨੂੰ ਜਦੋਂ ਘਰ ਵਿਕ ਜਾਂਦਾ ਹਫਤੇ ਦਾ 2 ਹਫਤੇ ਦਾ ਨੋਟਿਸ ਦੇ ਕੇ ਤੇ ਉਹਨਾਂ ਨੂੰ ਘਰੋਂ ਕੱਢਿਆ ਜਾਂਦਾ। ਅਨੂ ਇੱਕ ਗੱਲ ਆਪਾਂ ਰਸਤੇ 'ਚ ਆਉਂਦੇ ਗੱਲ ਕਰਦੇ ਪਏ ਸੀਗੇ ਕਿ ਮੰਨ ਲਓ ਇਹ ਜਿਹੜਾ ਕੈਪੀਟਲ ਗੇਨ ਟੈਕਸ ਜਿਹੜਾ ਲੱਗ ਜਾਂਦਾ ਹੈ, ਉਹਦੇ ਨਾਲ ਜੀ ਇਹਨਾਂ ਨੂੰ ਬਹੁਤ ਤਕਲੀਫ ਹੋ ਗਈ, ਮਤਲਬ ਕਿ ਇਹ ਬਿਜ਼ਨਸ ਦੇ ਵਿੱਚ ਪਾਰਟ ਨਹੀਂ ਲੈ ਸਕਦੇ। ਮੈਂ ਕਹਿੰਦਾ ਜੀ ਉਹ ਖੁਸ਼ੀ ਦਾ ਦਿਨ ਹੋਊਗਾ ਜਦੋਂ ਇਹ ਬਿਜ਼ਨਸ ਛੱਡ ਦੇਣਗੇ, ਘਰਾਂ ਦੀ ਕੀਮਤ ਡਿੱਗੂਗੀ ਤੇ ਜਿਹੜੇ ਆਮ ਜਿਹੜੇ ਲੋਕ ਨੇ ਵਰਕਿੰਗ ਕਲਾਸ ਨੇ ਅਫੋਰਡ ਕਰ ਸਕਣਗੇ। ਸੋ ਅਸੀਂ ਚਾਹੁੰਦੇ ਹਾਂ ਵੀ ਤੁਸੀਂ ਇਹ ਬਿਜ਼ਨਸ ਦੇ ਵਿੱਚ ਰੋਟੀ, ਕੱਪੜਾ ਤੇ ਮਕਾਨ, ਜਿਹੜੀਆਂ 3 ਜ਼ਰੂਰਤਾਂ ਨੇ ਬੰਦੇ ਦੀਆਂ, ਹਰ ਇੱਕ ਦੇ ਇਨਸਾਨ ਦੀਆਂ, ਉਹ ਪੂਰੀਆਂ ਹੋਣੀਆਂ ਚਾਹੀਦੀਆਂ। ਤੁਸੀਂ ਉਹਨਾਂ ਨੂੰ ਇੱਕ ਵਸਤੂ ਬਣਾ ਕੇ ਇਹ ਜਿਹੜੀ ਲੁੱਟ ਖਸੁੱਟ ਅਨੂ ਜਿਹੜੀ ਸ਼ੁਰੂ ਇੱਕ ਅਨੂ ਜੀ ਆਰਗੂਮੈਂਟ ਹੋਰ ਆ ਰਿਹਾ ਸੀਗਾ ਕਿ ਜਿਹੜੇ ਇਹਦੇ ਵਿੱਚ ਜਿੱਦਾਂ ਅਸੀਂ ਪਹਿਲਾਂ ਗੱਲ ਕੀਤੀ ਹੈ ਕਿ ਸਭ ਤੋਂ ਜ਼ਿਆਦਾ ਜਿਹੜਾ ਨੁਕਸਾਨ ਹੋਊਗਾ ਉਹ ਛੋਟੇ ਜਿਹਨਾਂ ਕੋਲ 2-3 ਘਰ ਨੇ, ਉਹਨਾਂ ਦਾ ਹੋਊਗਾ। ਸੋ ਇਹਦਾ ਮਤਲਬ ਇਹ ਹੈ ਕਿ ਜਿਹੜੀ ਵੱਡੀ ਫਿਸ਼ ਬੈਠੀ ਹੋਈ ਹੈ ਫਿਰ ਉਹ ਉਹਨਾਂ ਦੇ ਘਰ ਖਰੀਦਣਗੇ, ਉਹਨਾਂ ਦੇ ਖਰੀਦਣਗੇ ਕਿਉਂਕਿ ਉਹਨਾਂ ਦਾ ਨੁਕਸਾਨ ਇਹਨਾਂ ਨਹੀਂ ਹੋਣਾ, ਜਾਂ ਉਹ ਬੈਂਕਾਂ ਕੋਲ ਵਾਪਸ ਜਾਣਗੇ, ਕੁਰਕੀ ਹੋਣਗੇ, ਪਰ ਉਹ ਮਕਾਨ ਤੇ ਮਕਾਨ ਹੈ, ਅਲਟੀਮੇਟਲੀ ਉਹ ਬੈਂਕ ਵੀ ਸ਼ਾਇਦ ਉਹਨਾਂ ਨੂੰ ਸੈਲ ਔਨ ਕਰਨਗੇ ਅੱਗੇ ਕਿਸੇ ਨੂੰ। ਬਿਲਕੁਲ ਜੀ, ਬਿਲਕੁਲ ਸੈਲ ਕਰਨਗੇ, ਕੋਲ ਤੇ ਨਹੀਂ ਰੱਖ ਸਕਦੇ ਕਿਉਂਕਿ ਬੈਂਕਾਂ ਦੇ ਉਹ ਕਿਸੇ ਕੰਮ ਨਹੀਂ, ਉਹਨਾਂ ਨੂੰ ਤੇ ਪੈਸਾ ਚਾਹੀਦਾ ਉਹਦੇ ਵਿੱਚੋਂ। ਬਿਲਕੁਲ ਚਾਹੀਦਾ। ਸੋ ਜਿਹੜੇ ਵੱਡੇ ਨੇ ਜਿਨ੍ਹਾਂ ਦੇ ਹੰਡਰਡਸ ਆਫ ਘਰ ਨੇ ਉਹ ਹੀ ਖਰੀਦਣਗੇ, ਜਾਂ ਜਿਹੜੇ ਫਿਰ ਉਹ ਡਿਵੈਲਪਮੈਂਟ ਪ੍ਰੋਜੈਕਟਸ ਵਾਲੇ ਨੇ ਜਿਹੜੇ ਉਹਨਾਂ ਨੇ ਖਰੀਦ ਕੇ ਢਾਹ ਕੇ ਉੱਥੇ ਕੁਝ ਹੋਰ ਸੈਟਅਪ ਕਰਨਗੇ। ਸੋ ਇਦਾਂ ਦਾ ਕੁਝ ਹੋਏਗਾ। ਬਿਲਕੁਲ ਜੀ, ਬਿਲਕੁਲ। ਅਨੂ ਜੀ ਪਿੱਛੇ ਜੇ ਜਦੋਂ ਕਾਫੀ ਸਾਰੇ ਸਟੂਡੈਂਟ ਦੇ ਸੰਘਰਸ਼ ਚੱਲਦੇ ਪਏ ਸੀਗੇ, ਕੁਝ ਕੀ ਇਹਨਾਂ ਦਾ ਸ਼ਬਦ ਵਰਤਿਆ ਜਾਵੇ, ਵਿਰੋਧੀ ਜਿਹੜੇ ਹੈਗੇ ਨੇ ਉਹਨਾਂ ਨੇ ਕਾਫੀ ਸਾਡੇ ਵਿਰੁੱਧ ਪ੍ਰੋਪੇਗੈਂਡਾ ਕੀਤਾ ਸੀਗਾ ਕਿ ਇਹ ਜੀ ਯੂਨੀਅਨ ਦੇ ਵਿੱਚ ਕੰਮ ਕਰਦੇ ਨੇ, ਖੁਦ $1 ਮਿਲੀਅਨ ਦੇ ਘਰ ਦੇ ਵਿੱਚ ਰਹਿੰਦੇ ਆ। ਅਸੀਂ ਉਦੋਂ ਵੀ ਕਲੀਅਰ ਕੀਤਾ ਸੀਗਾ ਕਿ ਮਿੱਤਰੋ ਜਦੋਂ ਅਸੀਂ ਉਹ ਘਰ ਖਰੀਦਿਆ ਸੀਗਾ ਨਾ, ਉਹ ਇਸ ਕਰਕੇ ਨਹੀਂ ਸੀ ਖਰੀਦਿਆ ਵੀ ਇਹਨੇ ਕੱਲ ਨੂੰ $1 ਮਿਲੀਅਨ ਦਾ ਹੋ ਜਾਣਾ। ਅਸੀਂ ਆਪਣੀ ਸਾਰੀ ਜ਼ਿੰਦਗੀ ਦੇ ਵਿੱਚ ਅਸੀਂ ਇੰਗਲੈਂਡ ਤੋਂ ਆਏ ਆ, ਅਸੀਂ ਸਿਰਫ ਇੱਕ ਘਰ ਉੱਥੇ ਲਿਆ ਸੀ, ਸਾਨੂੰ ਇੱਥੇ ਨਿਊਜ਼ੀਲੈਂਡ ਤੋਂ ਆਉਣਾ ਪਿਆ, ਉਹ ਅਸੀਂ ਵੇਚ ਕੇ ਅਸੀਂ ਉਹ ਘਰ ਆਪਣੇ ਇੱਥੇ ਚੱਕ ਕੇ ਨਾਲ ਨਹੀਂ ਸੀ ਲਿਆ ਸਕਦੇ, ਅਸੀਂ ਉਹ ਘਰ ਵੇਚ ਕੇ ਆਪਣਾ, ਔਰ ਸਾਨੂੰ ਕਮਲੇ ਨਾ ਸਮਝੋ ਕਿਉਂਕਿ ਜਿਹੜੇ ਇਹ ਆਪਣੇ ਆਪ ਨੂੰ ਇਹ ਪ੍ਰੋਪਰਟੀ ਸਪੈਕੂਲੇਸ਼ਨ 'ਚ ਪਏ ਆ ਨਾ, ਇਹ ਆਪਣੇ ਆਪ ਨੂੰ ਬਹੁਤ ਸਮਾਰਟ ਆਪਣੇ ਆਪ ਨੂੰ ਸਮਝਦੇ, ਸਾਨੂੰ ਸਮਝਦੇ ਇਹ ਕਮਲੇ। ਅਸੀਂ ਸਮਝਦੇ ਹਾਂ ਸਾਡੇ ਕੁਝ ਠੀਕ ਆ ਜਿਹੜਾ ਗਵਰਨਮੈਂਟ ਅਲਾਓ ਕਰਨ ਲਈ ਆ, ਗਵਰਨਮੈਂਟ ਤੇ ਫਿਰ ਅਲਾਓ ਕਰਨ ਲਈ ਆ ਸਕਾਈ ਸਿਟੀ ਜਾ ਕੇ ਜੂਆ ਵੀ ਖੇਲੋ, ਉਹ ਵੀ ਤੇ ਜੂਆ ਤੇ ਇਹ ਵੀ ਜੂਆ ਆ, ਦੋਨੇ ਇਹੀ ਚੀਜ਼ਾਂ ਨੇ। ਹਾਂਜੀ ਇਹ ਗੱਲ ਸਹੀ ਹੈ ਕਿ ਗਵਰਨਮੈਂਟ ਅਲਾਓ ਕਰੀਏ ਕਿਉਂਕਿ ਇਹ ਕੈਪੀਟਲਿਸਟ ਗਵਰਨਮੈਂਟ ਆ, ਪਰ ਕਿਸੇ ਨਾ ਕਿਸੇ ਜਿਹੜਾ ਤੁਸੀਂ ਪ੍ਰੋਫਿਟ ਬਣਾ ਰਹੇ ਹੋ ਉਹ ਸੁਸਾਇਟੀ ਦੇ ਵਿੱਚ ਜਿਹੜੀ ਵਰਕਿੰਗ ਕਲਾਸ ਆ ਉਹ ਉਹਨਾਂ ਤੇ ਸਾਰਾ ਬੋਝ ਪੈ ਰਿਹਾ ਹੈ। ਪੁਆਇੰਟ ਅਸੀਂ ਇਹ, ਔਰ ਸਾਨੂੰ ਇਸ ਗੱਲ ਦਾ ਪਤਾ ਹੈ, ਸਾਡੇ ਦੋਸਤ ਹੈਗੇ ਨੇ ਜਿਹੜੇ ਇਹ ਫਾਈਨਾਂਸ ਦੇ ਵਿੱਚ ਹੈਗੇ, ਜਿਹੜੇ ਸਾਨੂੰ ਦੱਸ ਰਹੇ ਹੈ ਕਿ ਤੁਹਾਡੀ ਪ੍ਰਾਪਰਟੀ ਦੇ ਵਿੱਚ ਇੰਨੀ ਵੈਲਿਊ ਵੱਧ ਗਈ ਆ, ਤੁਹਾਨੂੰ ਇੰਨਾ ਹੋਰ ਕਰਜ਼ਾ ਮਿਲਣਾ, ਤੁਸੀਂ ਹੋਰ, ਅਸੀਂ ਵੀ ਘਰ ਹੋਰ ਲੈ ਸਕਦੇ ਹਾਂ, ਪਰ ਸਾਨੂੰ ਇਸ ਗੱਲ ਦਾ, ਅਸੀਂ ਇਹਨੂੰ, ਤੁਸੀਂ ਜਿਹੜੇ ਹੈਗੇ ਨੇ ਤੁਸੀਂ ਬੈਂਕਾਂ ਦੇ ਮੋਹਰੇ ਬਣੇ ਹੋਏ ਹੋ, ਔਰ ਇਸ ਗੱਲ ਨੂੰ ਸਮਝੋ ਕਿ ਇਦਾਂ ਇਹ ਸਿਸਟਮ ਜਿਹੜਾ ਹਮੇਸ਼ਾ ਲਈ ਨਹੀਂ ਚੱਲਣਾ ਹੈਗਾ। ਹਾਂਜੀ ਇਹ ਟ੍ਰਾਂਸਲੇਸ਼ਨ 'ਚ ਇੱਕ ਬਹੁਤ ਇੰਪੋਰਟੈਂਟ ਪੁਆਇੰਟ ਮੇਰੇ ਕੋਲ ਮਿਸ ਹੋ ਗਿਆ ਜਦੋਂ ਤੁਸੀਂ ਕਿਹਾ ਕਿ ਇਹ ਜਿਹੜੇ ਅਮੀਰ ਲੋਕ ਨੇ ਜਾਂ ਬਹੁਤ ਸਾਰੀਆਂ ਪ੍ਰਾਪਰਟੀਆਂ ਵਾਲੇ, ਉਹਨਾਂ ਦਾ ਪ੍ਰੋਫਿਟ ਜਿਹੜਾ ਨਿਕਲਦਾ ਉਹ ਬੋਝ ਜਿਹੜਾ ਉਹਦਾ ਆਮ ਵਰਕਿੰਗ ਕਲਾਸ ਤੇ ਪੈਂਦਾ ਹੈ। ਤਾਂ ਕਿਉਂਕਿ ਜਦੋਂ ਅਕਸਰ ਕਿਹਾ ਜਾਂਦਾ ਕਿ ਜਿਹੜੇ ਲੋਕ ਬੈਨੀਫਿਟਸ ਤੇ ਨੇ ਜਾਂ ਜਿਹੜੇ ਗਰੀਬ ਰਹਿੰਦੇ ਨੇ, ਸਕਸੈਸਫੁਲ ਨਹੀਂ ਹੁੰਦੇ, ਉਹ ਕਿਉਂਕਿ ਆਲਸੀ ਨੇ। ਸੋ ਉਹਦਾ ਪੁਆਇੰਟ ਵੀ ਰਿਕਾਰਡੋ ਦੱਸ ਕੇ ਗਏ ਕਿ ਜਿਹੜੇ ਅਮੀਰ ਲੋਕ ਨੇ ਜਿਹੜੇ ਬਿਨਾਂ ਕੁਝ ਕੀਤਿਆਂ ਪੈਸੇ ਚੋਂ ਪੈਸਾ ਬਣਾਈ ਜਾਂਦੇ ਨੇ, ਅਸਲ 'ਚ ਆਲਸੀ ਉਹ ਨੇ ਕਿਉਂਕਿ ਉਹ ਕਿਸੇ ਚੀਜ਼ ਦਾ ਉਤਪਾਦਨ ਨਹੀਂ ਉਹ ਕਰ ਰਹੇ, ਕੋਈ ਕ੍ਰੀਏਸ਼ਨ ਨਹੀਂ ਕਰ ਰਹੇ, ਉਹ ਕੋਈ ਪ੍ਰੋਡਕਟ ਕੁਛ ਨਹੀਂ ਪੈਦਾ ਕਰ ਰਹੇ, ਕੋਈ ਕਿਸੇ ਤਰ੍ਹਾਂ ਦਾ ਵੀ ਕੋਈ ਉਪਜ ਨਹੀਂ ਉਹ ਕਰ ਰਹੇ। ਸੋ ਅਸਲ 'ਚ ਆਲਸੀ ਉਹ ਲੋਕ ਨੇ। ਬਿਲਕੁਲ, ਇਹਨਾਂ ਦੇ ਕੋਲ 4 ਪੈਸੇ ਜੇ ਹੈਗੇ ਆ, ਮੰਨ ਲਓ ਸਰਪਲਸ ਹੈਗਾ ਇਹਨਾਂ ਦੇ ਕੋਲੇ, ਤੇ ਹਾਂ ਲਾਉਣ ਕਿਤੇ ਫੈਕਟਰੀ ਲਾਉਣ, 2-4 ਬੰਦਿਆਂ ਨੂੰ ਕੰਮ ਰੁਜ਼ਗਾਰ ਮਿਲੇ ਲੋਕਾਂ ਨੂੰ, 2-4 ਨਹੀਂ ਕਾਫੀ ਜ਼ਿਆਦਾ ਫੈਕਟਰੀਆਂ 'ਚ, ਪਰ ਕਿਉਂਕਿ ਇਹ ਈਜ਼ੀ ਆ ਮਨੀ,
ਬਹੁਤ ਇਹ ਚੀਪ ਸੌਖਾ ਕੰਮ ਹੈ, ਸੌਖਾ ਕੰਮ ਆਲਸੀ ਬੰਦਾ ਸੌਖਾ ਕੰਮ ਕਰੂਗਾ ਹਮੇਸ਼ਾ। ਸੋ ਮੈਂ ਉਹਨਾਂ ਨੂੰ ਸਲਾਮ ਕਰਦਾ, ਉਹ ਜਿਹੜੇ ਲੋਕ ਨੇ ਜਿਹੜੇ ਇਸ ਧੰਦੇ ਦੇ ਵਿੱਚ ਨਹੀਂ ਪਏ ਹੋਏ, ਜਿਨ੍ਹਾਂ ਨੂੰ ਇਹ ਲੋਕ ਕਮਲੇ ਸਮਝਦੇ ਆ, ਪਰ ਕਿਤੇ ਨਾ ਕਿਤੇ ਸਾਡੇ ਅੰਦਰ ਇਨਸਾਨ ਦੇ ਵਿੱਚ ਇਹ ਗੱਲ ਨੂੰ ਸਮਝਦੇ ਆ, ਚਾਹੇ ਉਹ ਇੰਨੀ ਵੱਡੇ ਲੈਵਲ ਤੇ ਨਾ ਹੋਣ, ਸਮਝਦੇ ਗੱਲ ਨੂੰ ਵੀ ਕਿਤੇ ਨਾ ਕਿਤੇ ਸੁਸਾਇਟੀ ਦੇ ਵਿੱਚ ਇਹ ਜਿਹੜਾ ਗੋਰਖ ਧੰਦਾ ਆ ਉਹ ਨੁਕਸਾਨ ਕਰ ਰਿਹਾ। ਸੋ ਅਸੀਂ ਤੈਨੂੰ ਜੀ ਇਹੀ ਚਾਹਾਂਗੇ ਕਿ ਇਹ ਕੈਪੀਟਲ ਗੇਨ ਟੈਕਸ ਲੱਗੇ, ਕਿਰਾਇਆਂ ਦੇ ਉੱਪਰ ਕੈਪ ਲਾਇਆ ਜਾਵੇ, ਤੇ ਇਹ ਜਿਹੜੀ ਇੱਕ ਹੈਗੀ ਆ ਲੜਾਈ ਅਨੂ ਜੀ, ਜਿੱਦਾਂ ਰਿਕਾਰਡੋ ਵੀ ਕਹਿ ਕੇ ਗਿਆ, ਕੱਲੀ ਇਹ ਨਹੀਂ ਗੀ, ਲੜਾਈਆਂ ਹੋਰ ਵੀ ਆ, ਰੋਟੀ ਕੱਪੜਾ ਤੇ ਮਕਾਨ। ਹੁਣ ਹੋਰ ਜਿਹੜੀਆਂ ਜ਼ਰੂਰਤਾਂ ਨੇ, ਜਿਵੇਂ ਬਿਜਲੀ ਦੇ ਬਿੱਲ ਵੱਧ, ਜਾਂ ਪਾਣੀ ਨੂੰ ਪ੍ਰੋਵਾਈਡ ਕਰਨ ਵਾਸਤੇ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਉਹਦੇ ਵਿੱਚ ਆ ਰਹੀਆਂ ਨੇ, ਉਹਨਾਂ ਦੇ ਵਿਰੁੱਧ ਸੰਘਰਸ਼। ਸੋ ਸਾਰੀਆਂ ਇਹ ਗੱਲਾਂ ਜਿਹੜੀਆਂ ਇਹ ਇਕੱਠੀਆਂ ਹੋਣਗੀਆਂ ਜੀ। ਬਿਲਕੁਲ, ਇਹ ਜਿਹੜਾ ਟੌਪਿਕ ਹੈ ਸਾਡਾ, ਮੇਰੇ ਖਿਆਲ ਅਸੀਂ ਇਹਨੂੰ ਥੋੜਾ ਹੋਰ ਅਗਲੇ ਪ੍ਰੋਗਰਾਮਾਂ 'ਚ ਵੀ ਕਰਾਂਗੇ। ਇਸ ਤਰ੍ਹਾਂ ਇੱਕ ਕਿਤਾਬ ਹੈ ਜਿਹੜੀ ਆਰ ਦੇ ਰਿਚ ਬਿਕੋਜ਼ ਦੇ ਆਰ ਸਮਾਰਟ, ਅਸੀਂ ਮੇਰੇ ਖਿਆਲ ਹੈ ਇਹਦੇ ਤੇ ਚਰਚਾ ਸ਼ੁਰੂ ਕਰਾਂਗੇ। ਹੁਣ ਪ੍ਰੋਗਰਾਮ ਦੇ ਆਖਿਰ 'ਚ ਇੱਕ ਹੋਰ ਇੰਪੋਰਟੈਂਟ ਸਾਡਾ ਜਿਹੜਾ ਵਿਸ਼ਾ ਉਹਦੇ ਤੇ ਵੀ ਗੱਲ ਕਰਨੀ ਜ਼ਰੂਰੀ ਹੈ। ਮਾਈਗਰੈਂਟ ਵਰਕਰਸ ਐਸੋਸੀਏਸ਼ਨ ਨੂੰ ਲੈ ਕੇ ਥੋੜੀ ਜਿਹੀ ਜਨਰਲ ਗੱਲਬਾਤ। ਪਿਛਲੇ 1-2 ਦਿਨਾਂ 'ਚ ਮੇਰਾ ਖਿਆਲ ਹੈ ਸ਼ਾਇਦ ਸਾਡੇ ਸਰੋਤਿਆਂ ਨੇ ਸੋਸ਼ਲ ਮੀਡੀਆ ਤੇ ਵੀ ਦੇਖਿਆ ਹੋਏਗਾ, stuff.co.nz ਦੇ ਹਵਾਲੇ ਤੋਂ ਇੱਕ ਖਬਰ ਹੈ ਕਿ ਕੁਲਤਾਰ ਸਿੰਘ ਨਾਮ ਦੇ ਇੱਕ ਵਰਕਰ, ਜਿਹੜੇ ਕਿ ਇੱਥੇ ਮਾਈਗਰੈਂਟ ਵਰਕਰ ਨੇ ਟੈਂਪਰਰੀ ਵੀਜ਼ੇ ਤੇ, ਉਹ ਜੌਬ ਕਰ ਰਹੇ ਸਨ ਨਿਊਜ਼ੀਲੈਂਡ ਸਿੱਖ ਸੰਗਤ ਨਾਲ ਐਜ਼ ਏ, ਉਹਨਾਂ ਨੇ ਪ੍ਰੀਸਟ ਲਿਖਿਆ, ਮੇਰਾ ਖਿਆਲ ਪਾਠੀ ਜਾਂ ਗ੍ਰੰਥੀ ਹੋਣਗੇ, ਉਹਨਾਂ ਨੇ ਇੰਗਲਿਸ਼ 'ਚ ਪ੍ਰੀਸਟ ਲਿਖਿਆ। ਇਹ ਖਬਰ ਮੀਡੀਆ ਦੇ ਵਿੱਚ ਆ ਚੁੱਕੀ ਹੈ, ਹਾਂਜੀ, ਉਹ stuff.co.nz ਤੇ ਖਬਰ। ਤੋ ਉਹਨਾਂ ਦਾ ਕੁਲਤਾਰ ਸਿੰਘ ਹੋਰਾਂ ਦਾ ਸ਼ੋਸ਼ਣ ਜਿਹੜਾ ਹੋਇਆ, ਔਰ ਉਹਨਾਂ ਨੂੰ ਉਹ ਜਿਸ ਤਰ੍ਹਾਂ ਕਹਿੰਦੇ ਨੇ, ਉਹ ਆਪਣੀ ਗੱਲ ਦੱਸਦੇ ਨੇ ਨਿਊਜ਼ 'ਚ ਕਿ ਉਹਨਾਂ ਨੂੰ ਜ਼ਬਰਦਸਤੀ ਉਹ ਜੌਬ ਤੋਂ ਕੱਢਿਆ ਗਿਆ, ਜਿਹੜਾ ਕਿ ਇੱਥੋਂ ਦੇ ਇੰਪਲੋਇਮੈਂਟ ਲਾਅ ਦੇ ਮੁਤਾਬਕ ਅਨਫੇਅਰ ਡਿਸਮਿਸਲ ਹੈ। ਤੋ ਉਹਦੇ ਵਿੱਚ ਕਾਫੀ ਲੰਬਾ ਆਰਟੀਕਲ ਹੈ, ਸੋ ਸਾਰਾ ਤੇ ਨਹੀਂ ਅਸੀਂ ਵਿਸਥਾਰ 'ਚ ਡਿਸਕਸ ਕਰ ਪਾਵਾਂਗੇ, ਪਰ ਸਾਡੇ ਸਰੋਤੇ ਉਹਨੂੰ ਆਨਲਾਈਨ ਖੋਜ ਸਕਦੇ ਨੇ। ਸਾਡੇ ਮਾਈਗਰੈਂਟ ਵਰਕਰ ਐਸੋਸੀਏਸ਼ਨ ਦੇ ਫੇਸਬੁੱਕ ਪੇਜ ਤੇ ਵੀ ਮੈਂ ਸ਼ੇਅਰ ਕੀਤਾ ਹੋਇਆ, ਉੱਥੋਂ ਵੀ ਪੜ੍ਹ ਸਕਦੇ ਹੋ। ਤੋ ਉਹਦੇ ਵਿੱਚ ਓਬਵੀਅਸਲੀ ਮੀਡੀਆ ਦਾ ਜਿਹੜਾ ਕੰਮ ਹੁੰਦਾ, ਉਹਨਾਂ ਨੇ ਸਾਰੀਆਂ ਪਾਰਟੀਜ਼ ਨੂੰ ਇੰਟਰਵਿਊ ਕਰਨਾ ਹੁੰਦਾ। ਉਹਨਾਂ ਨੇ ਵਰਕਰ ਨੂੰ ਇੰਟਰਵਿਊ ਕੀਤਾ, ਉਹਨਾਂ ਨੇ ਜਿਹੜੇ ਉਹਨਾਂ ਦੇ ਇੰਪਲੋਇਰ ਨੇ ਉਹਨਾਂ ਨੂੰ ਵੀ ਜਾ ਕੇ ਗੱਲਬਾਤ ਕੀਤੀ। ਤੋ ਇੰਪਲੋਇਰ ਨੇ ਜਿਹੜਾ ਸਾਰੀ ਗੱਲਬਾਤ, ਉਹਨਾਂ ਨੇ ਕਿਹਾ ਕਿ ਨਹੀਂ, ਇਹ ਗਲਤ ਇਲਜ਼ਾਮ ਲਗਾਏ ਜਾ ਰਹੇ ਨੇ, ਪਰ ਇੱਕ ਗੱਲ ਦਾ ਉਹਨਾਂ ਨੇ ਜਿਹੜਾ ਉਹ ਮੰਨ ਲਈ ਕਿ ਹਾਂ, ਅਸੀਂ ਜਿਹੜੇ ਇਹਦਾ ਆਖਰੀ ਕੁਝ ਹਫ਼ਤੇ ਸਨ ਉਹਦੀ ਇਹਨੂੰ ਤਨਖਾਹ ਨਹੀਂ ਦਿੱਤੀ ਅਸੀਂ, ਕਿਉਂਕਿ ਇਹਨੇ ਸਾਡੀ ਗੋਲਕ ਚੋਂ ਪਤਾ ਨਹੀਂ $20,000 ਜਾਂ ਏਦਾਂ ਕੁਛ ਚੋਰੀ ਕੀਤਾ। ਸੋ ਜਿਹੜੇ ਤੁਸੀਂ ਕਹਿੰਦੇ ਹੋ ਕਿ ਅਸੀਂ ਇਹਦੀ ਤਨਖਾਹ ਦੇਣੀ ਹੈ, ਉਸ ਤੋਂ ਕਿਤੇ ਜ਼ਿਆਦਾ ਇਹਨੇ ਸਾਨੂੰ ਦੇਣੇ ਨੇ। ਸੋ ਉਹਦੇ ਵਿੱਚ ਉਹਨਾਂ ਨੇ, ਮੀਡੀਆ ਵਾਲਿਆਂ ਨੇ ਫਿਰ ਇੱਕ ਇੰਪਲੋਇਮੈਂਟ ਲਾਇਰ ਦਾ ਬਿਆਨ ਲਿਆ ਹੋਇਆ ਸੀਗਾ ਕਿ ਉਹ ਕਹਿੰਦੇ ਕਿ ਹਾਂ, ਉਹ ਇੱਕ ਸਿਵਲ ਮੈਟਰ ਹੋ ਸਕਦਾ ਕਿ ਕਿਸੇ ਨੇ ਜੇ ਕਿਸੇ ਕੋਲੋਂ ਉਧਾਰੇ ਲਏ ਤੇ ਉਹ ਵਾਪਸ ਨਹੀਂ ਕਰ ਰਿਹਾ, ਉਹ ਇੱਕ ਅਲੱਗ ਵਿਸ਼ਾ ਹੈ, ਅਲੱਗ ਮਸਲਾ ਹੈ। ਪਰ ਜਿਹੜਾ ਕਿ ਤੁਸੀਂ ਕਿਸੇ ਵਰਕਰ ਨੂੰ ਉਹਦੀ ਤਨਖਾਹ ਟਾਈਮ ਸਿਰ ਨਹੀਂ ਦਿੰਦੇ, ਉਹ ਇੰਪਲੋਇਮੈਂਟ ਲਾਅ ਦਾ ਉਲੰਘਣਾ ਕਰ ਰਹੇ ਹੋ ਤੁਸੀਂ, ਉਹਦਾ ਬਰੀਚ ਹੈ। ਸੋ ਉਹ ਇੰਨੀ ਗੱਲ ਤੇ ਉਹਨਾਂ ਨੇ ਇਕਬਾਲ ਕਰ ਲਿਆ ਕਿ ਹਾਂ, ਅਸੀਂ ਇਹਦੀ ਤਨਖਾਹ ਨਹੀਂ ਦਿੱਤੀ। ਸੋ ਇਹਦੇ ਵਿੱਚ ਸ਼ਾਇਦ ਆਉਂਦੇ ਸਮੇਂ 'ਚ ਹੋਰ ਵੀ ਅੱਗੇ ਕੀ ਕੁਛ ਆਵੇ, ਕਿਉਂਕਿ ਉਹਨਾਂ ਨੇ, ਕੁਲਤਾਰ ਸਿੰਘ ਹੋਰਾਂ ਨੇ ਪੁਲਿਸ ਨੂੰ ਵੀ ਸ਼ਿਕਾਇਤ ਕੀਤੀ ਹੈ ਕਿ ਉਹਨਾਂ ਨੂੰ ਜਿਸ ਤਰ੍ਹਾਂ ਧੱਕੇ ਨਾਲ ਉੱਥੋਂ ਕੱਢਿਆ ਗਿਆ ਜੀ। ਤੋ ਇਹ ਤਾਂ ਇਹ ਖਬਰ ਹੈ, ਪਰ ਇਹਦੇ 'ਚ ਜਿਹੜੀ ਇੱਕ ਸਾਡੇ ਜਿਹੜੇ ਇੱਥੇ ਟੈਂਪਰਰੀ ਵੀਜ਼ਾਜ਼ ਵਾਲੇ ਪ੍ਰਵਾਸੀ ਕਾਮੇ ਨੇ, ਉਹਨਾਂ ਲਈ ਕਾਫੀ ਕੁਛ ਸਿੱਖਣ ਨੂੰ ਹੈ ਇਹ ਸਾਰੀ ਗੱਲਬਾਤ 'ਚੋਂ। ਇੱਕ ਤਾਂ ਇਹ ਕਿ ਤੁਹਾਡਾ ਜਿਹੜਾ ਰਿਟਨ ਇੰਪਲੋਇਮੈਂਟ ਐਗਰੀਮੈਂਟ ਜਾਂ ਕੰਟਰੈਕਟ ਆ, ਉਹ ਜ਼ਰੂਰ ਤੁਹਾਡੇ ਕੋਲ ਹੋਵੇ, ਕਿਉਂਕਿ ਇਹ ਕਹਾਣੀ 'ਚ ਇਹ ਵੀ ਸੀਗਾ ਕਿ ਜਿਹੜਾ ਇੰਪਲੋਇਰ ਨੇ ਕੰਟਰੈਕਟ ਪੇਸ਼ ਕੀਤਾ ਉਹ ਹੋਰ ਵਰਜ਼ਨ ਸੀ, ਜਿਹੜਾ ਕੁਲਤਾਰ ਸਿੰਘ ਕੋਲ ਸੀਗਾ ਇੰਪਲੋਇਮੈਂਟ ਕੰਟਰੈਕਟ ਉਹ ਹੋਰ ਸੀਗਾ। ਹਾਂ, ਤੋ ਉਹਦੇ ਵਿੱਚ ਉਹਨਾਂ ਨੇ ਵੀ ਕਲੀਅਰ ਕੀਤਾ ਸੀਗਾ ਕਿ ਜਿਹੜਾ ਕੁਲਤਾਰ ਸਿੰਘ ਦਾ ਵਰਜ਼ਨ ਸੀ ਉਹ ਸਹੀ ਸੀ, ਕਿਉਂਕਿ ਉਹਨਾਂ ਕੋਲੋਂ ਕੰਟਰੈਕਟ ਆਪਣਾ ਨਹੀਂ ਸੀ, ਉਹਨਾਂ ਨੇ ਇਮੀਗ੍ਰੇਸ਼ਨ ਨਿਊਜ਼ੀਲੈਂਡ ਕੋਲੋਂ ਮੰਗਵਾਇਆ, ਕਿਉਂਕਿ ਜਦੋਂ ਤੁਸੀਂ ਵੀਜ਼ੇ ਲਈ ਅਪਲਾਈ ਕਰਦੇ ਹੋ ਨਾਲ ਕੰਟਰੈਕਟ ਦੇਣਾ ਪੈਂਦਾ। ਸੋ ਓਬਵੀਅਸਲੀ ਜਿਹੜੇ ਕੰਟਰੈਕਟ ਦੇ ਆਧਾਰ ਤੇ ਉਹਨਾਂ ਦਾ ਵੀਜ਼ਾ ਲੱਗਿਆ ਉਹ ਕੁਲਤਾਰ ਕੋਲ ਸੀ, ਸੋ ਉਹਨੂੰ ਹੀ ਸਹੀ ਮੰਨਿਆ ਜਾਏਗਾ ਇਸ ਸਿਚੁਏਸ਼ਨ 'ਚ। ਸੋ ਇਹ ਵੀ ਗੜਬੜ ਹੈ ਕਿ ਇੰਪਲੋਇਰ ਨੇ ਫੈਬਰੀਕੇਟ ਕੀਤਾ ਨਾ ਫਿਰ ਕੰਟਰੈਕਟ, ਕਿ ਉਹ ਹੋਰ ਵਰਜ਼ਨ ਦਿਖਾ ਰਹੇ ਨੇ। ਸੋ ਇਹ ਧਿਆਨ ਰੱਖਣ ਸਾਡੇ ਵਰਕਰਸ ਕਿ ਤੁਹਾਡਾ ਜਿਹੜਾ ਕੰਟਰੈਕਟ ਹੈ ਉਹਦੀ ਕਾਪੀ ਤੁਹਾਡੇ ਕੋਲ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਹੋਣੀ ਚਾਹੀਦੀ ਹੈ। ਸੋ ਇਹ ਨਹੀਂ ਕਿ ਤੁਸੀਂ ਮਹੀਨਾ 2 ਮਹੀਨੇ ਉੱਥੇ ਕੰਮ ਕਰ ਲਿਆ ਤੇ ਫਿਰ ਤੁਹਾਨੂੰ ਉਹ ਦਿੱਤਾ ਜਾ ਰਿਹਾ ਤੇ ਤੁਸੀਂ ਸਾਈਨ ਕਰ ਰਹੇ ਹੋ। ਤੁਸੀਂ ਪਹਿਲੇ ਦਿਨ ਜਦੋਂ ਕੰਮ ਲਈ
ਪੇਸ਼ ਹੁੰਦੇ ਹੋ ਜੌਬ ਲਈ, ਉਸ ਤੋਂ ਪਹਿਲਾਂ ਤੁਹਾਡਾ ਕੰਟਰੈਕਟ ਹੋਣਾ ਚਾਹੀਦਾ ਔਰ ਤੁਹਾਡੇ EMPLOYER ਦਾ ਇਹ ਫਰਜ਼ ਬਣਦਾ ਹੈ ਕਿ ਤੁਹਾਨੂੰ ਇੰਨਾ ਸਮਾਂ ਦੇਵੇ ਕਿ ਅਗਰ ਤੁਹਾਨੂੰ ਕੰਟਰੈਕਟ 'ਚੋਂ ਕੁਝ ਸਮਝ ਨਹੀਂ ਆਉਂਦਾ, ਕੋਈ ਸ਼ੱਕ ਸ਼ੁਬਾ ਹੈ, ਤੁਸੀਂ ਕਿਸੇ ਕੋਲੋਂ ਸਲਾਹ ਲੈ ਸਕੋ, ਕਿਸੇ EMPLOYMENT lawyer ਕੋਲੋਂ, ਕਿਸੇ ਟ੍ਰੇਡ ਯੂਨੀਅਨ ਕੋਲੋਂ, ਜਾਂ ਇੱਥੇ ਜਿਹੜੇ CAB ਸਿਟੀਜ਼ਨ ਐਡਵਾਈਸ ਬਿਊਰੋ ਹਰ ਸਬਰ ਵਿੱਚ ਹੁੰਦਾ, ਉੱਥੇ ਜਾ ਕੇ ਤੁਸੀਂ ਪੁੱਛ ਸਕਦੇ ਹੋ। ਸੋ ਇਹ ਹੈ ਪ੍ਰੋਸੈਸ। ਔਰ ਉਸ ਤੋਂ ਬਾਅਦ ਬਾਕੀ ਜਿਹੜੇ ਤੁਹਾਡੇ ਟਾਈਮ ਐਂਡ ਵੇਜ ਰਿਕਾਰਡਸ, ਮਤਲਬ ਕਿ ਤੁਸੀਂ ਕਿੰਨੇ ਘੰਟੇ ਹਰ ਰੋਜ਼ ਕੰਮ ਕਰਦੇ ਹੋ, ਔਰ ਤੁਹਾਡੇ ਪੇ ਸਲਿਪਸ, ਔਰ ਤੁਹਾਡੀ ਐਨੂਅਲ ਲੀਵ ਦਾ ਹਿਸਾਬ, ਤੁਹਾਡੀ ਸਿਕ ਲੀਵ ਦਾ ਹਿਸਾਬ ਕਿਤਾਬ, ਉਹ ਸਾਰਾ ਤੁਹਾਡੇ EMPLOYER ਦੀ ਰਿਸਪੌਂਸਿਬਿਲਿਟੀ ਹੈ ਕਿ ਉਹਨਾਂ ਨੇ ਉਹ ਸਾਰਾ ਰਿਕਾਰਡ ਰੱਖਣਾ। ਔਰ ਉਹ ਪਿਛਲੇ ਮੇਰੇ ਖਿਆਲ 6 ਜਾਂ 7 ਸਾਲ 6 ਸਾਲ ਸ਼ਾਇਦ ਦਾ ਉਹਨਾਂ ਨੂੰ ਰੱਖਣਾ ਪੈਂਦਾ ਹੈ। ਸੋ ਅਗਰ ਜਿਹੜੇ EMPLOYERS ਨੇ ਉਹਨਾਂ ਨੂੰ ਲੱਗਦਾ ਕਿ ਅੱਜ ਵਰਕਰ ਛੱਡ ਕੇ ਚਲਾ ਗਿਆ ਤਾਂ ਕੁਛ ਨਹੀਂ ਹੋਣਾ, ਪਿਛਲੇ 6 ਸਾਲ ਤੱਕ ਵਾਪਸ ਗੱਲ ਜਾ ਸਕਦੀ ਹੈ ਪਿੱਛੇ ਤੱਕ। ਔਰ ਇਹਦੇ ਵਿੱਚ ਇਹ ਵੀ ਹੈ ਕਿ ਅਗਰ ਤੁਹਾਡਾ ਸ਼ੋਸ਼ਣ ਹੋ ਰਿਹਾ ਹੈ ਤਾਂ ਉਹਦੇ ਅਗਰ ਤੁਹਾਡੇ ਕੋਲ ਸਬੂਤ ਨਹੀਂ ਹਨ ਤਾਂ ਕਿਸੇ ਲਈ ਵੀ ਤੁਹਾਡੀ ਮਦਦ ਕਰਨਾ ਨਾਮੁਮਕਿਨ ਹੋਏਗਾ। ਸੋ ਤੁਸੀਂ ਜਿਹੜੀ ਗੱਲ ਕਹਿ ਰਹੇ ਹੋ, ਕਲੇਮ ਕਰ ਰਹੇ ਹੋ, ਬੇਸ਼ੱਕ ਅਸੀਂ ਹਰ ਇੱਕ ਵਰਕਰ ਜਿਹੜਾ ਸਾਡੇ ਕੋਲ ਆਉਂਦਾ ਹੈ, ਹਰ ਇੱਕ ਨਾਲ ਸਾਡੀ ਪੂਰੀ ਹਮਦਰਦੀ ਹੁੰਦੀ ਹੈ ਔਰ ਅਸੀਂ ਉਹਨਾਂ ਦੀ ਗੱਲ 100% ਮੰਨਦੇ ਹਾਂ, ਯਕੀਨ ਕਰਦੇ ਹਾਂ। ਪਰ ਸਾਡੇ ਯਕੀਨ ਕਰਨ ਨਾਲ ਜਿਹੜੀ ਦੂਸਰੀ ਪਾਰਟੀ ਹੈ ਜਾਂ ਅਗਰ EMPLOYMENT ਕੋਰਟ ਤੱਕ ਜਾਂਦੇ ਆ, ਉਹ ਗੱਲ ਨਹੀਂ ਬਣਦੀ। ਤੁਸੀਂ ਜਿਹੜੀ ਗੱਲ ਕਹਿ ਰਹੇ ਹੋ ਉਹਦਾ ਸਬੂਤ ਹੋਣਾ ਜ਼ਰੂਰੀ ਹੁੰਦਾ ਹੈ। ਸੋ ਇਹਦੇ ਵਿੱਚ ਇਹ ਤੁਹਾਡੀ ਜੋ ਆਪਣੀ ਸਥਿਤੀ ਹੈ, ਜੋ ਸਿਚੁਏਸ਼ਨ ਹੈ, ਕਿਸ ਕਿਸਮ ਦਾ ਸ਼ੋਸ਼ਣ ਹੈ, ਉਹਦੇ ਤੇ ਨਿਰਭਰ ਹੋਏਗਾ ਕਿ ਤੁਸੀਂ ਕਿਸ ਤਰ੍ਹਾਂ ਦੇ ਸਬੂਤ ਇਕੱਠੇ ਕਰਨੇ ਨੇ। ਹੋਰ ਇਹਦੇ ਵਿੱਚੋਂ ਇਹ ਹੈ ਕਿ ਅਗਰ ਤੁਹਾਨੂੰ ਧੱਕੇ ਨਾਲ ਜ਼ਬਰਦਸਤੀ ਤੁਹਾਡੀ ਜੌਬ ਤੋਂ ਕੱਢਿਆ ਜਾਂਦਾ ਹੈ ਜਾਂ ਜ਼ਬਰਦਸਤੀ ਤੁਹਾਡੇ ਕੋਲੋਂ ਇਸਤੀਫਾ ਦਵਾਇਆ ਜਾਂਦਾ, ਰਿਜ਼ਾਈਨ ਕਰਵਾਇਆ ਜਾਂਦਾ, ਉਹ ਪਹਿਲੀ ਤੇ ਗੱਲ ਨਹੀਂ ਕਰ ਸਕਦੇ। ਅਗਰ ਹੋ ਜਾਂਦਾ ਹੈ, ਉਸ ਤੋਂ ਬਾਅਦ ਜਿਹੜਾ ਕਾਨੂੰਨ ਹੈ ਇੱਥੇ 6 ਸਾਲ ਵਾਲਾ ਨਹੀਂ ਲਾਗੂ ਹੁੰਦਾ, ਇੱਥੇ ਹੁੰਦਾ ਕਿ ਤੁਹਾਡਾ ਜਿਹੜਾ ਆਖਰੀ ਦਿਨ ਹੈ ਕੰਮ ਤੋਂ, ਉਸ ਤੋਂ ਬਾਅਦ ਵਿਦਨ 90 ਡੇਜ਼ ਤੁਸੀਂ ਆਪਣੇ EMPLOYER ਨੂੰ ਸੰਪਰਕ ਕਰਕੇ ਸ਼ਿਕਾਇਤ ਕਰਨੀ ਹੁੰਦੀ ਹੈ। ਉਹਨੂੰ ਪਰਸਨਲ ਗ੍ਰੀਵੈਂਸ ਕਹਿੰਦੇ ਆ EMPLOYMENT law ਦੀ ਭਾਸ਼ਾ 'ਚ। ਸੋ ਤੁਸੀਂ ਲਾਸਟ ਡੇ ਆਫ ਵਰਕ from that within 90 days, 90 ਦਿਨ, within 90 ਦਿਨ ਤੁਸੀਂ ਆਪਣੇ EMPLOYER ਨੂੰ ਫਾਰਮਲੀ ਚਿੱਠੀ ਲਿਖ ਕੇ ਈਮੇਲ ਭੇਜ ਕੇ ਆਪਣੀ ਸ਼ਿਕਾਇਤ ਉਹਨਾਂ ਨਾਲ ਦਾਇਰ ਕਰਾਉਣੀ ਹੁੰਦੀ ਹੈ। ਫਿਰ ਅਗਲਾ ਜਿਹੜਾ ਪ੍ਰੋਸੀਜਰ ਹੈ ਉਹ ਉਸ ਤੋਂ ਬਾਅਦ ਤੁਸੀਂ ਕਿਸੇ EMPLOYMENT lawyer ਦੇ ਥਰੂ ਜਾਂ ਵਰਕਰ ਐਸੋਸੀਏਸ਼ਨ ਸਾਡੇ ਵਰਗੀਆਂ ਜਾਂ ਤੁਹਾਡੀ ਟ੍ਰੇਡ ਯੂਨੀਅਨ ਜਾਂ ਆਪਣੇ ਤੌਰ ਤੇ ਵੀ ਅਗਰ ਤੁਸੀਂ ਇੰਨੇ ਕੌਨਫੀਡੈਂਟ ਹੋ, ਤੁਹਾਨੂੰ ਗਿਆਨ ਹੈ, ਤੁਸੀਂ ਗਵਰਨਮੈਂਟ ਦੀਆਂ ਜਿਹੜੀਆਂ ਵੈਬਸਾਈਟਸ ਨੇ EMPLOYMENT ਦੀਆਂ, ਉੱਥੋਂ ਵੀ ਸਾਰੀ ਜਾਣਕਾਰੀ ਲੈ ਸਕਦੇ ਹੋ। ਸੋ ਅਗਲਾ ਪ੍ਰੋਸੀਜਰ ਜਿਹੜਾ ਉਹ ਜਿੰਨਾ ਟਾਈਮ ਮਰਜ਼ੀ ਲੰਬਾ ਚੱਲਦਾ ਰਵੇ, ਪਰ ਪਹਿਲੀ ਜਿਹੜੀ ਸ਼ਿਕਾਇਤ ਹੈ ਉਹ ਵਿਦਿਨ 90 ਡੇਜ਼ ਹੋਣੀ ਚਾਹੀਦੀ ਹੈ। ਤੋ ਇਹ ਕੁਝ ਬਿਲਕੁਲ ਆਮ ਸਧਾਰਨ ਬੇਸਿਕ ਜੀਆਂ ਗੱਲਾਂ ਨੇ ਜਿਹੜੀਆਂ ਬਿਲਕੁਲ ਜੀ ਬਿਲਕੁਲ ਆਪਾਂ ਉਸ ਕੇਸ ਤੇ ਬੜੀ ਟਿੱਪਣੀ ਨਹੀਂ ਕਰਾਂਗੇ ਕਿਉਂਕਿ ਲੇਬਰ ਡਿਪਾਰਟਮੈਂਟ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਤੋ ਜਾਂਦੇ ਜਾਂਦੇ ਇੱਕ ਹੋਰ ਜ਼ਰੂਰੀ ਗੱਲ ਕਿ ਇਸ ਤਰ੍ਹਾਂ ਹੀ ਸ਼ੋਸ਼ਣ ਦਾ ਇੱਕ ਕੇਸ ਸਾਲ ਮੇਰੇ ਖਿਆਲ ਕਰੀਬ 1.5 ਸਾਲ ਹੋ ਚੱਲਿਆ, ਬੋਟਲੋ ਜਿਹੜਾ ਸਟੋਰ ਹੈ ਇੱਥੇ ਪੁਆਇੰਟ ਸ਼ੈਵਲੀਅਰ 'ਚ ਗ੍ਰੇਟ ਨਾਰਥ ਰੋਡ ਤੇ, ਉੱਥੇ ਦਾ ਇੱਕ ਵਰਕਰ ਮਨਜਿੰਦਰ ਜਿਹਦਾ ਬਹੁਤ ਬੁਰੀ ਤਰ੍ਹਾਂ ਸ਼ੋਸ਼ਣ ਹੋਇਆ ਸੀ, ਉਹ ਸਾਡੇ ਕੋਲ ਮਦਦ ਲੈਣ ਆਇਆ। ਉਹ ਮੀਡੀਆ 'ਚ ਵੀ ਸਾਰੀ ਗੱਲ ਗਈ, ਉੱਥੇ ਮੁਜ਼ਾਹਰਾ ਹੋਇਆ, ਉਹਦਾ ਕੇਸ 3-4 ਮਹੀਨਿਆਂ 'ਚ ਸੈਟਲਮੈਂਟ ਵੀ ਉਹਦੀ ਹੋ ਗਈ। ਤੋ ਉਸ ਤੋਂ ਬਾਅਦ ਜਿਹੜਾ ਉਹਦਾ EMPLOYER ਸੀ, ਬੋਟਲੋ ਦੇ ਜਿਹੜੇ ਮਾਲਿਕ ਨੇ, ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਸੀਗਾ ਕਿ ਦੁਬਾਰਾ ਇਸ ਤਰ੍ਹਾਂ ਨਹੀਂ ਹੋਏਗਾ। ਪਰ ਹੁਣ 2 ਮਹੀਨੇ ਪਹਿਲਾਂ ਸਾਡੇ ਕੋਲ ਉਸੇ ਹੀ EMPLOYER ਦੇ 3 ਵਰਕਰਸ ਆਏ ਨੇ ਜਿਹੜੇ ਕਿ ਸੇਮ ਉਹਨਾਂ ਦੀ ਸਿਚੁਏਸ਼ਨ ਹੈ। ਤੋ ਉਹਦੇ ਵਿੱਚ ਤਾਂ ਜਿਹੜਾ EMPLOYER ਹੈ ਉਹਨੇ ਸਾਡੀਆਂ ਸਾਰੀਆਂ ਰਿਕੁਐਸਟ ਇਗਨੋਰ ਕੀਤੀਆਂ ਨੇ ਵਰਕਰਸ ਦੀਆਂ, ਇੱਥੋਂ ਤੱਕ ਕਿ ਅਸੀਂ ਜਦੋਂ ਲੇਬਰ ਇੰਸਪੈਕਟਰੇਟ ਦੇ ਥਰੂ ਮੀਡੀਏਸ਼ਨ ਕਰਨ ਦੀ ਰਿਕੁਐਸਟ ਪਾਈ ਆ, ਉਹਨੂੰ ਵੀ ਇਗਨੋਰ ਕੀਤਾ ਗਿਆ। ਤੋ ਇਹਨਾਂ ਵਰਕਰ ਦੀ ਸਪੋਰਟ 'ਚ ਆਉਂਦੇ ਸ਼ੁੱਕਰਵਾਰ ਦੁਪਹਿਰ ਨੂੰ 4:30 ਵਜੇ ਇੱਕ ਸ਼ਾਂਤਮਈ ਮੁਜ਼ਾਹਰੇ ਦਾ ਆਯੋਜਨ ਕੀਤਾ ਗਿਆ। ਸੋ ਇਹ ਹੋਏਗਾ ਜੀ 1116 ਗ੍ਰੇਟ ਨਾਰਥ ਰੋਡ, ਜਿਹੜਾ ਕਿ ਉਹ ਬੋਟਲੋ ਸਟੋਰ ਹੈ, ਉਹਦੇ ਸਾਹਮਣੇ ਸ਼ੁੱਕਰਵਾਰ ਨੂੰ 4:30 ਵਜੇ। ਅਸੀਂ ਸਾਰਿਆਂ ਨੂੰ ਰਿਕੁਐਸਟ ਕਰਦੇ ਹਾਂ ਕਿ ਤੁਸੀਂ ਇਹ ਜਿਹੜੇ 3 ਸਾਡੇ ਵਰਕਰਸ ਨੇ ਉਹਨਾਂ ਦੀ ਹਮਾਇਤ ਵਿੱਚ ਜ਼ਰੂਰ ਆਓ ਤਾਂ ਕਿ ਅਸੀਂ ਇਹਨਾਂ ਨੂੰ ਇਨਸਾਫ ਦਵਾ ਸਕੀਏ ਔਰ ਇਹਨਾਂ ਦਾ ਜਿਹੜਾ ਬਣਦਾ ਹੱਕ ਹੈ ਉਹ ਦਵਾ ਸਕੀਏ। ਔਰ ਆਉਂਦੇ ਸਮੇਂ 'ਚ
ਉੱਥੇ ਕਾਫੀ ਵਰਕਰਸ ਕੰਮ ਕਰਦੇ ਨੇ 30-35 ਦੇ ਕਰੀਬ ਨੇ। ਤੋ ਪਿਛਲੀ ਵਾਰੀ ਵੀ ਜਦੋਂ ਮਨਜਿੰਦਰ ਦਾ ਕੇਸ ਸੀ ਉਹ ਕੱਲਾ ਸੀ, ਬਾਕੀ ਇਹ ਸਾਰੇ ਲੜਕੇ ਈਵਨ ਜਿਹੜੇ ਹੁਣ ਵੀ ਸਾਡੇ ਕੋਲ ਹੈਲਪ ਲਈ ਆਏ ਨੇ ਦੂਸਰੀ ਸਾਈਡ ਤੇ ਖੜੇ ਹੋ ਕੇ ਦੇਖਦੇ ਰਹੇ। ਤੋ ਅਸੀਂ ਇਹ ਵੀ ਰਿਕੁਐਸਟ ਕਰਦੇ ਹਾਂ ਕਿ ਅਗਰ ਬਾਕੀ ਵਰਕਰ ਜਿਹੜੇ ਉੱਥੇ ਪੀੜਤ ਨੇ ਉਹ ਵੀ ਇਹਨਾਂ ਤਿੰਨਾਂ ਦੇ ਨਾਲ ਆ ਕੇ ਸਾਥ ਦੇਣ ਤਾਂ ਕਿ ਇਹ ਜਿਹੜਾ ਕੰਮ ਹੈ ਇਹਨੂੰ ਰੋਕ ਪਾਈ ਜਾ ਸਕੇ। ਹਾਂਜੀ, ਸੋ ਇਹਦੇ ਤੋਂ ਆਬਵੀਅਸ ਹੈ ਕਿ ਇਹ ਜਿਹੜੇ ਸ਼ੋਸ਼ਣ ਕਰਨ ਵਾਲੇ ਨੇ, ਜਿਹੜੇ ਹੈਲਪ ਹੁਣ ਲੈਣ ਆਏ ਨੇ ਉਹ ਵੀ ਪਹਿਲਾਂ ਦੇਖਣ ਵਾਲੇ ਸੀਗੇ। ਬਿਲਕੁਲ, ਸੋ ਇਹ ਤੁਸੀਂ ਜਿੰਨੇ ਜ਼ਿਆਦਾ ਇਕੱਠੇ ਹੋ ਕੇ ਇਹ ਇਦਾਂ ਦਾ ਕੰਮ ਕਰਦੇ ਹੋ ਉਹਨਾਂ ਜ਼ਿਆਦਾ ਜਲਦੀ ਤੁਹਾਨੂੰ ਇੱਕ ਤਾਂ ਇਨਸਾਫ ਮਿਲਦਾ ਔਰ ਜਿਹੜੇ ਆਉਣ ਵਾਲੇ ਵਰਕਰਸ ਨੇ ਅੱਗੇ ਫਿਊਚਰ 'ਚ ਨੇ ਉਹਨਾਂ ਦੇ ਹਾਲਾਤ ਵੀ ਜਲਦੀ ਸੁਧਰਦੇ ਨੇ, ਕਿਉਂਕਿ ਇਹ ਹੁਣ ਅਸੀਂ ਦੇਖ ਹੀ ਲਿਆ ਕਿ ਉਹ ਇਕੱਲਾ ਇੱਕ ਲੜਿਆ ਸੀਗਾ 1.5 ਸਾਲ ਪਹਿਲੇ, ਤੋ ਹੁਣ 1.5 ਸਾਲ ਬਾਅਦ ਉੱਥੇ ਦੀ ਉੱਥੇ ਹੀ ਸਿਚੁਏਸ਼ਨ ਹੈ। ਉਹ ਮਤਲਬ ਉਹਨਾਂ ਨੂੰ EMPLOYERS ਨੂੰ ਕੋਈ ਡਰ ਨਹੀਂ ਹੈ। ਸੋ ਇਹ ਜੀ ਆਉਂਦੇ ਸ਼ੁੱਕਰਵਾਰ ਸ਼ਾਮ 4:30 ਵਜੇ 1116 1116 ਗ੍ਰੇਟ ਨਾਰਥ ਰੋਡ ਪੁਆਇੰਟ ਸ਼ੈਵਲੀਅਰ। तो ਅੱਜ ਦਾ ਪ੍ਰੋਗਰਾਮ ਸਾਡਾ ਇੱਥੇ ਸਮਾਪਤ ਹੈ। ਭਾਰਤੀ ਜੀ ਹੋਰ ਮੈਂ ਬਸ ਅਨੂ ਜੀ ਇੱਕ ਸੈਕਿੰਡ ਹੈਗਾ ਆਪਣੇ ਕੋਲੇ? ਹਾਂਜੀ ਜੀ 50 ਸੈਕਿੰਡ ਨੇ। ਮੈਂ ਦੋਸਤੋ ਮੈਂ ਸ਼ਾਇਦ ਜਿਹੜੀ ਮੈਂ ਪਹਿਲਾਂ ਸਟੇਟਮੈਂਟ ਦਿੱਤੀ ਵੀ ਸੱਚੀ ਕਿਤੇ ਲੋਕਾਂ ਨੂੰ ਇਹ ਨਾ ਸਰੋਤਿਆਂ ਨੂੰ ਭੁਲੇਖਾ ਪੈ ਗਿਆ ਵੀ ਸੱਚੀ ਅਸੀਂ ਜਿਹੜਾ ਘਰ $1 ਮਿਲੀਅਨ ਲਿਆ ਆ, ਅਸੀਂ ਜਿਹੜਾ ਘਰ ਲਿਆ ਸੀਗਾ ਅਸੀਂ ਬਹੁਤ ਘੱਟ ਕੀਮਤ ਦਾ ਲਿਆ ਸੀਗਾ, ਉਹਦੀ ਜਿਹੜੀ ਟਾਈਮ ਦੇ ਨਾਲ ਉਹਦੀ ਕੀਮਤ ਵੱਧ ਚੁੱਕੀ ਹੈ। ਹਾਲਾਂਕਿ ਅਸੀਂ ਉਹਦੇ ਵਿੱਚ ਕੁਝ ਨਹੀਂ ਕੀਤਾ, ਉਹਦੀ ਹਾਲਤ ਜਿਹੜੀ ਪਹਿਲਾਂ ਨਾਲੋਂ ਖਰਾਬ ਹੋਈ ਹੈ। ਸੋ ਅਸੀਂ ਸੱਚੀ ਚ ਵੀ ਇਹ $1 ਮਿਲੀਅਨ ਦਾ ਨਾ ਅਸੀਂ ਅਫੋਰਡ ਕਰ ਸਕਦੇ ਹਾਂ, ਨਾ ਹੀ ਸਾਡੇ ਕੋਲ ਇੰਨੀ ਹੈ ਆ। ਅਸੀਂ ਉਹ ਕੀਮਤ ਕਹਿਣ ਦਾ ਭਾਵ ਇਹ ਹੈ ਕਿ ਅਸੀਂ ਉਹ ਘਰ ਜਿਹੜਾ ਸੀਗਾ ਉਹ ਰਹਿਣ ਵਾਸਤੇ ਲਿਆ। ਇਹ ਸਪੈਕੂਲੇਸ਼ਨ ਅਸੀਂ ਕਦੀ ਦਿਮਾਗ ਸੁਪਨੇ ਚ ਵੀ ਨਹੀਂ ਸੋਚਦੇ ਵੀ ਇਹਦੀ ਘਰ ਦੀ ਕੀਮਤ ਹੁਣ ਹੋਈ ਹੈ। 2005 ਚ ਅਸੀਂ ਘਰ ਲਿਆ ਸੀ, ਉਦੋਂ ਮੇਰਾ ਖਿਆਲ ਜਿੰਨਾ ਵੀ ਉਹ 4-4.25 ਲੱਖ ਦੀਆਂ ਆਮ ਕੀਮਤਾਂ ਸੀਗੀਆਂ ਉਹਨੇ ਦਾ ਸੀਗਾ। ਸੋ ਉਹ 2005 ਤੋਂ ਹੁਣ ਤੱਕ ਉਹਨੂੰ ਕੋਈ ਜਿੱਦਾਂ ਮੈਂ ਕਹਿੰਦੀ ਨਹੀਂ ਕੋਈ ਲੱਟੂ ਨਹੀਂ ਲੱਗ ਗਿਆ ਕਿ ਉਹ $1 ਮਿਲੀਅਨ ਦਾ ਹੋ ਗਿਆ। ਕੰਮ ਖਰਾਬ ਹੀ ਹੋਇਆ, ਉਹਦੀ ਕੀਮਤ ਘਟਣੀ ਚਾਹੀਦੀ ਹੈ। ਹਾਂਜੀ ਬਿਲਕੁਲ। ਓਕੇ ਜੀ, ਅਗਲੇ ਸੋਮਵਾਰ ਦੁਬਾਰਾ ਮਿਲਾਂਗੇ। ਅਲਵਿਦਾ, ਧੰਨਵਾਦ ਜੀ।